तुमरे गुण क्या कहा मेरे सतगुरा, इस धरती दी सब तो कीमती थां जिस दे तुल होर कोई भी जमीन कीमती नहीं, सतगुरु गुरु गोबिंद सिंह साहिब महाराज जी दे लख ते जिगर, बाबा जोरावर सिंह जी, बाबा फतेह सिंह जी और 80 साल दे करीब बजुर्ग मां जी मात गुजरी जी दा इस स्थान दे ऊपर सस्कार कीता गया और ओ भी ए जमीन मोहरां विछा के खरीदी गई। इन्नी कीमती इस धरती ते गुरुद्वारा ज्योति जोत सरूप विखे, ज्योति सरूप विखे आप जी रोजाना वैसे हाजरी भर देखो। पिछले कुछ सालां तो सिर्फ इन्हां समागमां दा मकसद सतगुरु जी दे इस शहीदी परिवार दी असीस लैणा है। उस विच सतगुरां जी दे चार साहिबजादे, माता जी, पंजां प्यारियां विचों तीन प्यारे और आनंदपुर साहिब जी तो लैके जितने शहीद ने चमकौर साहब तक समूह गुरसिखां दी असीस लैण वास्ते आपां इन्हां अस्थानां ते इकत्र हुंने खां। इस वरे दे इस समागम दी चौथे समागम दी अज संपूर्णता है, भावें इस तो बाद आनंदपुर साहिब जी तो भी 6 पौ दी रात नूं समागम हुंदे ने। सफरे शहादत राही भी शहीदां नूं नमस्कार कीती जांदी है। हुणे ही सन्मान योग भाई साहिब भाई हरजिंदर सिंह जी श्रीनगर वाले सारी संगत नूं लै के मां दी गोद च कीर्तन कर रहे सन। वेखो कई बारी शब्द असीं एक दूजे लई वरतने खां क्योंकि अज जिहड़ा आधुनिक युग है इस शब्द ने और तस्वीर ने बहुत लंबा समा रहना है। उंज वैसे शब्द अदृष्टता विच कदी मरदा नहीं हुंदा, उनु सुन वास्ते भी अंदर दी साधना चाहीदी है, पर अज दे इस युग ने शब्द नू सदियां तक अगलियां नस्लां तक आउण वाली पीढ़ियां तक पहुंचाण लई बहुत खोज कीती, पर फिर भी असी आउण वाले समें च खुशकिस्मत हाँ कि असी भाई साहिब जी नूं सामने बैठ के आप कीर्तन सुन रहे हैं। अज इन्हां दे नाल दो बच्चे कीर्तन कर रहे सन, सोहणे दस्तारे सजाए। मैनूं प्रसन्नता है इह दोनों बच्चे गुरपुर वासी भाई साहिब भाई हरबंस सिंह जी जगादरी वालियां दे पोते ने, जो आप संगत दे दर्शन करन आए ते खुशी है सतगुरु इन्हां नूं कीर्तन दी दात बख्शे। आओ
जो लड़ी आपां प्रारंभ कीती सी उथी अज इथे संपूर्णता करांगे। और इस तो बाद सहज पाठ जी दे भोग पाए जाणगे। सानू पता है संगत बहुत बाहर सर्दी विच भी बैठी है। साध संगत जी, मां जी तुहाडी हाजरी दरगाह विच कबूल करे, करो कृपा, गुरु बख्शी फतेह प्रवान करो, अदब सहित उचारण करो जी। वाहिगुरु जी का खालसा, वाहिगुरु जी की फतेह। भाई साहब जी ने अज फिर वो शब्द पढ़िया जो माछीवाड़े गुरुद्वारा चरण कमल साहब विखे पढ़िया सी, जिस दी विचार असी पिछले दिनों तो करते आ रहे हाँ। जो नर दुख में दुख नहीं माने, सुख सने अर पैन जाके कंचन माटी माने माने। अखरी अर्थ कल भी किते सन, ते मैं कल एक बेनती की सी, दुख ते सुख दोनों शब्द की, ये सारा शब्द जो कुछ घटना कर्म जिन्ने दसियां अंदर दियां गल्लां वो दोनों शब्दों विच समा जांदियां ने। जिमें महाराज जी कह रहे ने, सतगुरु जी फरमा रहे ने, जेड़ा इंसान दुख विच दुख नूं मन्ने ना, उहदे ते दुख आवे पर दुख नूं स्वीकार ना करे, इहदा मतलब उहदी सुरत नूं दुख प्रभावित ना करे ते उस दी सुरत ढेंदी कला विच ना जाए। आउंदा है पर दुख नूं दुख दे रूप विच मन्ने ना, ते दूसरा सुख आवे ते उस सुख नूं भी अपनी सुरत दे उत्ते भारू ना होण देवे। क्योंकि जदों दुख आउंदा है सुरत अंदरों इन्नी क टुट जाती है कि बंदे दा शरीरक नुकसान भी बहुत करती है। याद रखो जदों सुख आउंदा है टुट उदों भी जाती है, उदों बंदे नूं खौमे दे विच लै जाती है। फिर बेनती दुखहीनता विच सट दिंदा है ते सुख होमे विच लै जांदा है। ये लफ्ज़ फिर मैं दोहरावांगा। दुख आउंदा बंदा कहिंदा बस हुण कुछ नहीं, सारे रस्ते बंद हो गए, पर उंज सतगुरु नाल नाल धीरज भी दे जांदे आ कि जे दुख आया कटिया जाएगा, क्योंकि हर दुख दे पिछो सुख जरूर आउंदा है। हजूर ने कहा दुख नूं दुख ना मन्ने, सुख नूं सुख दे रूप च खेत ना करे, भी ये ही सदा रहना है। फिर अगे व्याख्या कीती उहने कि गुरमुखो मैं अर्ज कीती जे सोना पैसा दौलत मिल जाए उदो सुख है, जदो वह सब कुछ मिट्टी हो जाए तो उदो दुख है। पर महाराज कहिंदे ने सोने ते मिट्टी नूं बराबर जाने, जदो उस्तत हुंदी है अंदर सुख है, जदों निंदिया हुंदी है ते अंदर दुख है। ये भी तो दुख का रूप धारण करता है ना, उस्तत सुख दिंदी है बाहर मुखी सुख है, निंदिया दुख दिंदी है। मान हुंदा है ते बंदा सुख महसूस करता है, अपमान हुंदा है ते दुख महसूस करता है। गुरमुखो सच एवे महाराज कहिंदे ने, ए उस नूं दात मिलदी है जिस उपर गुरु की कृपा हो जाए। रहाओ दियां बतना तो बाद अंतले जिहड़े बचन ने, गुर कृपा जे नरको कीनी ते ए जुगत पछानी, नानक लीन भयो गोबिंद सिंह ज्यों पानी संग पानी। थोड़ा जिहा इस बेनती नूं फिर सुणियो। ये सारे शब्द का निचोड़ ए वे कि आपां सतगुरु कोलों प्रसाद मंगीए। आप सारे जानदे हो, कथा रोज सुणदे हो, हर थां ते लाइव चलदी अजकल। प्रसाद का अर्थ है कृपा, प्रसाद का अर्थ है अनुग्रह, एक शब्द वरत्या बाणी च। प्रसाद का अर्थ है फजल, ते प्रसाद का अर्थ है नदर। महाराज कहिंदे इहदे च इह नहीं दस्या तू आ नाम जप ते तां दुख ते सुख नूं बराबर जाणेगा, किते नहीं जिक्र किया। मान ते अपमान नूं किवें सह लेंगा, उस्त ते निंदिया नूं किवें सह लेंगा। इत्थे इक्को गल मुका दित्ती, अपनी मैं नूं छड्ड दे, अपनी साधना नाल नहीं, ये कमाया जाना
तू झोली अड के गुर प्रसाद मंग, जिन्हों गुर प्रसाद मंग जाए ब्रह्म ज्ञानी बन जाता है। इस बेनती यही कारण मैं कई बार मंजी साहब ही अर्ज की कि गुरु ग्रंथ साहब जी दे अंदर 524 बार, कई सज्जन 23 बार कहते, 523-24 बार सिर्फ एको मंगल हाया, एको ओंकार सतगुर प्रसाद। भावा के बाबा फरीद साहब ने ओंकार शब्द नहीं वरत्या, जिन्हां भगतां ने सतगुर शब्द प्रसाद भी नहीं वरत्या उन्हां दे उपर भी मंगल दिता गया एक ओंकार सतगुर प्रसाद। सैकड़े वरी तां दर्ज किया गया बाणी पढ़न वालिओ कदी भुल्यो ना, वार वार चेते रखियो, पूजना सिर्फ एक परमात्मा नूं है जो अदुत्ती है, सर्व व्यापक है, सारिया थावां ते एक रस है, उहदे पाउण दा तरीका सिर्फ सतगुरु की कृपा है। हुण अगली बेनती, कृपा किते साधन नाल मिलदी है जी, इहनूं थोड़ा जिहा फिर सुणिओ, जे की मैं किहड़ी कमाई करां कृपा मिल जाए। उंज गुरमुख की गल कहिंदे हुंदे आ, जेड़ा बंदा हुक्म नूं मन्नन लग पए किरपा मिलदी है। मैं कहना जिदे ते किरपा हो जा हुक्म मान नहीं हो सकता है, ये किन्ने आप शब्द ने, तेरी किरपा तो बिना हुक्म मन्या जा सकता है, ते सच भी हुक्म तो बिना किरपा नहीं आ सकती। फिर इनू मैं रिपीट करांगा, मैं तां वार वार कुछ गल्लां दोहराना वा कि गुरमुखो जिस शहीदां नूं तुसीं याद कर रहे हो इन्हां दे अंदर वो गुर प्रसाद वरती जिहड़ी गुरु ग्रंथ साहिब विच तुसीं रोज पढ़ देखो। अगली गल, गुर प्रसाद जेड़ा है, प्रसाद अर्थ में आपा कृपा कर रहे हैं ना, बख्शिश, इनू कदी भी सस्से थले बिंदी ला के नहीं बोलना, प्रसाद नहीं वरतना। जो गुर प्रसाद हुंदा है गुरमुखो उदो ना बंदे दे औगण देखे जाते हैं ते ना इहदे गुण देखे जाते हैं। प्रसाद का संबंध गुण औगण नाल नहीं, जो त्रुट के मेहर करदा है सच्चा वाहगुरु सतगुरु उदो गुण औगुण कुछ नहीं देखते। इसे करके गुरु जी ने कृपा मंगण वास्ते भी कहा कृपा करो दीन के दाते, अगे क्या मेरा गुण, ये थोड़ा क्या भी मेरे गुणा नूं चेते कर, मैं कमाई की कर कृपा, कहन लगे ना गुण चेते रखी ना औगुण, कृपा करो दीन के दाते, मेरा गुण अवगुण ना विचारो कोई, मेरे सिर्फ कृपा करो, मेहर करो, बख्शिश करो। इस तो अगली बेनती, जदों कृपा वरतदी है, कई बार साडे इतिहास जो बचन पढ़ना जिदे ते वरतदी है उहनूं इह वी नहीं पता हुंदा सवेर तक मेरे अंदर कि तब्दीली होण वाली है, वह किसी होर बिरती नाल बैठा हुंदा है ते गुरप्रसाद सवेर तक कुछ होर कर जांदी है। इस बेनती नूं थोड़ा जिहा इतिहासक पक्ष भी लईए, असीं भाई सज्जन जी का जिक्र करने हां, मैं भाई सज्जन जी शब्द वरत रहा वा क्योंकि दुनिया का यह सुभाग है आदि तो यह उन्नी देर तक बंदे दियां गल्लां करदी है जिन्नी देर तो को औगण च फसिया रहिंदा है, जिदन उहदे उत्ते रब की मेहर हो जाए गुणा च जायर चला जाए लोकी उहदियां खबरां देनियां बंद कर देंदे है, क्योंकि दुनिया का टेस्ट बनिया है ना जी, इस तरह ही है। तो जां बंदा रो पवे दुनिया सामने खां मैं गलत जे, शायद उदो दुनिया थोड़ा जा खेड़ा छड जांदी है। मैं फिर बेनती करा, आप इतिहास पढ़ दियो, महाराज तो लंबे जांदे आ, मैं साखी डिटेल च नहीं, जिस बंदे दे कोल गया उन्हें सद्या भी नहीं क्योंकि वह सज्जन शेख सज्जन शाह नाल सन्मानित है। लोग कहिंदे ने अपनी सराह विच लोकां नूं रोटी पानी रहण बसेरा देंदा है, पर गुरु साहब जदों जांदे आ उहदे अंदर नूं समझ रहे आ कि अंदरों कपटी है अंदरों जुल्म कर रहा है, तो सतगुरु वेखो मेहर कैसी करदे आ, बहुत ज्यादा बंदे जिहड़े औगणा च भरे आ उन्हां दी चोण करदे आ क्योंकि एनर्जी उन्हां कोल बड़ी है, गलत पासे लाई बैठे ने, चंगे पासे चल पए ते दुनिया पलट जा, महाराज लभदे उन्हां नूं चुणदे आ उन्हां नूं, महाराज जांदे आ सच्ची सरकार धन गुरु नानक साहिब जी। वह इस करके नहीं भी मैं सेवा करांगा, वह हजूर दे सबरूप विच्चों वी लाल च लभ रहा है कि इन्ना खिड़िया मत्था इन्ना चेहरा विगास विच ये कोई व्यापारी लगता है खीरियां दा व्यापारी होवेगा, वह रात नूं मारन दियां सोच रहा है, अद्धी रात नूं गुर प्रसाद वरदा है, जिन्हां सज्जन ठग सी उहनूं गुरु संत सज्जन बना दिंदा है। ये मैं बेनती करा, इत्थे पता नहीं किस घड़ी किस वक्त
ਕਿਸੇ ਉੱਤੇ ਗੁਰਪ੍ਰਸਾਦ ਹੋ ਜਾਣੀ ਹੈ। ਇੱਥੇ ਸਾਡੇ ਵਰਗੇ ਟੀਚ ਕਰਨ ਵਾਲੇ ਬੰਦੇ ਉੱਥੇ ਰਹਿ ਜਾਂਦੇ ਆ, ਬਾਹਰ ਬੈਠ ਕੇ ਸੁਣਨ ਵਾਲਾ ਗੁਰਪ੍ਰਸਾਦ ਲੈ ਕੇ ਚਲਾ ਜਾਂਦਾ ਹੈ। ਮੈਂ ਇਹ ਬੇਨਤੀ ਕਰਾਂਗਾ, ਗੁਰਪ੍ਰਸਾਦ ਗੁਰ ਕਿਰਪਾ ਜੇ ਨਰਕੋ ਕੀ ਨਹੀਂ ਤੇ ਜੁਗਤ ਪਛਾਣੀ। ਇੱਕ ਉਦਾਹਰਨ ਮੈਂ ਆਪ ਜੀ ਨੂੰ ਦੇਣਾ ਗੁਰੂ ਤੇਗ ਬਹਾਦਰ ਸਾਹਿਬ ਦੇ ਜੀਵਨ ਚ। ਆਪਾਂ ਇਸ ਸਥਾਨ ਦੀ ਕਥਾ ਕਰਾਂਗੇ, ਪਰ ਸਾਡੀ ਇੱਛਾ ਸੀ, ਦੇਖੋ ਥੋੜਾ ਜਿਹਾ ਸਮਾਂ ਲੱਗੇਗਾ, ਜਦੋਂ ਆਪ ਜੀ ਸ਼ਬਦ ਨਾਲ ਸ਼ਬਦ ਨੂੰ ਖੋਲੋਗੇ ਨਾ, ਉਦੋਂ ਕਥਾ ਵੀ ਸਿਮਰਨ ਬਣ ਜਾਇਆ ਕਰੇਗੀ। ਹਜ਼ੂਰ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਨੇ ਬੜੀ ਬਖਸ਼ਿਸ਼ ਕੀਤੀ, ਤੇ ਮੈਂ ਉਸ ਦਿਨ ਦਾ ਕਹਿ ਰਿਹਾ। ਇਸ ਸ਼ਬਦ ਨੂੰ ਗੁਰੂ ਤੇਗ ਬਹਾਦਰ ਜੀ ਦੀਆਂ ਸਾਰੇ ਪਰਿਵਾਰ ਨੇ ਆਪਣੇ ਪਿੰਡੇ ਤੇ ਹੰਡਾਇਆ ਹੈ। ਉਹਦੀ ਵਿਆਖਿਆ ਸ਼ਬਦ ਦੀ ਹਜ਼ੂਰ ਦਾ ਪਰਿਵਾਰ ਕਰਦਾ ਹੈ। ਦੇਖੋ ਸਤਿਗੁਰੂ ਧਮਧਾਨ ਸਾਹਿਬ ਸਨ, ਜਿੱਥੇ ਅੱਜ ਧਮਧਾਨ ਸਾਹਿਬ ਕਹਿੰਦੇ ਆ, ਇਹ ਉੱਥੇ ਕੋਈ ਸਿੱਖਾਂ ਦਾ ਘਰ ਨਹੀਂ, ਪੂਰਾ ਜਾਟਾਂ ਦਾ ਪਿੰਡ ਹੈ। ਤੇ ਹਰਿਆਣੇ ਵੀ ਤੁਸੀਂ ਜਾਓਗੇ, ਤਕਰੀਬਨ ਜ਼ਿਆਦਾ ਪਿੰਡਾਂ ਵਿੱਚ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਦੇ ਸਥਾਨ ਨੇ, ਉਹ ਜਾਟਾਂ ਦੇ ਪਿੰਡ ਨੇ ਪੂਰੇ ਦੇ ਪੂਰੇ। ਕਿੰਨੀ ਪ੍ਰੋਪਰਟੀ ਹੈ ਧਮਧਾਨ ਸਾਹਿਬ ਗੁਰਦੁਆਰਾ ਸਾਹਿਬ ਦੇ ਨਾਮ, ਜ਼ਮੀਨ ਕਿੰਨੀ ਹੈ। ਹਜ਼ੂਰ ਸੱਚੇ ਪਾਤਸ਼ਾਹ ਉੱਥੇ ਗਏ, ਇੱਕ ਸਿੱਖ, ਉਹਨੇ ਸੋਚਿਆ ਮੈਂ ਸੇਵਾ ਕੀ ਕਰਾਂ, ਕਿਹੜੀ ਸੇਵਾ ਕਰਾਂ, ਤੇ ਜਿਹਨੇ ਸੇਵਾ ਕਰਨੀ ਹੋਵੇ ਮੇਰਾ ਖਿਆਲ ਉਹਨੂੰ ਨਾਮ ਨਹੀਂ ਲਿਖਾਉਣਾ ਪੈਂਦਾ, ਆ ਸੇਵਾ ਮੇਰੇ ਨਾਂ ਤੇ ਲਿਖ ਦਿਓ, ਮੈਂ ਆਹ ਕਰਾਂਗਾ। ਨਹੀਂ ਗੁਰਮੁਖੋ, ਸੇਵਾ ਏਡਾ ਵੱਡਾ ਵਿਸ਼ਾਲ ਗੁਰੂ ਦਾ ਬਖਸ਼ਿਆ ਹੋਈ ਇਹ ਦਾਤ ਹੈ। ਤੁਸੀਂ ਸੜਕ ਵਿੱਚ ਤੁਰੇ ਜਾਂਦੇ ਹੋ, ਜੇ ਕੱਚ ਟੁੱਟਿਆ ਹੋਇਆ ਪਿਆ ਚੁੱਕ ਕੇ ਉਹਨੂੰ ਪਾਸੇ ਰੱਖ ਦਿਓ ਵੀ ਸੇਵਾ ਬਣ ਜਾਂਦੀ ਹੈ। ਸੇਵਾ ਸਿਰਫ ਧਰਮ ਸਥਾਨ ਤੱਕ ਸੀਮਿਤ ਨਹੀਂ ਹੁੰਦੀ, ਧਰਮੀ ਬਣ ਕੇ ਜਿੱਥੇ ਵੀ ਸੇਵਾ ਕਰੋ, ਸੇਵਾ ਕਰਦਿਆਂ ਹੀ ਧਰਮ ਸਥਾਨ ਬਣ ਜਾਂਦਾ ਹੈ। ਫਿਰ ਬੇਨਤੀ ਹੈ, ਜਿੱਥੇ ਸੇਵਾ ਕਰੋਗੇ, ਲੰਗਰ ਤਾਂ ਗੁਰੂ ਰਾਮਦਾਸ ਦੇ ਦਰ ਤੇ ਲੱਗਦੇ ਆ, ਲੰਗਰ ਗੁਰਦੁਆਰਿਆਂ 'ਚ ਲੱਗਦੇ ਆ, ਤੇ ਯਾਦ ਰੱਖਿਓ ਤੁਸੀਂ ਸੜਕ ਦੇ ਉੱਤੇ ਤੰਬੂ ਲਾ ਕੇ ਲੰਗਰ ਲਾ ਦਿੱਤੇ, ਉਹਨੂੰ ਰੋਟੀ ਨਹੀਂ ਕਿਹਾ। ਜਿੱਥੇ ਧਰਮ ਚਲਾ ਜਾਏ ਉੱਥੇ ਗੁਰੂ ਨਾਲ ਚਲਾ ਜਾਂਦਾ ਹੈ। ਤੁਹਾਡੇ ਬਾਰਡਰਾਂ 'ਤੇ ਸ਼ੱਕ ਦੀ ਕੋਈ, ਲੋਕ ਕਹਿੰਦੇ ਨੇ ਅਸੀਂ ਗੁਰੂ ਕੇ ਲੰਗਰ ਵਿੱਚੋਂ ਪ੍ਰਸ਼ਾਦਾ ਛਕਿਆ, ਕਿਉਂਕਿ ਜਿੱਥੇ ਧਰਮ ਜਾਏਗਾ ਉੱਥੇ ਗੁਰੂ ਨਾਲ ਹੈ। ਉਹਨੇ ਕਿਹਾ ਵੀ ਸੇਵਾ ਕੀ ਕਰੀਏ, ਮਨ 'ਚ ਆਇਆ ਗਰਮੀ ਬਹੁਤ ਜ਼ਿਆਦਾ ਹੈ ਅਤੇ ਤੇਜ਼ ਹਵਾ ਚੱਲਦੀ ਹੈ, ਮਿੱਟੀ ਰੇਤਾਂ ਉੱਡਦਾ, ਬਹੁਤ ਚੰਗਾ ਹੋਵੇ ਗੁਰੂ ਤੇਗ ਬਹਾਦਰ ਸਾਹਿਬ ਦੇ ਪਰਿਵਾਰ ਵਾਸਤੇ ਮੈਂ ਪਾਣੀ ਦੀ ਸੇਵਾ ਕਰਾਂ। ਮੈਂ ਸੰਖੇਪ ਕਹਾਂ ਜੀ, ਉਹਨੇ ਪਾਣੀ ਭਰਨਾ, ਜਿੱਥੇ ਸੰਗਤ ਦਾ ਇਕੱਠ ਹੋਣਾ ਉੱਥੇ ਦੀਵਾਨ ਲੱਗਣਾ, ਉੱਥੇ ਪਾਣੀ ਦਾ ਛਿੜਕਾਅ ਕਰਨਾ, ਨਾਲ ਬਾਣੀ ਪੜੀ ਗਿਆ, ਇੰਨਾ ਕੁ ਅੰਦਰ ਟਿਕ ਗਿਆ। ਇਹਨੂੰ ਉਹਦੇ ਸਿਰ 'ਤੇ ਹੁੰਦਾ ਸੀ, ਇਹਨੂੰ ਦਾ ਪਤਾ ਪੁਰਾਣੇ ਬਜ਼ੁਰਗਾਂ ਨੂੰ ਪਤਾ ਹੈ, ਉਹਦੇ ਉੱਤੇ ਗਾਗਰ ਹੋਣੀ, ਦੋ ਦੋ ਗਾਗਰਾਂ, ਇੰਨਾ ਪਸੀਨਾ ਆਉਣਾ ਇਹਨੂੰ ਦੇ ਭਾਰ ਨਾਲ, ਗਾਗਰਾਂ ਦੇ ਭਾਰ ਨਾਲ ਉਹਨਾਂ ਦੇ ਸਿਰ ਦੇ ਵਿੱਚ ਜ਼ਖਮ ਹੋ ਗਿਆ। ਉਸਦਾ ਨਾਮ ਸੀ ਭਾਈ ਰਾਮਦੇਵ ਜੀ, ਜ਼ਖਮ ਹੋ ਗਿਆ। ਇਹ ਵੀ ਨਹੀਂ ਦੱਸਿਆ, ਪੀੜ ਜੇ ਹੋਵੇ ਬਿਲਕੁਲ ਦੁੱਖ ਨਹੀਂ ਮਨਾਉਣਾ। ਇੱਕ ਦਿਨ ਦੁਪਹਿਰੇ ਇਕੱਲੇ ਬੈਠੇ ਉੱਤਰੋਂ ਸਿਰ ਤੋਂ ਬਸਤਰ ਲਾ ਕੇ ਆਪਣੇ ਕੇਸਾਂ ਨੂੰ, ਜਿਹੜੇ ਜ਼ਖਮ ਨਾਲ ਜੁੜੇ ਸਨ ਉੱਤੇ ਗਹਿਰਾ ਜ਼ਖਮ ਹੈ, ਉਹਨਾਂ ਨੂੰ ਕੱਢ ਰਹੇ ਨੇ, ਅਤੇ ਮਾਤਾ ਨਾਨਕੀ ਜੀ ਨੇ ਦੇਖ ਲਿਆ ਹੈ। ਹਜ਼ੂਰ ਜੀ ਨੂੰ ਮਾਤਾ ਜੀ ਨੇ ਕਿਹਾ, ਮਾਤਾ ਨਾਨਕੀ ਜੀ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕਿਹਾ, ਬੇਟਾ ਸ਼ਬਦ ਤਾਂ ਵਰਦੇ ਸਨ ਅਦਬ ਵਾਲੇ ਕਿ ਆਹ ਸਿੱਖ ਜਿਹੜਾ ਗਾਗਰ ਢੋਂਦਾ ਇਹਦੇ ਸਿਰ ਦੇ ਵਿੱਚ ਜ਼ਖਮ ਹੋ ਚੁੱਕਾ ਹੈ। ਮਹਾਰਾਜ ਜੀ ਨੇ ਬੁਲਾਇਆ, ਗਾਗਰ ਉਤਰਵਾਈ, ਇਹਦੇ ਸਿਰ ਨੂੰ ਜਦੋਂ ਬਸਤਰ ਖੋਲਿਆ ਤੇ ਸੱਚੀ ਮੁੱਚੀ ਗਹਿਰਾ ਜ਼ਖਮ ਹੋ ਚੁੱਕਾ ਸੀ। ਹਜ਼ੂਰ ਨੇ ਕਿਹਾ, ਤੁਸੀਂ ਦੱਸਿਆ ਨਹੀਂ? ਕਹਿਣ ਲੱਗੇ, ਦਾਤਾ ਤੇਰੀ ਸੇਵਾ 'ਚ ਇੰਨੀ ਰਹਿਮਤ ਵਰਤ ਗਈ, ਮੈਨੂੰ ਪੀੜਾ ਕਦੀ ਮਹਿਸੂਸ ਹੀ ਨਹੀਂ ਹੋਈ। ਹਜ਼ੂਰ ਨੇ ਸੁਣੋ, ਇਹਦੇ ਪਿੱਛੇ ਬੜੀ ਇੱਕ ਵੱਡੀ ਹਿਸਟਰੀ ਹੈ। ਹਜ਼ੂਰ ਨੇ ਕਿਹਾ, ਗਾਗਰ ਮੈਨੂੰ ਦੇ ਦਿਓ, ਸਤਿਗੁਰੂ ਮੈਨੂੰ ਸੇਵਾ ਤੁਸੀਂ ਬਖਸ਼ੀ ਹੈ। ਕਹਿਣ ਲੱਗੇ, ਸੇਵਾ ਹੀ ਦਿਆਂਗੇ। ਸੇਵਾਦਾਰਾਂ ਨੂੰ ਕਹਿੰਦੇ, ਦੱਖਣੀ ਬਲਦ ਮੇਰਾ ਖੋਲ ਕੇ ਲੈ ਆਓ। ਦੱਖਣੀ ਬਲਦ ਦਿੱਤਾ, ਇੱਕ ਨਗਾਰਾ ਦਿੱਤਾ, ਇੱਕ ਨਿਸ਼ਾਨ ਸਾਹਿਬ ਦੇ ਕੇ ਜਦੋਂ ਉਹ ਝੁਕਿਆ, ਸਤਿਗੁਰਾਂ ਨੇ ਪੂਰੇ ਜ਼ੋਰ ਨਾਲ ਆਪਣਾ ਮੇਰ ਭਰਿਆ ਹੱਥ ਉਹਦੇ ਸਿਰ 'ਤੇ ਰੱਖਿਆ। ਯਾਦ ਰੱਖਿਓ, ਗੁਰਪ੍ਰਸਾਦ ਵਰਤਿਆ, ਅੰਦਰੋਂ ਨਾਮ ਦਾ ਹੀਰਾ ਪ੍ਰਗਟ ਹੋ ਗਿਆ। ਇਹ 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 ਬਾਣੀ ਸਾਰੀ ਕਿਹੜੀ, ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ ਹਰ ਨਾਮ ਦਿਓ। ਭਾਵੇਂ ਸਵਈਆ ਗੁਰੂ ਰਾਮਦਾਸ ਪ੍ਰਤੀਕ ਹੈ, ਪਰ ਹੈ ਤਾਂ ਗੁਰ ਕਿਰਪਾ ਨਾਲ ਸੰਬੰਧਿਤ। ਤੁਸੀਂ ਇੱਕ ਬਚਨ ਪੜ੍ਹ ਦਿਓ, ਮੇਰਾ ਹੀਰ ਹੈ ਰਤਨ ਨਾਮ ਹਰ ਬਸਿਆ, ਗੁਰ ਹੱਥ ਧਰਿਓ ਮੇਰਾ ਮਾਥਾ।
आप वचन पढ़ दो, कर हुक्म मस्तक हाथ धर विचो मार कढ़िया बुरियाईयां मेहर कीती सच्ची मुची अंदरों नाम प्रगट कर दिता। कहन लगे जाओ सिखा तू पानी दी बारिश कर दिती मीह पवांदा रहा मापिया तेरा ना रामदेव नाम रखे साडा आई तो बाद तू मिया साहिब। याद रखियो चार धूने सन छे बख्शां सन ए उदासियां दियां इन्हों छे बख्शां विचों एक बख्श भाई मिया साहिब नूं मिली है। हजूर कहन लगे जाओ अज तो बाद जिथे जाओगे तुहाडी रसना ते गुरु का निवास होवेगा जिवें तपदे होए थां ते पानी का छिटकाओ मीह पवा के धरती ठंडी करना है जिथे तुसी जाके जप तप करोगे बोलोगे उत्थे लोकां दे अंदर ठंडे हो जाणगे। अज तो बण बाणी दा मीह भाई साहब चल गए बारा बांकी लखनऊ बड़ा प्रचार किया उन्होंने महाराज गुरु तेग बहादुर साहब शहीद हो गए। मैं सिर्फ तुहानूं बेनती कर लगा गुरप्रसाद की है पढ़िए जरूर ग्रंथां दा मुतालिया करिए पर अपनी बोधक शक्ति नूं अखीरला सच ना मनिए जे गुरप्रसाद ना होवे ते बहुत कुछ चेता कीता होया वी बंदा कुराए पै जांदा। महाराज शहीद हो गए भाई मियां साहब जी आनंदपुर साहब आए ते नगारा वजांदे कोई सिंगपौर तक आ गए। सिंगपौर शब्द समझने ना कि किले दे दरवाजा जिहड़ा अंदरों प्रवेश करीदा उच्ची नगारे दे आवाज। हजूर ने पुछया कौन कै जिहड़ा नगारा वजा रहा है सिख कहिंदे ने महाराज आप जी दे पिता दी बख्शिश दे पात्र भाई मियां साहब। हजूर ने कहा इन्हां दा नगारा खोलो बल्द खोलो। सिख गए एक ने बल्द खोलिया दूसरे नगारा खोलिया नान निशान साहब खोलिया भाई मियां साहब जी जाके संगत विच बैठ गए। महाराज जी ने जदों संपन्नता हुई संगत नूं मिलन लगे इसने मत्था टेकिया। हजूर ने कहा तेरा नगारा किथे जी भाई जी तेरा किथे नगारा किथे बल्द केदा निशान साहब तेरा किथे है। चरण पकड़ के कहिंदा मेरा ते है ही नहीं सी मेरा नहीं सी। कहने तू तो बजा रहा से तेरा सी। कहन लगे नहीं तुहाडे पिता जी ने बजान ली। क्या मैं नहीं बजाया मेरा ना नगारा ना बल्द ना निशान सब कुछ तेरा सी गागर भी तेरी नगारा भी तेरा सच्चे पातशाह ए निशान भी तेरा बल्द भी तेरा मेरा कुछ भी नहीं। सतगुरां ने घुट के सीने ना ला के अपनी अद्धी दस्तार उस वेले दे दी। हिस्टरी है साडी प्रचारक साहब बैठे ने। मैं बेनती करांगा गुरप्रसाद है ना गुरप्रसाद लई करम नहीं वेखे जांदे। मैं तो इको बेनती करना झोली अड के प्रसाद मंगीए कृपा मंगीए नदर मंगीए क्योंकि जे साधना करके फल अपनी कमाई का मंगल लाग पांगा आपां फस जाना है। शाह हुसैन कहिंदा कह शाह हुसैन फकीर साई दा अदलों फजल करी। एक शब्द अदल अदल दर्त ना इंसाफ करना फजल दर्त ना कृपा। कहिंदे ने मैं तेरा फकीर हाँ मैं तेरे तो इंसाफ नहीं मंगन आया इंसाफ विच मेरियां गलतियां प्रगट हो जानियां ने तू फजल करी जिथे गलतियां उत्ते भी पड़दे पै जांदे। मैं बेनती करा गुर प्रसाद गुर कृपा जे नरको कीनी ते फिर देखो प्रसाद विच इन्नी ताकत है। आप जी इस सारे शब्द नूं इत्थे ते महाराज ने सिर्फ कहा भी ते घट ब्रह्म निवासा जिदे ते कृपा होगी ते जुगत पछानी यही है ना जी। ते सलोकां च पढ़ो इत्थे महाराज ने बड़ी उच्ची अवस्था दसती। महाराज कहिंदे ने सच्चे पातशाह गुरु तेग बहादुर साहिब फरमांदे जिन्हां दी ए अवस्था है वो इंसान नहीं वो जागदी हुई रब दी मूर्त भगवान है। चार श्लोक पढ़ो सुख दुख जै परसै नहीं जो नर दुख में दुख नहीं माने। सुख दुख जै परसै नहीं लोभ मोह अभिमान वही शब्द है सारा। कहो नानक सुन रे मना सो मूर्त भगवान। ता मैं पहले दिन कहा सी भी ये शब्द दे अर्थ करने सौखे आ। सो मूर्त भगवान जिदे उत्ते रब दी कृपा हो जाए इन्नी उच्ची अवस्था वह सो मूर्त भगवान। ते सच्ची मुची ये मूर्त भगवान दी गुरु तेग बहादुर ने मात गुजरी जी ने सतगुरु के लाल ने इथों तक गुरु गोबिंद सिंह सच्चे पातशाह ने जिन्हों भाई साहब भाई नंद लाल कहिंदे आ कि कादरे हर कार गुरु गोबिंद सिंह हर कार दे करते दा नाम गुरु गोबिंद सिंह है। सो मूर्त भगवान सुख दुख जय परसै नहीं लोभ मोह अभिमान कौ नानक सुन रे मना
सो मूर्त भगवान उस्तत निंदिया नाहे जें कंचन लो समान कहो नानक सुन रे मना मुक ताहे तै जान हर किसोग जाके नहीं बैरी मीत समान कहो नानक सुन रे मना सो मुक ताहे तै जान कहो नानक सुन रे मना मुक ताहे तै जान। फिर चौथा श्लोक कहंदे आ ए जिदी अवस्था वो ज्ञानी हुंदा है। अगला श्लोक के भय काहू को देत न, एक ज्ञानी दी अवस्था है पर बोलन वाले दी नहीं। केवल पै काहू को देत ने पै मानत आन कहो नानक सुन रे मना ज्ञानी तय बखान। एक बेनती होर करके, क्योंकि मेरी इच्छा से सिंह साहब ज्ञानी हरप्रीत सिंह जी थोड़े जे शब्दां च बहुत सारी गल कह गए, समझन वाले समझ गए, अज घटना भी वापरी ना दरबार साहब। एक गल याद रखियो, मेरी खत जोड़ के बेनती, चोणा तक अपने इतिहासक गुरुद्वारियां च अपने गुरुद्वारियां च चेतन हो के किसे तरह छड़ो भी सेवादार किथे। आपां सारे गुरु ग्रंथ साहब दे पुत्तर हां, तुसी यतन करो इन्हां दिनां च गुरुद्वारियां दे विच हाजरी जरूर रखो, क्योंकि एजेंसियां ने ओ कुछ कारा कराना है कि जिहड़ी खार होई उहदा बदला किवें लिया जा सकदा है। मैं सिर्फ संखेप जी बेनती करांगा तुहानूं, देखो गुरु तेग बहादुर साहब दे सी जदों दोहरा पढ़ने, बल छुटकियो बंधन परे कछु ना हो तू पाए, कहो नानक अब ओट खर गज जो हो सहाय। अगों फिर साहब कहिंदे ने बल होवा बंधन छुटे सब की छो तू पाए, नानक सब की तुमरे खात्मे तुम्ही होत सहाय। ये शब्द ता चुनिया सी, ये शब्द दी अवस्था गुरु तेग बहादुर साहब दी है। ਉਹਨਾਂ ਤੋਂ ਪਹਿਲਾਂ ਕੱਲ ਮੈਂ ਆਪਣੇ ਇਸ਼ਾਰਾ ਕੀਤਾ ਸੀ ਕਿ ਦਾਦੇ ਤੋਂ, ਦਾਦੇ ਦੀ ਸ਼ਹਾਦਤ ਤੋਂ ਬਾਅਦ ਧੰਨ ਗੁਰੂ ਅਰਜਨ ਦੇਵ ਦਾਦੇ ਨੇ, ਗੁਰੂ ਤੇਗ ਬਹਾਦਰ ਸਾਹਿਬ ਪੋਤੇ ਨੇ, ਦਾਦੇ ਦੀ ਸ਼ਹਾਦਤ ਤੋਂ ਬਾਅਦ ਪੋਤਾ 69 ਸਾਲ ਬਾਅਦ ਇੰਨੀ ਦਿਨ ਬਣਦੇ ਨੇ, ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦ ਹੁੰਦੇ ਆ। ਤੇ ਗੁਰਮਖੋ ਗੁਰੂ ਤੇਗ ਬਹਾਦਰ ਦਾਦੇ ਦੀ ਸ਼ਹਾਦਤ ਤੋਂ ਤਕਰੀਬਨ 29-30 ਸਾਲ ਬਾਅਦ, ਕਿਉਂਕਿ ਥੋੜ੍ਹਾ ਜਿਹਾ ਫਰਕ ਪਾਉਂਦੇ ਨੇ ਵਿਦਵਾਨ, 29-30 ਸਾਲ ਬਾਅਦ ਗੁਰੂ ਤੇਗ ਬਹਾਦਰ ਦੇ ਪੋਤੇ ਸ਼ਹੀਦ ਹੁੰਦੇ ਆ। ਥੋੜ੍ਹਾ ਜਿਹਾ ਇਸ ਨੁਕਤੇ ਨੂੰ ਲੈ ਕੇ ਤੁਰਿਓ। ਦਾਦਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਧੰਨ ਗੁਰੂ ਅਰਜਨ ਦੇਵ ਲਾਹੌਰ ਸ਼ਹੀਦ ਹੁੰਦੇ ਆ। ਉਸ ਦਿਨ ਮੈਂ ਕਿਹਾ ਸ਼ਹਾਦਤ ਜਹਾਂਗੀਰ ਦੇ ਹੁਕਮ ਨਾਲ ਹੋ ਰਹੀ ਹੈ, ਤੇ ਦਿੱਲੀ ਦੀ ਧਰਤੀ ਤੇ ਗੁਰੂ ਅਰਜਨ ਦੇਵ ਜੀ ਦੇ ਪੋਤੇ ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦ ਹੁੰਦੇ ਆ। ਤੇ ਯਾਦ ਰੱਖਿਓ ਉਹਨਾਂ ਦੀ ਸ਼ਹਾਦਤ ਔਰੰਗਜ਼ੇਬ ਦੇ ਕਹਿਣ ਤੇ ਹੋ ਰਹੀ ਹੈ, ਤੇ ਇਸ ਧਰਤੀ ਤੇ ਜਿੱਥੇ ਅਸੀਂ ਬੈਠੇ ਹਾਂ, ਇਸ ਸਰਹੰਦ ਦੀ ਧਰਤੀ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਪੋਤੇ ਸ਼ਹੀਦ ਹੁੰਦੇ ਆ। ਥੋੜ੍ਹਾ ਜਿਹਾ ਬਾਣੀ 'ਚ ਇੱਕ ਹੋਰ ਮੈਂ ਬੇਨਤੀ ਕਰਾਂਗਾ, ਸੁਖਮਨੀ ਸਾਹਿਬ ਆ ਪੜ੍ਹ ਦਿਓ ਨਾ। ਅਵਸਥਾਵਾਂ ਦੋਨਾਂ ਦੀਆਂ ਇੱਕੋ ਜਿਹੀਆਂ ਨੇ, ਦੋਨਾਂ 'ਤੇ ਤਸੀਏ ਗੁਰੂ ਅਰਜਨ ਸਾਹਿਬ 'ਤੇ, ਗੁਰੂ ਤੇਗ ਬਹਾਦਰ ਸਾਹਿਬ 'ਚ। ਅੱਜ ਮੈਂ ਸੋਚ ਰਿਹਾ ਸਾਂ ਜਿਹੜਾ ਇਹ ਸ਼ਬਦ ਹੈ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖਮਨੀ ਸਾਹਿਬ 'ਚ ਇਹ ਪਦਾ ਹੈ ਕਿ ਪ੍ਰਭ ਕੀ ਆਗਿਆ ਆਤਮ ਹੀ ਧਾਵੈ, ਜੀਵਨ ਮੁਕਤ ਸੋ ਕਹਾਵੈ, ਤੈਸਾ ਹਰਖ ਤੈਸਾ ਉਸੋਗ, ਸਦਾ ਆਨੰਦ ਤੈ ਨਾਹਿ ਬਿਜੋਗ, ਤੈਸਾ ਸਵਰਨ ਤੈਸੀ ਉਸ ਮਾਟੀ, ਤੈਸੀ ਅੰਮ੍ਰਿਤ ਤੈਸੀ ਬਿਖਾਟੀ, ਤੈਸਾ ਮਾਨ ਤੈਸਾ ਅਭਿਮਾਨ, ਤੈਸਾ ਰੰਕ ਤੈਸਾ ਰਾਜਾਨ, ਜੋ ਵਰਤਾਏ ਸਾਈ ਜੁਗਤ। ਪਿਆਰਿਓ ਯਾਦ ਰੱਖਿਓ ਤੇ ਇਹ ਜੁਗਤ ਪਛਾਨੀ, ਜੋ ਵਰਤਾਏ ਸਾਈ ਜੁਗਤ, ਨਾਨਕ ਉਹ ਪੁਰ ਕਹੀਐ ਜੀਵਨ ਮੁਕਤ, ਵੋ ਜੀਵਨ ਮੁਕਤ ਹੈ। ਥੋੜ੍ਹਾ ਜਿਹਾ ਆਓ ਇਸ ਇਤਿਹਾਸ ਤੱਕ ਆਪਾਂ ਆ ਸਕੀਏ, ਕਿਉਂਕਿ ਮੈਂ ਆਪਾਂ ਦੋਨੋਂ ਪੱਖ ਰੱਖ ਰਹੇ ਹਾਂ। ਸਿੰਘ ਸਾਹਿਬ ਅੱਜ ਜ਼ਿਕਰ ਕਰਕੇ ਗਏ ਇਹ ਸ਼ਹਾਦਤਾਂ ਦੀ ਦਾਸਤਾਨ, ਇਹਦੀਆਂ ਜੜ੍ਹਾਂ ਕੀ ਨੇ, ਕਿਉਂ ਇੰਨਾ ਕੁਝ ਵਾਪਰਿਆ ਹੈ। ਇਹਦੀ ਸ਼ੁਰੂਆਤ ਅਸੀਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਤੋਂ ਕਰੀਏ, ਕਿਉਂਕਿ ਇਹ ਭਾਰਤ ਦੀ ਧਰਤੀ ਮਾਨਸਿਕ ਤੌਰ 'ਤੇ ਵੀ ਗੁਲਾਮ ਸੀ ਅਤੇ ਸਰੀਰਕ ਤੌਰ 'ਤੇ ਵੀ। ਯਾਦ ਰੱਖੋ ਜਦੋਂ ਬੰਦਾ ਮਾਨਸਿਕ ਤੌਰ 'ਤੇ ਗੁਲਾਮ ਹੋ ਜਾਂਦਾ, ਸਰੀਰਕ ਤੌਰ 'ਤੇ ਗੁਲਾਮ ਕਰਨਾ ਸੌਖਾ ਹੋ ਜਾਂਦਾ। ਜਿਹੜਾ ਮਾਨਸਿਕ ਤੌਰ 'ਤੇ ਗੁਲਾਮ ਹੋ ਜਾਏ ਉਹਨੂੰ ਸਰੀਰਕ ਤੌਰ 'ਤੇ ਗੁਲਾਮ ਕਰਨਾ ਕੋਈ ਔਖਾ ਨਹੀਂ। ਦਾਸ ਨੇ ਇੱਕ ਵਾਰ ਬੇਨਤੀ ਕੀਤੀ ਸੀ
ਕਿ ਸ਼ੇਰ ਬੱਬਰ ਸ਼ੇਰ ਅਸੀਂ ਬੜੀ ਉਦਾਹਰਣ ਦਿੰਦੇ ਹਾਂ, ਇੰਨਾ ਸ਼ਕਤੀਸ਼ਾਲੀ, ਜਦੋਂ ਉਹਨੂੰ ਪਕੜ ਕੇ ਮਾਨਸਿਕ ਤੌਰ 'ਤੇ ਗੁਲਾਮ ਕੀਤਾ ਜਾਂਦਾ ਤਸੀਹੇ ਦੇ ਕੇ, ਜਿਹੜਾ ਗਰਜਦਾ ਚੇਤੇ ਰੱਖਿਓ ਸਰਕਸ ਵਿੱਚ ਨੱਚਣਾ ਵੀ ਸ਼ੁਰੂ ਕਰ ਦਿੰਦਾ ਹੈ, ਕਿਉਂਕਿ ਉਹਨੂੰ ਗੁਲਾਮ ਕਰ ਲਿਆ ਮਾਨਸਿਕ ਤੌਰ 'ਤੇ। ਗੁਰੂ ਨਾਨਕ ਸਾਹਿਬ ਜੀ ਤੋਂ ਸ਼ੁਰੂ ਕਰੀਏ। ਬੜਾ ਸਰਲ ਜੀ ਮੈਂ ਬੇਨਤੀ ਕਰਾਂਗਾ ਕਿ ਬਾਬਰ ਬਾਣੀ ਦੇ ਸ਼ਬਦ ਪਹਿਲੇ ਜਾਮੇ ਦੇ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਲਿਖੇ ਹੋਏ ਜ਼ਫਰਨਾਮੇ ਨੂੰ ਧਿਆਨ ਨਾਲ ਯਾਦ ਰੱਖਿਓ। ਸ਼ੁਰੂਆਤ ਬਾਬਰ ਦੇ ਹਮਲੇ ਨਾਲ ਸੰਬੰਧਿਤ ਬੋਲਾਂ ਤੋਂ ਹੈ ਤੇ ਇਸ ਜ਼ੁਲਮ ਦੇ ਰਾਜ ਦੀ ਸਮਾਪਤੀ ਗੁਰੂ ਗੋਬਿੰਦ ਸਿੰਘ ਦੀ ਚੱਲੀ ਕੋਈ ਕਲਮ ਦੇ ਜ਼ਫਰਨਾਮੇ ਨਾਲ ਹੈ। ਗੁਰੂ ਸਾਹਿਬ ਦੀ ਬਾਣੀ ਆਪ ਰੋਜ਼ ਪੜ੍ਹਦੇ ਹੋ। ਸਤਿਗੁਰੂ ਤਾਂ ਇੰਨੀ ਸੁਚੇਤਤਾ ਵਰਦੇ ਆ ਕਿ ਜਦੋਂ ਹਕੂਮਤ ਦੇ ਜ਼ੋਰ ਨਾਲ ਕੋਈ ਬੰਦੇ ਦੀ ਬੋਲੀ ਬਦਲਦਾ, ਉਹ ਤਾਕਤ ਵਾਲਿਆਂ ਦੀ ਬੋਲੀ ਬੋਲਣ ਲੱਗ ਪਏ, ਆਪਣੀ ਮਾਤ ਬੋਲੀ ਨੂੰ ਛੱਡ ਜਾਏ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਦੇਖੋ ਬੇੜਾ ਡੁੱਬ ਜਾਂਦਾ ਕੌਮਾਂ ਦਾ ਜਦੋਂ ਆਪਣੀ ਬੋਲੀ ਛੁੱਟ ਜਾਣ। ਤਾਂ ਹੀ ਗੁਰੂ ਜੀ ਨੇ ਕਿਹਾ ਖੱਤਰੀਆਂ ਤਾਂ ਧਰਮ ਛੋਡਿਆ ਮਲੇਸ਼ ਭਾਖਿਆ ਗਈ, ਘਰ ਘਰ ਮੀਆਂ ਸਭਨਾ ਜੀਆਂ ਬੋਲੀ ਅਵਰ ਤੁਮਾਰੀ। ਇੱਥੋਂ ਤੱਕ ਕਿ ਹਕੂਮਤ ਨੂੰ ਦੇਖ ਕੇ ਕੱਪੜੇ ਲੋਕ ਬਦਲ ਜਾਣ। ਮਹਾਰਾਜ ਕਹਿੰਦੇ ਨੀਲ ਬਸਤਰ ਪੈਰ ਹੋਵੇ ਪੁਰਾਣ ਪ੍ਰਵਾਨ, ਮਲੇਸ਼ ਧਾਨ ਲੈ ਪੂਜੈ ਪੁਰਾਣ। ਨੀਲੇ ਕੱਪੜੇ ਪਾਉਂਦੇ ਨੇ ਪ੍ਰਵਾਨਗੀ ਹੈ ਤੇ ਧਾਨ ਮਲੇਸ਼ਾਂ ਦਾ ਖਾਂਦੇ ਆ, ਜਿਨ੍ਹਾਂ ਦੀ ਮਲੇਸ਼ ਬੁੱਧੀ ਤੁਰਕਾਂ ਦਾ ਮੁਗਲਾਂ ਦਾ, ਤੇ ਅੰਦਰ ਬਹਿ ਕੇ ਪੁਰਾਣਾਂ ਦੀ ਪੂਜਾ ਪੈ ਕਰਦੇ ਆ। ਯਾਦ ਰੱਖਿਓ ਇਹ ਆਸਾ ਕੀ ਵਾਰ ਹੈ। ਇਸ ਵਿੱਚ ਸਤਿਗੁਰੂ ਨੇ ਸਾਨੂੰ ਸਮਤ ਦਿੱਤੀ। ਇੱਕ ਬੇਨਤੀ ਹੋਰ, ਮੈਂ ਇੱਕ ਵਾਰ ਕਿਹਾ ਸੀ ਕਿ ਬਾਬਰ ਦਾ ਹਮਲਾ ਹੁੰਦਾ, ਤੁਸੀਂ ਭਾਰਤ ਦੇ ਕਿਸੇ ਗ੍ਰੰਥ ਵਿੱਚ, ਠੀਕ ਹੈ ਤਵਾਰੀਖ ਦਾ ਜ਼ਿਕਰ ਫਾਰਸੀ ਵਿੱਚ ਫਾਰਸੀ ਦਾ ਉਹਨਾਂ ਨੇ ਕੀਤਾ ਜਾਂ ਸਾਨੂੰ ਅੱਜ ਕੱਲ੍ਹ ਆਧੁਨਿਕ ਯੁੱਗ 'ਚ ਮਿਲੇਗਾ, ਪਰ ਜੇ ਕਿਸੇ ਨੇ ਬਾਬਰ ਨੂੰ ਵੰਗਾਰਿਆ ਹੈ ਰੱਬੀ ਪੈਗਾਮ ਦੇ ਰੂਪ ਵਿੱਚ, ਤੇ ਸਿਰਫ ਗੁਰੂ ਨਾਨਕ ਸਾਹਿਬ ਹੈ ਔਰੰਗਜ਼ੇਬ ਨੂੰ ਰੱਬ ਦਾ ਸਹਾਰਾ ਲੈ ਕੇ, ਜੇ ਕਿਸੇ ਨੇ ਚਿੱਠੀ ਲਿਖੀ ਤੇ ਕੇਵਲ ਗੁਰੂ ਗੋਬਿੰਦ ਸਿੰਘ ਹੈ। ਥੋੜ੍ਹਾ ਜਿਹਾ ਅਸੀਂ ਸ਼ਬਦ ਲੈ ਲਈਏ। ਬਾਬਰ ਦਾ ਹਮਲਾ ਹੁੰਦਾ ਹੈ, ਮੈਂ ਇਹ ਨਹੀਂ ਕਿਸੇ ਕਮਿਊਨਿਟੀ ਇੱਕ ਖਾਸ ਨੂੰ ਆਪਾਂ ਟਾਰਗੇਟ ਬਣਾ ਕੇ ਕਹਾਂਗਾ, ਮੈਂ ਮੁਸਲਮਾਨ ਸ਼ਬਦ ਨਹੀਂ ਵਰਤ ਰਿਹਾ। ਗੁਰੂ ਕਿਸੇ ਵੀ ਕਮਿਊਨਿਟੀ ਦੇ ਧਰਮ ਦੇ ਖਿਲਾਫ ਨਹੀਂ, ਪਰ ਹਰ ਉਸ ਪਖੰਡ ਦੇ ਖਿਲਾਫ ਹੈ ਜਿਹੜਾ ਧਰਮ ਦੇ ਨਾਂ ਥੱਲੇ ਕੀਤਾ ਜਾਂਦਾ ਹੈ। ਧਰਮ ਦੇ ਖਿਲਾਫ ਨਹੀਂ, ਧਰਮ ਦੇ ਨਾਂ ਥੱਲੇ ਜੋ ਪ੍ਰਪੰਚ ਹੁੰਦਾ ਉਸ ਦੇ ਖਿਲਾਫ ਨੇ। ਮੈਂ ਪਿਛਲੇ ਦਿਨ ਕਿਹਾ ਭਾਵੇਂ ਹਿੰਦੂ ਹੋਵੇ ਭਾਵੇਂ ਮੁਸਲਮਾਨ ਹੋਵੇ ਭਾਵੇਂ ਜੋਗੀ ਹੋਵੇ ਭਾਵੇਂ ਜੈਨੀ ਸਰੇਵੜਾ ਹੋਵੇ ਭਾਵੇਂ ਰਾਜਾ ਹੋਵੇ ਭਾਵੇਂ ਵਜ਼ੀਰ ਹੋਵੇ, ਤੇ ਉਹਨਾਂ ਸ਼ਬਦਾਂ ਨੂੰ ਕੇਵਲ ਇਸ ਸੰਦਰਭ 'ਚ ਨਹੀਂ ਪੜ੍ਹਨਾ ਚਾਹੀਦਾ, ਇਹ ਮੁਸਲਮਾਨ ਨੂੰ ਕਿਹਾ, ਹਿੰਦੂ ਨੂੰ ਕਿਹਾ, ਇਹ ਜੋਗੀ ਨੂੰ ਕਿਹਾ, ਇਹ ਗੱਲ ਜੇਨ 'ਚ ਰੱਖਣੀ ਚਾਹੀਦੀ। ਜੇ ਮੇਰੇ 'ਚ ਔਗਣ ਨੇ ਤੇ ਸਤਿਗੁਰਾਂ ਨੇ ਸ਼ਬਦ ਸਿੱਖਾਂ ਨੂੰ ਵੀ ਕਿਹਾ। ਇਹ ਨਹੀਂ ਕਿ ਆਪਾਂ ਆਪਣੇ ਆਪ ਨੂੰ ਇੱਕ ਪਾਸੇ ਕਰ ਲਈਏ। ਦੇਖੋ ਬਾਬਰ ਦਾ ਹਮਲਾ ਹੁੰਦਾ, ਥੋੜ੍ਹੇ ਜਿਹੇ ਸ਼ਬਦ ਮੈਂ ਲਾਂਗਾ ਜ਼ਿਆਦਾ ਨਹੀਂ। ਉੱਥੇ ਸਤਿਗੁਰੂ ਨੇ ਜਿਹੜੀ ਸ਼ਬਦਾਵਲੀ ਦੀ ਵਰਤੋਂ ਕੀਤੀ ਹੈ, ਅਲੰਕਾਰ ਸਤਿਗੁਰਾਂ ਨੇ ਵਿਆਹ ਦਾ ਬੰਨਿਆ ਹੈ। ਜਿਹੜਾ ਸ਼ਬਦ ਭਾਈ ਲਾਲੋ ਜੀ ਨੂੰ ਸੰਬੋਧਨ ਕੀਤਾ ਉਹਦੇ ਵਿੱਚ ਸਾਰੀ ਉਦਾਹਰਣ ਤੇ ਵਿਆਹ ਦੀ ਹੈ ਨਾ, ਜੰਜ ਦਾ ਜ਼ਿਕਰ ਹੈ, ਨਿਕਾਹ ਦਾ ਜ਼ਿਕਰ ਹੈ, ਉਹ ਚਲੋ ਸ਼ਬਦਾਵਲੀ ਵੱਖਰੀ ਹੈ। ਤੁਸੀਂ ਇਹ ਪਾਠ ਕਰਦੇ ਹੋ, ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ, ਤੇ ਵੇ ਲਾਲੋ ਸ਼ਬਦ ਸਤਿਗੁਰਾਂ ਨੇ 7 ਵਾਰੀ ਆਪਣੇ ਸ਼ਬਦ ਵਿੱਚ ਵਰਤਿਆ ਵੇ ਲਾਲੋ, ਕਿਉਂਕਿ ਜਦੋਂ ਇਹ ਸ਼ਬਦ ਅਸੀਂ ਪੜ੍ਹਦੇ ਹਾਂ ਤੇ ਮਨ 'ਚ ਆਉਂਦਾ ਸਤਿਗੁਰੂ ਕਿੰਨਾ ਪਿਆਰਾ ਪੰਜਾਬੀ ਦਾ ਬੋਲ ਸ਼ਬਦ ਵਰਤੇ ਹੋਣਗੇ। ਇਸੇ ਕਰਕੇ ਜਨਮ ਸਾਖੀ ਵਾਲਿਆਂ ਨੇ ਇਸ ਸ਼ਬਦਾਵਲੀ ਨੂੰ ਸਮਝਿਆ। ਜਦੋਂ ਭਾਈ ਮਰਦਾਨਾ ਦਾ ਜ਼ਿਕਰ ਕਰਦੇ ਆ ਤੇ ਸਤਿਗੁਰੂ ਕਹਿੰਦੇ ਨੇ ਵੇ ਮਰਦਾਨਿਆਂ ਅਸਾਂ ਦੀ ਤੇਰੇ ਉੱਪਰ ਬਹੁਤ ਖੁਸ਼ੀ ਹੈ, ਜਦੋਂ ਵੇ ਕਹਿੰਦੇ ਆ ਨਾ, ਇਹ ਸ਼ਬਦ ਪੰਜਾਬ ਦੇ ਪੇਂਡੂ ਬੀਬੀਆਂ ਨੂੰ ਹੀ ਪਤਾ ਹੈ ਵੇ ਸ਼ਬਦ ਕੀ ਹੈ। 7 ਵਾਰੀ ਸ਼ਬਦ ਵਰਤਿਆ ਵੇ ਲਾਲੋ, ਤੇ ਵਰਤਿਆ ਉਹਦੇ ਲਈ ਜਿਹਨੂੰ ਐਮਨਾਬਾਦ ਦੇ ਸਵਰਨ ਜਾਤੀ ਦੇ ਹੰਕਾਰ ਵੰਕਾਰੀ ਬੰਦੇ ਸਮਝਦੇ ਸਨ ਇਹ ਲੱਕੜਾਂ ਦਾ ਕੰਮ ਕਰਦਾ। ਮੈਂ ਯਾਦ ਰੱਖਿਓ ਮਲਕ ਭਾਗੋ ਬੇਨਤੀਆਂ ਕਰਦਾ, ਧੱਕਾ ਕਰਦਾ ਮੇਰੇ ਘਰ ਆਓ, ਤੇ ਲਾਲੋ ਤਾਂ ਸੱਦਣ ਵੀ ਨਹੀਂ ਗਿਆ, ਭਾਈ ਸਾਹਿਬ ਦੇ ਘਰ ਬੂਹਾ ਖੜਕਾ ਕੇ ਬਾਬਾ ਜੀ ਚਲੇ ਗਏ, ਆਪ ਗਏ। ਫਿਰ ਬੇਨਤੀ ਸੁਣੋ, ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ, ਅੱਗੇ ਕੀ ਪਾਪ ਕੀ ਜੰਝ ਲੈ, ਜੰਝ ਦਾ ਜ਼ਿਕਰ ਕੀਤਾ, ਪਾਪ ਦੀ ਜੰਝ ਆ ਗਈ।
ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਯਾਦ ਰੱਖਿਓ, ਮੈਂ ਉਸ ਦਿਨ ਕਿਹਾ ਸੀ ਕਿ ਇੱਥੇ ਭਾਵੇਂ ਜੋਰੀ ਦਾ ਅਰਥ ਟੀਕਾਕਾਰਾਂ ਨੇ ਧੱਕਾ ਕੀਤਾ, ਜੋਰੀ ਨਾਲ ਦਾਨ ਮੰਗ ਰਿਹਾ, ਪਰ ਜੇ ਜੰਝ ਦਾ ਜ਼ਿਕਰ ਹੈ ਤੇ ਇਹਦੇ ਅਰਥ ਜੋਰੂ ਨਾਲ ਹੋਣਗੇ। ਪਰ ਮੈਂ ਅਰਥਾਂ ਦਾ ਦਾਅਵਾ ਨਹੀਂ ਕਰਾਂਗਾ, ਕਿਉਂਕਿ ਇਸਤਰੀਆਂ ਦਾ ਦਾਨ ਮੰਗ ਰਿਹਾ, ਧੱਕਾ ਕਰ ਰਿਹਾ, ਪਾਪ ਦੀ ਜੰਝ ਹੈ ਨਾ, ਤੇ ਪਾਪ ਕਰਨ ਵਾਲਾ ਧੱਕਾ ਹੀ ਕਰਦਾ ਹੈ। ਜੋਰੀ ਮੰਗੈ ਦਾਨ ਵੇ ਲਾਲੋ, ਸ਼ਰਮ ਧਰਮ ਦੇ ਛੱਪ ਖਲੋਏ, ਕੂੜ ਫਿਰੇ ਪ੍ਰਧਾਨ ਵੇ ਲਾਲੋ, ਕਾਜ਼ੀਆਂ ਬਾਹਮਣਾ ਕੀ ਗੱਲ ਥੱਕੀ। ਕਿਉਂਕਿ ਕਾਜ਼ੀ ਨਿਕਾਹ ਪੜਾਉਂਦਾ, ਨਿਕਾਹ ਕਰਾਉਂਦਾ, ਤੇ ਬ੍ਰਾਹਮਣ ਜਿਹੜਾ ਉਹ ਫੇਰੇ ਦਵਾਉਂਦਾ। ਗੁਰੂ ਕਹਿੰਦੇ ਨੇ ਪਾਪ ਦੀ ਜੰਝ ਜਿਹੜੀ ਆਈ ਹੈ ਇਹਦਾ ਨਿਕਾਹ ਨਾ ਕਾਜ਼ੀ ਨੇ ਪੜਾਉਣਾ, ਨਾ ਇਹਦਾ ਬ੍ਰਾਹਮਣ ਨੇ ਫੇਰੇ ਦਵਾਉਣੇ। ਉੱਤੇ ਸ਼ਬਦ ਵਰਤਿਆ ਅਗਦ ਪੜੇ ਸ਼ੈਤਾਨ, ਕਹਿਣ ਲੱਗੇ ਸ਼ੈਤਾਨ ਇੱਥੇ ਆ ਕੇ ਨਿਕਾਹ ਪੜਾ ਰਿਹਾ ਹੈ। ਹੁਣ ਯਾਦ ਰੱਖਿਓ ਸ਼ਬਦਾਵਲੀ ਕਿੰਨੀ ਜ਼ਬਰਦਸਤ ਹੈ, ਸਾਡੇ ਲਈ ਤਾਂ ਰੱਬੀ ਪੈਗਾਮ ਹੈ ਜੀ। ਮਹਾਰਾਜ ਕਹਿੰਦੇ ਅਗਦ ਪੜੇ ਸ਼ੈਤਾਨ ਵੇ ਲਾ ਲਓ, ਉਸ ਵਿੱਚ ਇੱਕ ਬਚਨ ਹੋਰ ਕਿਹਾ, ਕਹਿੰਦੇ ਅੱਜ ਇਹ ਲੋਕ ਨਹੀਂ ਸਮਝ ਰਹੇ, ਕਾਇਆ ਕੱਪੜ ਟੁੱਕ ਟੁੱਕ ਹੋਸੀ, ਹਿੰਦੁਸਤਾਨ ਸਮਾਲ ਸੀ ਬੋਲਾ। ਹਜ਼ੂਰ ਕਹਿੰਦੇ ਨੇ ਇੱਥੇ ਲੋਕਾਂ ਦੇ ਤਨ ਇਸ ਤਰ੍ਹਾਂ ਚੀਰੇ ਜਾਣਗੇ ਜਿਵੇਂ ਪੁਰਾਣੇ ਕੱਪੜੇ ਛਿੱਜੇ ਪਾਟਦੇ ਆ, ਉਦੋਂ ਇਹਨਾਂ ਦੇ ਹੱਥ 'ਚ ਕੁਝ ਨਹੀਂ ਹੋਣਾ, ਪਰ ਮੇਰੇ ਬੋਲਾਂ ਨੂੰ ਲੋਕ ਚੇਤੇ ਕਰਨਗੇ। ਉਹ ਕੁਛ ਹੋਇਆ ਨਾ। ਹੁਣ ਅਗਲੀ ਇੱਕ ਬੇਨਤੀ ਹੋਰ ਸੁਣਿਓ, ਮੈਂ ਤਾਂ ਬੇਨਤੀ ਕਰ ਰਿਹਾ ਵੀ ਇਹ ਭਾਵੇਂ ਕੋਈ ਤੁਰਕ ਹੋਵੇ, ਭਾਵੇਂ ਸਿੱਖ ਹੋਵੇ ਤੇ ਭਾਵੇਂ ਹਿੰਦੂ, ਬਾਹਰੋਂ ਲੇਵਲ ਕੋਈ ਵੀ ਲਾਵੇ, ਜਿਹੜਾ ਅੰਦਰੋਂ ਪਾਪ ਕਮਾਉਣ ਵਾਲੇ ਪਾਸੇ ਤੁਰ ਪਏਗਾ, ਸ਼ਬਦ ਸਾਰਿਆਂ ਉੱਤੇ ਲਾਗੂ ਹੋਏਗਾ। ਬਾਬਰ ਆਉਂਦਾ, ਹਮਲਾ ਹੁੰਦਾ ਹੈ, ਤੇ ਜਿਹੜੀ ਇੱਥੋਂ ਦੀ ਲੋਕਾਂ ਦੀ ਦਸ਼ਾ ਸੀ ਉਹਦਾ ਜ਼ਿਕਰ ਵੀ ਗੁਰਬਾਣੀ ਨੇ ਕੀਤਾ। ਪੈਸਾ ਇੰਨਾ ਸੀ ਜੀ, ਸੱਚੀ ਜਿਹੜੀ ਸੋਨੇ ਦੀ ਚਿੜੀ ਕਹਿੰਦੇ ਵੇ ਨਹੀਂ। ਗੁਰੂ ਨਾਨਕ ਸਾਹਿਬ ਕਹਿੰਦੇ ਨੇ ਇੱਥੋਂ ਤੱਕ ਜਦੋਂ ਡੋਲੀ ਘਰ ਆਉਂਦੀ ਸੀ ਤੇ ਧੀ ਨੂੰਹ ਨੂੰ ਚੌਂਕੇ ਚਾੜਦੇ ਸਨ ਨਾ, ਇੱਕ ਇੱਕ ਲੱਖ ਰੁਪਈਆ ਸਗਨ ਦਿੰਦੇ ਸਨ ਉਸ ਵੇਲੇ, ਬਾਣੀ 'ਚ ਹੈ, ਇੱਕ ਇੱਕ ਲੱਖ। ਤੇ ਮਹਾਰਾਜ ਕਹਿੰਦੇ ਆ ਇਹਨਾਂ ਕੋਲ ਦੋ ਹੀ ਚੀਜ਼ਾਂ, ਇੱਕ ਰੁਪਈਆ ਸੀ, ਦੂਜਾ ਰੂਪ ਸੀ ਤੇ ਤੀਜੀ ਜਵਾਨੀ ਸੀ। ਇਹਨੇ ਇੰਨੀ ਕੁ ਮੱਤ ਮਾਰ ਦਿੱਤੀ, ਇਹਨਾਂ ਕਦੀ ਸੋਚਿਆ ਵੀ ਨਹੀਂ ਸਾਡੇ ਉੱਤੇ ਕੋਈ ਹਮਲਾ ਕਰ ਜਾਏਗਾ। ਮੈਂ ਤਾਂ ਤੁਹਾਨੂੰ ਕਹਿ ਰਿਹਾ ਵੀ ਇਹ ਸ਼ਬਦਾਂ ਨੂੰ, ਕਿਉਂਕਿ ਸਿੰਘ ਸਾਹਿਬ ਅੱਜ ਥੋੜ੍ਹੀ ਜਿਹੀ ਗੱਲ ਕਰ ਗਏ, ਰਾਜਨੀਤੀ ਨਾਲ ਸੰਬੰਧਿਤ ਸ਼ਬਦ ਨੇ। ਉੱਥੇ ਫਿਰ ਸਤਿਗੁਰੂ ਨੇ ਕਿਹਾ ਜੇ ਲਾੜੇ ਸੋਹਨ ਪਾਸ, ਹਿੰਡੋਲੀ ਚੜ ਆਈਆਂ, ਦੰਦ ਖੰਡ ਕੀਤੇ ਰਾਸ, ਉਪਰੋਂ ਪਾਣੀ ਵਾਰੀਐ ਝੱਲੇ ਚਮਕਣ ਪਾਸ, ਇੱਕ ਲੱਖ ਲੈਣ ਬੈਠੀਆਂ, ਲੱਖ ਲੈਣ ਖੜੀਆਂ। ਇੰਨਾ ਪੈਸਾ, ਜਿਵੇਂ ਅੱਜ ਕੱਲ੍ਹ ਵੀ ਵਿਆਹ ਇਸ ਤਰ੍ਹਾਂ ਹੈ ਨਾ ਜੀ, ਮੈਂ ਅਕਸਰ ਕਹਿੰਦਾ ਲਾਈਵ ਚੱਲ ਰਿਹਾ, ਪੁਰਾਣੇ ਸਮੇਂ ਕਹਿੰਦੇ ਸਨ ਕਿ ਫਲਾਣਾ ਬੰਦਾ ਤੇਰੀ ਗਿਣਤੀ ਨਾ ਤਿੰਨਾਂ 'ਚ ਨਾ ਤੇਰਾਂ 'ਚ। ਇੱਕ ਵਾਰੀ ਵਿਆਖਿਆ ਦੀ ਕੀਤੀ ਆਪਾਂ, ਇਹ ਜਿਹੜੀਆਂ ਕਹਾਵਤਾਂ ਨੇ ਸ਼ਬਦਾਵਲੀ ਦੇ ਅਰਥ ਸਨ ਕਿ ਪੁਰਾਣੇ ਸਮੇਂ ਜਿਹੜੇ ਬਜ਼ੁਰਗ ਬੈਠੇ ਆ, ਵਿਆਹ ਸਿਰਫ ਤਿੰਨ ਦਿਨ ਹੁੰਦਾ ਸੀ ਜੀ। ਕੁੜਮਾਈ ਕਹਿ ਲਓ, ਜੇ ਮੰਨ ਲਓ ਸ਼ਗਨ ਲੱਗਾ ਮੁੰਡੇ ਦਾ, ਜੇ ਬੇਟੀ ਦਾ ਸ਼ਗਨ ਤੋਰਿਆ, ਇੱਕ ਦਿਨ ਕੁੜਮਾਈ ਸੀ, ਦੂਜੇ ਦਿਨ ਕੁੜਮਾਈ ਵਾਲੇ ਦਿਨ ਵਾੜ ਹੁੰਦੀ ਸੀ ਬਰਾਦਰੀ ਦੀ ਰੋਟੀ, ਦੂਜੇ ਦਿਨ ਬਰਾਤ ਤੇ ਤੀਜੇ ਦਿਨ ਮੁਕਲਾਵਾ ਕੰਮ ਫਤਿਹ, ਤਿੰਨ ਦਿਨ ਸੀ ਨਾ। ਤੇ ਪੁਰਾਣੇ ਸਮੇਂ ਵੈਸੇ ਸਾਡੀ ਮਰਿਆਦਾ ਵਿੱਚ ਲਿਖਿਆ 10 ਦਿਨ, ਪੁਰਾਣੀ ਚੜ੍ਹਾਈ ਕਰ ਜਾਏ ਤੇ ਦੁਸਹਿਰਾ ਕਰੋ, ਰਹਿਤ ਮਰਿਆਦਾ ਪੜ੍ਹਿਓ, 10 ਦਿਨਾਂ ਬਾਅਦ ਭੋਗ। ਨਾਲ ਇਹ ਵੀ ਲਿਖਿਆ ਕਿ ਦਿਨਾਂ ਦਾ ਭਰਮ ਨਹੀਂ ਕਰਨਾ। ਪਰ ਮੈਂ ਤੁਹਾਨੂੰ ਇੱਕ ਬੇਨਤੀ ਕਰਾਂ, ਪੁਰਾਣੇ ਸਮੇਂ ਸਤਾਰੀਆਂ ਵੀ ਕਰਦੇ ਸਨ ਤੇ ਤੇਰੀਆਂ ਵੀ ਕਰਦੇ ਸਨ, ਹੁੰਦਾ ਸੀ ਨਾ ਜੀ। ਤੇ ਜਿਹੜੇ ਬੰਦੇ ਨੂੰ ਕੋਈ ਨਹੀਂ ਸਮਝਦਾ ਉਹਨੂੰ ਕਹਿੰਦੇ ਚੱਲ, ਨਾ ਤੂੰ 3 'ਚ ਨਾ 13 'ਚ, ਨਾ ਕਦੀ ਕਿਸੇ ਨੂੰ ਵਿਆਹ 'ਚ ਪੁੱਛਣਾ, ਨਾ ਤੈਨੂੰ ਮਰਨੇ ਨੂੰ ਪੁੱਛਣਾ, ਐਵੇਂ ਰੌਲਾ ਪਈ ਜਾਂਦਾ। ਯਾਦ ਰੱਖਿਓ ਜਿਹੜਾ 3 ਦਿਨਾਂ ਦਾ ਕੰਮ ਸੀ, ਅੱਜ ਲੋਕਾਂ ਨੇ 3 ਬਣਾ ਦਿੱਤਾ, ਵਿਆਹ 3 ਬਣ ਗਿਆ ਨਾ, 7 ਬਣ ਗਿਆ ਮੌਤ ਵਰਗਾ, ਅੱਜ ਆਹੇ ਅੱਜ ਆਹੇ। ਤੇ ਜਿਹਦੇ ਲਈ 10 ਦਿਨ ਬਹਿ ਕੇ ਰੂਹ ਲਈ ਬੰਦਗੀ ਕਰਨੀ ਸੀ, ਉਹਨੂੰ 3 ਦਿਨਾਂ 'ਚ ਵੇੜਦੇ ਪਏ। ਵੀ ਅਸੀਂ ਭਰਮ ਨਹੀਂ ਮੰਨਦੇ ਜੀ, ਅਸੀਂ ਬਾਹਮਣਵਾਦ ਨੂੰ ਮੰਨਦੇ। ਮੈਂ ਕਹਿੰਦਾ ਤੁਸੀਂ ਕਿਹੜਾ ਬਾਹਮਣਵਾਦ ਨੂੰ ਮੰਨੋ, ਘੱਟੋ ਘੱਟ ਜਿਹੜਾ ਮਰ ਗਿਆ 10 ਦਿਨ ਟੇਕ ਕੇ ਗੁਰੂ ਕੀ ਬਾਣੀ ਦਾ ਪਾਠ ਕਰੋ, ਬਹੁਤ ਕੁਝ ਤੁਹਾਨੂੰ ਦੇ ਕੇ ਗਿਆ। ਇਹ ਮੇਰੀ ਬੇਨਤੀ, ਜ਼ਰੂਰ ਸੋਚਿਓ। ਉੱਥੇ ਸਤਿਗੁਰੂ ਨੇ ਕਿਹਾ, ਕਹਿਣ ਲੱਗੇ 1 ਲੱਖ ਲੈਣ ਬਹਿਟੀਆਂ, ਲੱਖ ਲੈਣ ਖੜੀਆਂ, ਗਰੀ ਸ਼ੁਹਾਰੇ ਖਾਂਦੀਆਂ, ਮਾਨਣ ਸੇਜੜੀਆਂ, 3 ਗਲ ਸਿਲਕਾਂ ਪਾਈਆਂ, ਟੁੱਟਣ ਮੋਤ ਸਰੀਆਂ, ਮੋਤੀਆਂ ਦੀਆਂ ਮਾਲਾ ਟੁੱਟ ਰਹੀਆਂ ਨੇ ਖਰਚ, ਗਲੇ 'ਚ ਰੱਸੇ ਪਾਇਆ। ਅੱਗੇ ਫਿਰ ਕਿਹਾ ਜੀ ਹੋਇਆ ਕੀ, ਕਹਿਣ ਲੱਗੇ ਧਨ ਜੋ ਬੰਦੋ ਵੈਰੀ ਹੋਏ, ਜਿੰਨੀ ਰੱਖੇ ਰੰਗ ਲਾਏ। ਇੰਨੇ ਮਸਤ ਸਨ ਵਾਸ਼ਨਾ 'ਚ
ਇੱਕ ਰੁਪਈਆ ਤੇ ਦੂਜੀ ਦੌਲਤ ਜੋਬਨ ਤਨ ਜੋਬਨ ਦੋ ਵੈਰੀ ਹੋਏ ਜਿਨੀ ਰੱਖੇ ਰੰਗ ਲਾਏ ਦੂਤਾਂ ਨੂੰ ਫਰਮਾਇਆ ਲੈ ਚੱਲੇ ਪਤ ਗਵਾ। ਇੱਕ ਹੋਰ ਕਮਜ਼ੋਰੀ ਬੜੀ ਸੀ, ਇਹ ਕਿਉਂ ਨਹੀਂ ਇਸ ਨਹੀਂ ਕਿ ਆਪਾਂ ਮੈਂ ਇਕੱਲੀ ਇੱਕ ਦਿਨ ਕਿਹਾ ਸਿੱਖ ਕੌਮ ਸਿਰਫ ਇੱਕ ਕਮਿਊਨਿਟੀ ਦਾ ਨਾਮ ਨਹੀਂ, ਏਡਾ ਵੱਡਾ ਵਿਸ਼ਾਲ ਦੇਰਾ ਸਾਰੀ ਦੁਨੀਆਂ ਦੀ ਕਮਿਊਨਿਟੀਆਂ ਇਹਦੇ ਸਮਾ ਸਕਦੀਆਂ ਨੇ ਜਿਹੜਾ ਗੁਰੂ ਗੋਬਿੰਦ ਸਿੰਘ ਦੀ ਗੱਲ ਮੰਨ ਲੈ। ਕੋਈ ਵੀ ਹੋਵੇ, ਕਿਸੇ ਨੂੰ ਇੱਥੇ ਇਹ ਨਹੀਂ ਵੀ ਅੰਮ੍ਰਿਤ ਨਹੀਂ ਛਕ ਸਕਦੇ। ਮੈਨੂੰ ਯਾਦ ਇੱਕ ਵਾਰੀ ਸ਼ਾਇਦ ਪਟਨਾ ਸਾਹਿਬ ਸੀ, ਇਹ ਕਵੀ ਦਰਬਾਰ ਸੀ, ਮੈਨੂੰ ਥਾਂ ਭੁੱਲ ਗਈ, ਉੱਥੇ ਮੁਸਲਮਾਨ ਵੀਰ ਨੇ ਕਵਿਤਾ ਪੜ੍ਹੀ ਅਤੇ ਉਹਨੇ ਕਵਿਤਾ 'ਚ ਇੰਨਾ ਜਜ਼ਬਾਤ ਭਰਿਆ ਕਿ ਮੇਰੀ ਖੁਦਾ ਅੱਗੇ ਇਹ ਬੇਨਤੀ ਕਿ ਮੈਂ ਦੁਆ ਕਰਨਾ, ਮੈਂ ਅਰਜ਼ ਕਰਨਾ ਅਗਲਾ ਜਨਮ ਮੈਨੂੰ ਸਿੱਖਾਂ ਦੇ ਕਰ ਦਈ। ਸਕੱਤਰ ਬੜਾ ਸਿਆਣਾ ਸੀ, ਉਹਨੇ ਕਿਹਾ, ਕਹਿੰਦਾ ਮੌਲਵੀ ਸਾਹਿਬ ਅਗਲੇ ਜਨਮ ਦੀ ਲੋੜ ਹੀ ਨਹੀਂ, ਤੁਸੀਂ ਸਵੇਰੇ ਤਿਆਰ ਹੋ, ਅੰਮ੍ਰਿਤ ਸੰਚਾਰ ਹੈ, ਸਵੇਰੇ ਹੀ ਅੰਮ੍ਰਿਤ ਛਕੋ। ਯਾਦ ਰੱਖਿਓ ਇਹ ਜਿਹੜਾ ਕਹਿੰਦਾ ਅਗਲੇ ਜਨਮ ਮੈਂ ਸਿੱਖ ਬਣ ਕੇ ਆਉਣਾ, ਉਹ ਗੁਰਮੁਖੋ ਇੱਥੇ ਜਿੱਦਣ ਅੰਮ੍ਰਿਤ ਛਕੀਦਾ ਉਦਣ ਪੰਜ ਪਿਆਰੇ ਕਹਿੰਦੇ ਨੇ ਤੁਹਾਡਾ ਪਿਛਲਾ ਜਨਮ ਮਰ ਗਿਆ, ਅੱਜ ਤੁਹਾਡਾ ਨਵਾਂ ਜਨਮ ਹੋਇਆ ਹੈ। ਕਹਿੰਦੇ ਨਾ ਸਤਿਗੁਰੂ ਕਹਿ ਜਨਮੇ ਗਵਨ ਮਿਟਾਇਆ, ਤੁਹਾਡਾ ਪਿਛਲਾ ਜਨਮ ਭਾਵੇਂ ਮਨੁੱਖਾ ਜਨਮ ਹੈ ਪਰ ਅਸੀਂ ਬਿਲਕੁਲ ਨਹੀਂ ਕਹਾਂਗੇ ਮੁਸਲਮਾਨ ਤੂੰ ਛੱਡ ਕੇ ਆ, ਈਸਾਈਆ ਤੂੰ ਛੱਡ ਕੇ ਆ, ਹਿੰਦੂ ਸਿੱਖ ਜ਼ੋਰ ਨਾਲ ਕਦੀ ਕਿਸੇ ਨੂੰ ਕਨਵਰਟ ਨਹੀਂ ਕਰਦਾ। ਸਿੱਖ ਆਪਣੀ ਸੇਵਾ ਅਤੇ ਸਿਮਰਨ ਨਾਲ ਲੋਕਾਂ ਨੂੰ ਪਲਟੀ ਜਾਂਦਾ ਹੈ। ਜੋ ਕੁਝ ਅੱਜ ਵਾਪਰ ਰਿਹਾ ਹਰਿਆਣੇ 'ਚ ਵਾਪਰ ਰਿਹਾ ਨਾ, ਮੈਂ ਚਲੋ ਬੈਠੇ ਹੋਣੇ ਨੇ ਸਾਡੇ ਸੱਜਣ ਉਹ ਜਾਟ ਵੀਰ ਕਥਾ ਸੁਣ ਰਹੇ ਹੋਣੇ ਨੇ, ਪਾਡਾ ਪਿੰਡ ਹੈ ਜਿਸ ਦਿਨ ਅਸੀਂ ਸਮਾਗਮ ਕਰਨੇ ਹਾਂ ਭਾਈ ਸਾਹਿਬ, ਪਹਿਲੇ ਦਿਨ ਅੰਮ੍ਰਿਤ ਵੇਲੇ ਸਿਮਰਨ ਜਿੰਨੀ ਸੰਗਤ ਆਉਂਦੀ ਹੈ ਸਭ ਦੀ ਸੇਵਾ ਜਾਟ ਅਤੇ ਜਾਟਣੀਆਂ ਭੈਣਾਂ ਆ ਕੇ ਕਰਦੀਆਂ, ਹੱਥੀਂ ਸੇਵਾ ਕਰਦੇ ਹੋ। ਮੈਂ ਤੁਹਾਨੂੰ ਬੇਨਤੀ ਕਰਾਂਗਾ ਕਿ ਗੁਰੂ ਨਾਨਕ ਸਾਹਿਬ ਨੇ ਕਿਹਾ ਇੱਕ ਮੁਸ਼ਕਲ ਹੋਰ ਹੈ, ਉਹ ਮੁਸ਼ਕਲ ਇਹ ਵੇ ਇਹ ਸੱਚ ਸ਼ਬਦ ਨੂੰ ਛੱਡ ਕੇ ਟੇਵਿਆਂ ਪਿੱਛੇ, ਮੰਤਰਾਂ ਪਿੱਛੇ, ਜੰਤਰਾਂ ਪਿੱਛੇ, ਤਵੀਤਾਂ ਪਿੱਛੇ ਪੈ ਗਿਆ। ਜਿਹੜੇ ਲੋਕ ਸ਼ਸਤਰ ਵਿੱਦਿਆ ਦਾ ਅਭਿਆਸ ਛੱਡ ਕੇ ਕੇਵਲ ਤਵੀਤ ਧਾਗਿਆਂ ਪਿੱਛੇ ਪੈ ਜਾਣ, ਉਹਨਾਂ ਨੂੰ ਬਾਬਰ ਵਰਗੇ ਮਾਰ ਜਾਂਦੇ ਹੁੰਦੇ ਆ। ਇਹ ਸ਼ਬਦ ਇੱਕ ਸੁਣਿਓ, ਕੋਟੀ ਹੂੰ ਪੀਰ ਵਰਜ ਰਿਹਾ ਏ, ਇਹ ਵੀ ਬਾਬਰ ਬਾਣੀ ਸ਼ਬਦ ਹੈ ਜੀ, ਕਿਉਂਕਿ ਪੀਰਾਂ ਨੇ ਕਹਿ ਦਿੱਤਾ ਸੀ ਜੰਤਰ ਮੰਤਰ ਮਾਰਾਂਗੇ ਬੇਫਿਕਰੇ ਰਹੋ। ਕੋਟੀਓ ਪੀਰ ਵਰਜ ਰਿਹਾ ਏ ਜਾਂ ਮੀਰ ਸੁਣਿਆ ਧਾਇਆ, ਮੀਰ ਦਾ ਅਰਥ ਬਾਦਸ਼ਾਹ ਬਾਬਰ, ਉਂਝ ਸਾਡੀ ਜਨਮ ਸਾਖੀ ਸ਼ਬਦ ਲਿਖਿਆ। ਜਦੋਂ ਬਾਬਰ ਪ੍ਰਭਾਵਿਤ ਹੋਇਆ ਉਹਨੇ ਕਿਹਾ ਕੁਛ ਮੰਗੋ, ਤੇ ਉੱਥੇ ਲਿਖਿਆ ਕਹਿ ਨਾਨਕ ਸੁਣ ਬਾਬਰ ਮੀਰ, ਤੁਝ ਤੇ ਮੰਗੇ ਸੋ ਅਹਿਮ ਫਕੀਰ, ਉਹ ਮੀਰ ਤੇਰੇ ਕੋਲ ਮੰਗਣ ਵਾਲਾ ਮੰਗਤਾ ਹੁੰਦਾ, ਮੈਂ ਰੱਬ ਤੋਂ ਮੰਗਦਾ ਹੁੰਦਾ। ਮੈਂ ਤਾਂ ਬੇਨਤੀ ਕਰੋ ਆਉਣਾ ਆਪਾਂ ਜੋਤੀ ਸਰੂਪ ਤੇ ਗਏ, ਤੇ ਕੱਲ੍ਹ ਮੈਂ ਇੱਕ ਬੇਨਤੀ ਕੀਤੀ, ਅੱਜ ਮੈਂ ਇੱਕ ਹੋਰ ਅਰਜ਼ ਕਰਕੇ ਜਾਣੀ ਹੈ। ਯਾਦ ਰੱਖਿਓ ਇੱਥੇ ਸੰਸਕਾਰ ਨਹੀਂ ਕੇਵਲ ਹੋਇਆ, ਇਸ ਬਲਦੀ ਕੋਈ ਲਾਟ ਵਿੱਚੋਂ ਇੱਕ ਨਵਾਂ ਜੀਵਨ ਨਿਕਲਿਆ ਹੈ, ਜਿਹੜੀ ਲਾਟ ਅੱਜ ਵੀ ਨੌਜਵਾਨਾਂ ਨੂੰ ਸਾਹਿਬਜ਼ਾਦਿਆਂ ਦੇ ਪਿੱਛੇ ਤੋਰੀ ਜਾਂਦੀ ਹੈ। ਉਹ ਮੈਂ ਦੋ ਕੁ ਉਦਾਹਰਨਾਂ ਹਿਸਤਰੀ 'ਚੋਂ ਵੀ ਦੇਣੀਆਂ ਨੇ। ਦੇਖੋ ਕੋਟੀ ਨੂੰ ਪੀਰ ਵਰਜ ਰਖਾਏ, ਅਤੇ ਖਾਸ ਕਰਕੇ ਸ਼ਹਿਰਾਂ ਵਿੱਚ ਪਿੰਡਾਂ ਵਿੱਚ ਮੇਰੀ ਹੱਥ ਜੋੜ ਕੇ ਬੇਨਤੀ, ਉਹ ਤਵੀਤ ਧਾਗਿਆਂ ਜੰਤਰਾਂ ਮੰਤਰਾਂ ਅਤੇ ਮੌਲੀਆਂ ਨੂੰ ਬੰਨਣ ਵਾਲੇ ਉਹ ਸਿੱਖੋ, ਗੁਰੂ ਗੋਬਿੰਦ ਸਿੰਘ ਦਾ ਕੜਾ ਪਾ ਕੇ ਹੱਥਾਂ 'ਚ ਮੌਲੀਆਂ ਨਹੀਂ ਬੰਨੀ ਦੀਆਂ ਹੁੰਦੀਆਂ, ਦੌਲਿਆਂ ਦੇ ਨਾਲ ਤਵੀਤ ਨਹੀਂ ਬੰਨੀ ਦੇ ਹੁੰਦੇ। ਗੁਰੂ ਸਾਹਿਬ ਨੇ ਕਿਹਾ ਕੋਟੀ ਉਹ ਪੀਰ ਵਰਜ ਰਹਾਏ ਜਾਂ ਮੀਰ ਸੁਣਿਆ ਧਾਇਆ, ਥਾਨ ਮੁਕਾਮ ਜਲੇ ਬਿਜ ਮੰਦਰ ਮੁੱਛ ਮੁੱਛ ਕੋਇਰ ਲਾਇਆ, ਉਹਨਾਂ ਸਾੜ ਦਿੱਤਾ ਸਭ ਕੁਝ, ਕੋਈ ਮੁਗਲ ਨਾ ਹੋਵਾ ਅੰਧਾ ਕਿਨੈ ਨਾ ਪਰਚਾ ਲਾਇਆ, ਮੁਗਲ ਪਠਾਣਾ ਭਾਈ ਲੜਾਈ ਰਣ ਮੈਂ ਤੇਗ ਵਗਾਈ। ਹੁਣ ਜਿਹੜੇ ਕਹਿੰਦੇ ਸ਼ਸਤਰਾਂ ਦੀ ਤਿਆਰੀ, ਬਾਬਾ ਨਾਨਕ ਸਾਹਿਬ ਕੇ ਸਿੱਖ ਹੈ, ਗੁਰੂ ਗੋਬਿੰਦ ਸਿੰਘ ਜੀ ਕੇ ਅੱਜ ਕੱਲ੍ਹ ਚੱਲਦਾ ਹੈ ਨਾ। ਮੈਂ ਇੱਕ ਦਿਨ ਬੇਨਤੀ ਕੀਤੀ ਆਪਣੇ ਸੇਵਾ ਪੰਥੀ ਭਾਈ ਪਿਆਰਾ ਸਿੰਘ ਬੈਠਿਆ, ਬਾਬਾ ਤੁਕ ਭੰਜਨ ਜੀ ਸ਼ਾਇਦ ਇਹ ਲਾਹੌਰ ਗਏ, ਉੱਥੇ ਬਹਾਦਰ ਸ਼ਾਹ ਆ ਗਿਆ, ਬਾਬਾ ਦੁਖ ਭੰਜਨ ਜੀ ਸਾਬਤ ਸਰੂਪ ਸਨ। ਉਹਨੇ ਦੇਖ ਕੇ ਕਿਹਾ ਫਕੀਰ ਨੂੰ, ਅਰੇ ਜੇ ਮਰੇਲੇ ਗੁਰੂ ਕਾ ਸਿੱਖ ਹੈ, ਮਰੇਲਾ ਕਹਿੰਦੇ ਸਨ ਨਾ, ਜੇ ਮਰੇਲੇ ਗੁਰੂ ਜੀ ਨੂੰ ਖਾੜਗੂ ਕਹਿ ਲਓ, ਜੇ ਮਰੇਲੇ ਗੁਰੂ ਕਾ ਸਿੱਖ ਹੈ। ਉਹ ਫਕੀਰ ਨਾਲ ਬੋਲ ਪਿਆ, ਕਹਿੰਦਾ ਨਹੀਂ ਨਹੀਂ ਜੇ ਗੁਰੂ ਨਾਨਕ ਫਕੀਰ ਕਾ ਸਿੱਖ ਹੈ। ਉਹ ਦੁਖ ਭੰਜਨ ਬਾਬਾ ਬਜ਼ੁਰਗ ਸੇਵਾ ਪੰਥੀ ਉੱਠ ਖਲੋਤਾ, ਕਹਿੰਦਾ ਨਹੀਂ ਮੈਂ ਗੁਰੂ ਗੋਬਿੰਦ ਸਿੰਘ ਦਾ ਸਿੱਖ ਹਾਂ, ਗੁਰੂ ਗੋਬਿੰਦ ਸਿੰਘ ਕਾ ਸਿੱਖ ਹਾਂ। ਕਹਿੰਦੇ ਨੇ ਬਾਦਸ਼ਾਹ ਚੁੱਪ ਕਰ ਗਿਆ। ਉਹ ਜਦੋਂ ਚਲਾ ਗਿਆ ਤੇ ਫਕੀਰ ਕਹਿੰਦਾ ਗੁਰੂ ਨਾਨਕ ਸਾਹਿਬ ਤੇ ਗੁਰੂ ਗੋਬਿੰਦ ਸਿੰਘ 'ਚ ਫਰਕ ਹੈ, ਨੀਤੀ ਮੰਗ ਕਰਦੀ ਹੈ ਕਿ ਤੁਸੀਂ ਨਾਂ ਨਾ ਲਓ। ਉਸਨੇ ਉੱਠ ਕੇ ਕਿਹਾ, ਕਹਿੰਦਾ ਗੱਲ ਸੁਣ ਮੇਰੀ, ਨੀਤੀ ਇਹ ਹੀ ਮੰਗ ਕਰਦੀ ਹੈ ਨਾ ਮੈਨੂੰ ਕਿਤੇ ਮਾਰ ਨਾ ਜਾਏ,
ਕਹਿੰਦਾ ਮੈਂ ਗੁਰੂ ਨਾਨਕ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਮੇਰੇ ਲਈ ਇੱਕੋ ਨੇ, ਪਰ ਸਰੀਰ ਨੂੰ ਬਚਾਉਣ ਲਈ ਪੁੱਤਰਾਂ ਦੇ ਦਾਨੀ ਦਾ ਨਾਮ ਲੁਕਾ ਲੈਣਾ, ਏਦੋ ਵੱਡੀ ਅਕਿਰਤ ਗਣਤਾ ਕੀ ਹੈ। ਗੱਲ ਵੇਖੋ ਕਿੱਡੀ ਵੱਡੀ ਉਹਨਾਂ ਕਹੀ। ਮੈਂ ਫਿਰ ਬੇਨਤੀ ਕਰਾਂਗਾ, ਕੋਟੀਓ ਪੀਰ ਵਰਜ ਰਹਾਏ ਜਾਂ ਮੀਰ ਸੁਣਿਆ ਧਾਇਆ, ਥਾਨ ਮੁਕਾਮ ਜਲੇ ਬਿਜ ਬੰਦਰ ਮੁੱਛ ਮੁੱਛ ਕੋਇਰ ਲਾਇਆ, ਕੋਈ ਮੁਗਲ ਨਾ ਹੋਵਾ ਅੰਧਾ। ਕਿਹਨਾਂ ਨਾ ਪਰਚਾ ਲਾਇਆ, ਮੁਗਲ ਪਠਾਣਾ ਭਈ ਲੜਾਈ, ਰਣ ਮੈਂ ਤੇਗ ਵਗਾਈ, ਓਨੀ ਤੁਪਕ ਤਾਣ ਚਲਾਈ। ਇਹ ਹਾਥੀ ਲੈ ਕੇ ਤੁਰੇ ਫਿਰਦੇ, ਉਹ ਅਗਲਾ ਘੋੜੇ ਲੈ ਕੇ ਆਇਆ, ਤਿਆਰੀ ਸੀ, ਘੋੜਾ ਫੁਰਤੀਲਾ ਬੜਾ। ਇਹ ਨਿਕਲੇ ਤਿੱਤਰ ਮਾਰਨ ਵਾਲੀਆਂ ਘਰੋਂ ਤਮਾਚੇ ਚੁੱਕੀ ਆਉਣ, ਰਹਿਣਾ ਸਾਰਾ ਦਿਨ ਜੋਬਣ ਵਿੱਚ ਮਸਤ, ਕਾਮ ਦੇ ਵਿੱਚ ਮਰੇ ਰਹਿਣਾ, ਤੇ ਉਹ ਨਿੱਕੇ ਨਿੱਕੇ ਤਿੱਤਰ ਬਠੇਰੇ ਮਾਰਨ ਵਾਲੀਆਂ ਬੰਦੂਕਾਂ ਚੁੱਕੀ ਲਿਆਉਣ। ਬਾਬਾ ਜੀ ਕਹਿਣ ਲੱਗੇ, ਉਹ ਨਵੀਆਂ ਬੰਦੂਕਾਂ ਲੈ ਕੇ ਆਇਆ, ਮੁਕਾਬਲਾ ਕਰ ਲੋਗੇ ਉਹਦਾ? ਇਹ ਦੇਖੋ ਸ਼ਬਦ ਬਾਣੀ ਦੇ ਨੇ, ਮੈਂ ਆਪਣੇ ਕੋਲ ਨਹੀਂ ਕਹਿ ਰਿਹਾ। ਓਨੀ ਤੁਪਕ ਤਾਣ ਚਲਾਈ, ਇੰਨੀ ਹਸਤ ਚੜਾਈ, ਇਹਨਾਂ ਦੇ ਪਟਾਕੇ ਹੱਥਾਂ 'ਚ ਬੋਲ ਗਏ। ਬਾਬਾ ਜੀ ਕਹਿੰਦੇ, ਇਹਦਾ ਮੂੰਹ ਭੰਨਣ ਲਈ ਸ਼ਸਤਰ ਚਾਹੀਦੇ ਸਨ। ਯਾਦ ਰੱਖਿਓ, ਸ਼ੁਰੂਆਤ ਐਮਨਾਬਾਦ ਤੋਂ ਹੋਈ ਹੈ, ਆਪ ਨੂੰ ਪਤਾ ਹੋਣਾ। ਐਮਨਾਬਾਦ ਹੀ ਛੋਟਾ ਘੱਲੂਕਾਰਾ ਸ਼ੁਰੂ ਹੋਇਆ ਉੱਥੋਂ। ਮੈਂ ਪਿਛਲੇ ਦਿਨੀ ਕਿਹਾ ਕਿ ਫਿਰ ਮੈਂ ਦੁਹਰਾ ਦੇਣਾ, ਇਹ ਸਿੰਘ ਆਏ ਜੀ ਐਮਨਾਬਾਦ ਪ੍ਰਸ਼ਾਦਾ ਸ਼ਕਲ, ਅਤੇ ਜੱਸੂ ਆ ਗਿਆ, ਜਿਹਨੂੰ ਜਸ ਪਤਰਾ ਕਹਿੰਦੇ ਆ ਨਾ, ਜੱਸੂ ਸੀ ਨਾ। ਉਹਨੇ ਕਿਹਾ ਮੈਂ ਉਹ ਸਿੰਘਾਂ ਨੂੰ ਕਈ ਦਿਨਾਂ ਦਾ ਪ੍ਰਸ਼ਾਦਾ ਨਹੀਂ ਮਿਲਿਆ ਜੀ। ਉਹਨਾਂ ਕਿਹਾ ਚਲੋ ਰਸਤ ਲਿਆਓ, ਲੰਗਰ ਛਕ ਲਈਏ। ਉਹ ਆ ਗਿਆ ਜੀ, ਕਹਿੰਦਾ ਚਲੇ ਜਾਓ ਇੱਥੋਂ। ਉਹ ਕਹਿੰਦੇ ਅਸੀਂ ਲੜਨ ਨਹੀਂ ਆਏ, ਕਈ ਦਿਨ ਹੋ ਗਏ ਭੁੱਖਣ ਭਾਣੇ ਆ, ਪ੍ਰਸ਼ਾਦਾ ਨਹੀਂ ਛਕਿਆ, ਅਸੀਂ ਛੱਕ ਕੇ ਚਲੇ ਜਾਣਾ, ਕੋਈ ਕਬਜ਼ਾ ਨਹੀਂ। ਉਹ ਜੀ ਚੋਖਾ ਮੱਛਰ ਗਿਆ, ਮੱਛਰ ਗਿਆ ਸਭ ਸਮਝ ਗਿਆ ਨਾ, ਚੋਖਾ ਫੂਕ ਜਿਵੇਂ ਮੱਛਰ ਜਾਂਦਾ ਬੰਦਾ, ਵੀ ਇਹ ਤਾਂ ਝੁੱਕ ਗਿਆ। ਉਹਨਾਂ ਕਿਹਾ ਤੂੰ ਬੰਦਾ ਬਣ, ਅਸੀਂ ਲੜਨ ਨਹੀਂ ਆਏ। ਉਹ ਜੀ ਉੱਤੋਂ ਵਲ ਕੇ ਬੰਦੇ ਲੈ ਕੇ ਪੈ ਗਿਆ, ਮੁਕਾਬਲਾ ਹੋਇਆ, ਜਦੋਂ ਖਾਰਨ ਲੱਗਾ ਭੱਜਣ ਲੱਗਾ, ਉਹਨਾਂ ਵਿੱਚ ਰੋਟੀ ਪਾਣੀ ਰਾਹ ਦਿੱਤਾ, ਸਭ ਕੁਝ ਬੰਦ ਭਾਂਡੇ। ਉਹਨਾਂ ਕਿਹਾ ਛੱਡੋ, ਲੰਗਰ ਨਹੀਂ ਛਕਣਾ, ਪਹਿਲਾਂ ਇਹਨੂੰ ਸੌਦਾ ਲਾਈਏ, ਟਿਕਦੇ ਨਹੀਂ ਪਿਆ। ਉਹ ਜਦੋਂ ਭੱਜਣ ਲੱਗਾ ਤੇ ਰੰਗਰੇਟਾ ਸਿੰਘ, ਰੰਗਰੇਟਾ ਸਿੱਖ, ਰੰਗਰੇਟਿਆਂ ਦੀ ਦਾਨ, ਮੇਰੀ ਬੇਨਤੀ ਜੇ ਉਹਨਾਂ ਦੀ ਕਮਾਈ ਨੂੰ ਕਦੀ ਭੁੱਲਿਓ ਨਾ, ਇਹ ਗੁਰੂ ਕੇ ਬੇਟੇ ਆ। ਭਾਈ ਰੰਗਰੇਟਾ, ਭਾਈ ਨਿਬਾਹੂ ਸਿੰਘ ਫੁਰਤੀਲਾ ਜਿਹਾ, ਅਕਹਿਰੇ ਜੇ ਸਰੀਰ ਦਾ, ਪਤਲਾ ਜਿਹਾ। ਉਹਨੇ ਕਿਹਾ ਇਹਨਾਂ ਨੂੰ ਛੱਡੋ, ਜੇ ਆਹ ਪਵਾੜੇ ਦੀ ਜੜ ਜਿਹੜਾ ਅੱਗ ਲਾਉਣ ਵਾਲਾ ਇਹ ਹੀ ਨਿਕਲ ਗਿਆ, ਉਹਦਾ ਨਾਮ ਸੀ ਭਾਈ ਨਿਬਾਹੂ ਸਿੰਘ। ਭਾਈ ਸਾਹਿਬ ਉਹਨੇ ਸ਼ਸਤਰ ਲਿਆ, ਘੋੜੇ ਤੋਂ ਉਤਰਿਆ, ਭੱਜਦਾ ਆ ਐਂ ਜਿਵੇਂ ਸਮਝੋ ਪੌਣ ਦੇ ਤਰ੍ਹਾਂ ਤੇਜ਼ੀ ਨਾਲ ਭੱਜਦਾ ਆ। ਉਹਨੇ ਜਸਪਤ ਰਾਏ ਦੇ ਭੱਜਦੇ ਹਾਥੀ ਨੂੰ ਪਿੱਛੋਂ ਲੱਤਾਂ ਦੇ, ਹਾਥੀ ਦੀਆਂ ਪਿਛਲੀਆਂ ਟੰਗਾਂ 'ਤੇ ਰੱਖਿਆ, ਪੈਰ ਪੁਛਲ ਫੜ ਕੇ ਉੱਤੇ ਚੜ੍ਹ ਗਿਆ, ਸਿਰ ਵੱਢ ਕੇ ਉਹ ਮਾਰਿਆ। ਇੱਥੋਂ ਸ਼ੁਰੂਆਤ ਹੋਈ ਛੋਟੇ ਘੱਲੂਕਾਰੇ, ਤੁਹਾਨੂੰ ਪਤਾ ਹੋਣਾ। ਮੈਂ ਆਪ ਨੂੰ ਸਿਰਫ ਇਹ ਨਹੀਂ ਕਿ ਮੈਂ ਉਤੇਜਿਤ ਕਰ ਰਿਹਾ ਸੀ ਲੋਕਾਂ 'ਤੇ ਜ਼ੁਲਮ ਕਰਨਾ। ਬਾਬਾ ਜੀ ਨੇ ਉਸ ਦਿਨ ਕਿਹਾ, ਆਪਾਂ ਕਿਹਾ ਕਿ ਜਦੋਂ ਸਾਰੇ ਕਿੱਲਿਆਂ ਤੋਂ ਪਾਣੀ ਟੱਪ ਜਾਏ, ਉਦੋਂ ਸ਼ਸਤਰ ਨੂੰ ਹੱਥ ਪਾਉਣਾ ਜਾਇਜ਼ ਹੁੰਦਾ ਹੈ। ਇਹ ਮਹਾਰਾਜ ਨੇ ਕਿਹਾ, ਪਰ ਸਾਰੇ ਕਿੱਲਿਆਂ ਤੋਂ ਪਹਿਲਾ ਇਲਾ ਨਹੀਂ ਹੈਗਾ। ਉੱਥੇ ਗੁਰੂ ਜੀ ਨੇ ਕਿਹਾ, ਮੁਗਲ ਪਠਾਣਾ ਭਈ ਲੜਾਈ, ਰਣ ਮੈਂ ਤੇਗ ਵਗਾਈ, ਓਨੀ ਤੁਪਕ ਤਾਣ ਚਲਾਈ, ਓਨੀ ਹਸਤ ਚੜਾਈ, ਜਿਨ ਕੀ ਚੀਰੀ ਦਰਗਹਿ ਪਾਟੀ, ਤਿੰਨਾ ਮਰਨਾ ਭਾਈ। ਗੱਲ ਧਿਆਨ ਨਾਲ ਸੁਣਿਓ, ਪਾਪ ਦੀ ਜੰਝ ਦਾ ਲਾੜਾ, ਦੂਜਾ ਸ਼ਬਦ ਮੈਂ ਵਰਤਿਆ, ਇੱਕ ਤੀਜਾ ਸ਼ਬਦ ਹੋਰ ਹੈ, ਕਿਉਂਕਿ ਆਪਾਂ ਗੁਰਬਾਣੀ 'ਚੋਂ ਲਾਂਗੇ, ਭਾਵੇਂ ਇਤਿਹਾਸ ਵਿੱਚ ਕਹਿੰਦੇ ਹਾਂ ਬਾਬਰ ਤੂੰ ਜਾਬਰ, ਬਾਬਰ ਤੂੰ ਜਾਬਰ, ਗੁਰਬਾਣੀ 'ਚ ਨਹੀਂ ਲਿਖਿਆ। ਗੁਰਬਾਣੀ ਜਿਹੜਾ ਸ਼ਬਦ ਲਿਖਿਆ ਹੈ ਨਾ, ਤੁਹਾਨੂੰ ਸਭ ਨੂੰ ਪਤਾ, ਤੁੱਕ ਮੈਂ ਪੜ੍ਹਨੀ ਹੈ। ਇੱਕ ਪਾਸੇ ਕਹਿੰਦੇ ਪਾਪ ਦੀ ਜੰਦ ਦਾ ਲਾੜਾ, ਦੂਜੇ ਪਾਸੇ ਕਹਿੰਦੇ ਆ ਬਾਬਰ ਜਮਦੂਤ ਬਣ ਕੇ ਆ ਗਿਆ ਹੈ, ਇਹਦੇ ਸਿਪਾਹੀਆਂ ਕੁੱਤਿਆਂ ਨੇ, ਲਭਜੇ ਵਰਤਣਾ, ਮੈਂ ਬਾਣੀ 'ਚੋਂ ਬਾਹਰ ਨਹੀਂ ਆ, ਕੁੱਤਿਆਂ ਨੇ ਰਤਨਾ ਵਰਗੇ ਕੀਮਤੀ ਬੱਚਿਆਂ ਦੇ ਸਰੀਰ ਪਾੜ ਸੁੱਟੇ ਆ। ਆ ਸ਼ਬਦ ਖੁਰਾਸਾਨ ਖਸਮਾਨਾ ਕੀ ਆ, ਹਿੰਦੁਸਤਾਨ ਡਰਾਇਆ, ਆਪੇ ਦੋਸ਼ ਨਾ ਦੇਈ ਕਰਤਾ, ਅੱਗੇ ਕੀ ਜਮ ਕਰ, ਇਹ ਲਫ਼ਜ਼ ਜਮ ਵਰਤਿਆ, ਜਮ ਕਰ ਮੁਗਲ ਚੜਾਇਆ। ਉਸ ਵਿੱਚ ਇੱਕ ਤੋਕ ਹੈ, ਮੈਂ ਸਿਰਫ ਇੱਕੋ ਲਾਂਗਾ, ਰਤਨ ਵਿਗਾੜ ਵਗੋਏ ਕੁੱਤੀ, ਬਹੁ ਵਚਨ ਹੈ, ਕੁੱਤਿਆਂ ਨੇ ਰਤਨਾ ਵਰਗੇ ਸਰੀਰ ਪਾੜ ਸੁੱਟੇ, ਮੋਇਆ ਸਾਰ ਨਾ ਕਾਈ, ਸੱਚ ਦੀ ਆਵਾਜ਼ ਨਿਕਲੀ, ਇੱਕ ਸਿਧਾਂਤ ਸ਼ੁਰੂ ਹੋਇਆ। ਅਗਲੀ ਗੱਲ, ਉਹ ਸੰਕੀਰਨ ਤਾਂ ਨਹੀਂ ਵਰਤੀ ਕਿ ਸਿਰਫ ਜੋ ਮੈਂ ਬਾਣੀ ਕਹਿੰਦਾ ਇਹ ਲੋਕੋ ਮੰਨੋ, ਬਾਕੀ ਜਿਹੜੇ ਮੰਨੋਗੇ ਸਿਰ ਲਾ ਦਿਆਂਗੇ। ਬਾਬਾ ਜੀ ਨੇ ਕਿਹਾ, ਮੈਨੂੰ ਕੋਈ ਇਤਰਾਜ਼ ਨਹੀਂ, ਜੇ ਇੱਕ ਦਰਵੇਸ਼ ਕਹਿ ਰਿਹਾ ਉੱਠ ਫਰੀਦਾ ਉਜੂ ਸਾਜ ਸੁਬਾ ਨਿਵਾਜ ਗੁਜ਼ਾਰ, ਕਹਿੰਦੇ ਮੈਨੂੰ ਸਵੀਕਾਰ ਹੈ। ਫਰੀਦਾ ਬੇਨਵਾਜਾ ਕੁੱਤਿਆ ਇਹ ਨਾ ਭਲੀ ਰੀਤ, ਕਭੀ ਚੱਲ ਨਾ ਆਇਆ ਪੰਜੇ ਵਕਤ, ਮਸੀਤ ਮੈਨੂੰ ਸਵੀਕਾਰ ਹੈ।
जे तू कहना के गोरा से निमाणिया बैसन रूहां मल के कबरां विच रूहां ने, बाबा जी तो कहने मिट्टी मुसलमान की पेड़े भी कमियार। कहन लगे तेरा कीदा तेरा है, पर तू सच तक पहुंचे मैनू स्वीकार है। मेरी बेनती ध्यान नाल सुनियो। उस तो बाद उदन मैं क्या भगत जय देव निरोल संस्कृत बोलते ने, परमात पुरख मनोपमंग सत आद भाव रतंग, ते पंजाब च बैठा समकाली दरवेश ओ पंजाबी बोल रहा, बोले शेख फरीद। गुरु ने कहा मैनू कोई इतराज नहीं, पूर्व ते पछम दोनों गुरु ग्रंथ साहिब च इकट्ठे कर देंगा, एक बंगाल च एक पंजाब च। मेरी बेनती सुनियो। उस तो बाद करतारपुर एक नवा इनकलाब आ गया। बाबा जी मंजी ते बहिंदे हुंदे सन जी, मेरी बेनती जी जिवें अपने बजुर्ग पहला मंजियां ते बहिंदे पिंडां च, हुण ते मंजियां है नहीं, हुण बाबा जी दी मंजी साहिब नहीं रही है, भी बैड बन गया। पर रहत मर्यादा च लिखिया प्रकाश मंजी साहिब ते करना, बैड ते नहीं लिखिया। साडे घरां विच उस तरह ही है ना, मंजी साहिब जां सूत्र दी बनदी है जां निवार दी बनदी सी। पुराने बजुर्ग साढ़े मंजी साहब महाराज की बकैर कसते सन, सूत्र धोना दोबारा फिर करना। रहत मर्यादा ध्यान नाल पढ़ियो, तो मंजी साहब लिखिया मंजी है, पलंग नहीं लिखिया। हजूर सच्चे पातशाह जी ने करतारपुर 18 साल खालवाया। इस सतगुरु ने सानू दिता उत्तम खेती, जरा इन्ना समा एक साल मुकम्मल। तो मैं साल पहला नवंबर जाके उत्थे बोल के आए सापा बाद साहबजाद, मैं उत्थे कहा कि इकबाल ने कहा सी कि फिर आखिर उठी सदा तौहीद की पंजाब से, हिंद को एक मर्दे कामल ने जगाया खाब से। कहिंदा हिंदुस्तान गुलाम हो गया, पंजाब दे निक्के जे टुकड़े च एक गुरु नानक की आवाज निकली जिन्हें हिंदुस्तान बदल दिता। तो यह आवाज कभी खत्म नहीं हो सकती। उत्थे की होया जी, दुनिया के बादशाह गल ध्यान नाल सुनिया, आप इत्थों तक आना पिछोकड़े का कोई एवें थोड़ा लाल खो दिते, ये पिछे वड्डियां वड्डियां साज सन। ते ये शहादतां आखरी किल साबित होईयां जुल्म जालम दे राज लई, उहदे खफन दा आखरी किल सन। गुरु नानक साहिब जी ने जोत टिकाई पुत्तर कोल ने, ते गद्दी जिहड़ी है सिख नूं दे दित्ती। फिर बेनती ते दित्ती जिउंदे, सह टिक्का दित्तोस जीवंदा, ज्यौंदे जी गद्दी दित्ती, छत्र दित्ता, चवर दित्ता। ते उस दिन हजूर गुरु अंगद साहिब लई रबाबियां ने फिर गाया कि गुरु अंगद दे पातशाह है जिदे सिर ते छत्र झुलदा, जिदे ते चंदोवा है, जिहड़ा आप पढ़दे होवै सिफत खसम दी, नूर अरसों कुरसों झटिया, तुद डिठे सच्चे पातशाह मल जन्म जन्म दी कटिया। पातशाह नाल सच्चा शब्द वरत लैणा, उंज वे दोनों शब्द फारसी चो बादशाह ते पातशाह। बाद दा लफ्जी अर्थ हुंदा है जी तख्त, इहदा अर्थ आवाद विवाद नहीं, लफ्जी अर्थ है तख्त दा जिहड़ा शाह है। बादशाह पातशाह अर्थ इको रखदा है। हुण सुणियो, बाबर दी मौत होई, उह जिउंदिआं नहीं, महामायू बाद च काबज होया पुत्तर। उहने कहा अपनी अपनी मोर चलाई, अपने साइन चले, उहदे अपने दस्तखत होए। इत्थे ना पातशाह ने गद्दी दित्ती बाबे लहणा जी नूं, अंगद बना दिता। ते गुरु अंगद देव जी ने कहा याद रखो कि ना गुरु नानक साहब दा नाम मिटेगा, ते ना उहदा नाम मिटेगा, उहदी सिमरन उहदी बंदगी। गुरु नानक शब्द नूं मिटण नहीं दिता। याद रखियो, दुनिया दे पातशाह दे पुत्तर बहण ते प्यो दा नां सिक्किआं तों मिटा दिंदे आ, पर इत्थे गुरु अंगद देव ने नानक शब्द ही वरतिआ। सारे श्लोकां च किते अंगद शब्द नहीं आया। बेनती करांगा जी, हमायू आया, साडा इतिहास कहिंदा कनौज दे मैदान चो खारिया शेरशाह सूरी तो, खडूर साहब बच्चियां नूं हजूर पढ़ा रहे सन, जो साडी तवारी कहिंदी। महाराज आप गुरमुखी सिखांदे सन, ते मैं पहले दिन भी कह, अज भी तुसी नौजवान बीबियां बच्चियां साडियां वीर बैठे हो, हाथ जोड़ के बेनती है गुरमुखी जरूर पढ़ो। मैं पंजाबी नहीं कली कह रहा, पंजाबी लैंग्वेज है, गुरमुखी लिपि है, एक गुरां दी बनाई हुई लिपि है। हजूर पढ़ा रहे ने शेर शाह सूरी तो हार के आया खमायू ने, सोचा भी मेरे वल ध्यान नहीं दिता, वो हंकार सी ना। याद रखियो, बंदा जो पदवी तो लै भी जाता है कौमे की पुछल फिर तंग करी जाती। मैं साबक ही सी पर है तो सा ना, वो तलवार नू हथ पाया,
ਗੁਰੂ ਅੰਗਦ ਸਾਹਿਬ ਨੇ ਕਿਹਾ ਉਹ ਫਕੀਰ ਤੇ ਤਲਵਾਰ ਚਲਾਉਣ ਵਾਲਿਆ, ਤੇਰੀ ਤਲਵਾਰ ਉੱਥੇ ਖੁੰਡੀ ਕਿੱਥੇ ਹੋ ਗਈ? ਸ਼ੇਰ ਸ਼ਾਹ ਸੂਰੀ ਕੋਲੋਂ ਹਾਰ ਕੇ ਆਇਆ ਹੈ। ਗੁਰੂ ਅਮਰਦਾਸ ਆ ਗਏ, ਆਪਣੇ ਤੋਂ 25 ਸਾਲ ਵੱਡੇ ਨੂੰ ਮੈਂ ਬੇਨਤੀ ਕਰਾਂਗਾ, ਗੁਰੂ ਅੰਗਦ ਸਾਹਿਬ ਨੇ ਗੁਰਗੱਦੀ ਦਿੱਤੀ। ਗੁਰੂ ਅਮਰਦਾਸ ਜੀ ਨੇ ਪੰਗਤ ਤੇ ਸੰਗਤ ਦੀ ਮਰਿਆਦਾ ਬਿਲਕੁਲ ਪਰਪਾ ਕਰ ਦਿੱਤੀ। ਇਸ ਦਰਬਾਰ ਵਿੱਚ ਅਕਬਰ ਚੱਲ ਕੇ ਆਇਆ, ਉਹਨੇ ਪ੍ਰਸ਼ਾਦੇ ਛਕੇ, ਲੰਗਰ ਛਕਿਆ। ਉਹਨੇ ਕਿਹਾ ਜੀ ਮੈਂ ਲੰਗਰ ਦੇ ਨਾਮ ਇੱਕ ਜਾਗੀਰ ਲਾਣੀ ਹੈ, ਸਾਡੀ ਹਿਸਟਰੀ ਕਹਿੰਦੀ। ਹਜ਼ੂਰ ਨੇ ਕਿਹਾ ਇਹ ਸੰਗਤਾਂ ਚਲਾਉਂਦੀਆਂ ਨੇ। ਤੇ ਗੁਰਮੁਖੋ ਅੱਜ ਵੀ ਦੇਖਿਓ, ਕੱਲਾ ਮੈਂ ਇਸ ਕਰਕੇ ਨਹੀਂ ਵੀ ਆਹ ਜੋ ਕੁਝ ਵਰਤਾਰਾ ਵਰਤਿਆ, ਆਪਾਂ ਕਹਿੰਦੇ ਲੰਗਰ ਨਹੀਂ ਸਿੱਖਾਂ ਦੇ ਮੁੱਕਦੇ। ਮੈਂ ਇੱਕ ਦਿਨ ਕਿਹਾ ਸੀ ਯਹੂਦੀਆਂ ਕੋਲ ਜਿੰਨਾ ਰੁਪਈਆ ਸੀ ਤੇ ਉਹਦੇ ਪਾਸ ਕੋ ਵੀ ਨਹੀਂ, ਬਾਕੀਆਂ ਲੋਕਾਂ ਕੋਲ ਅਸਥਾਨਾਂ ਤੇ ਰੁਪਈਏ ਦੀ ਕਮੀ ਕੋਈ ਨਹੀਂ, ਆਪ ਜੀ ਦੇ ਲੰਗਰ ਨੂੰ ਤਾਂ ਨਹੀਂ ਤੋਟਾ ਆਉਂਦਾ, ਇਹ ਗੁਰੂ ਨਾਨਕ ਸਾਹਿਬ ਨੇ ਸ਼ੁਰੂ ਕੀਤਾ ਹੈ। ਗੁਰੂ ਅਮਰਦਾਸ ਜੀ ਨੇ ਕਿਹਾ ਬਾਦਸ਼ਾਹ ਦੇ ਨਹੀਂ। ਗੁਰੂ ਰਾਮਦਾਸ ਅਕਬਰ ਕੋਲ ਸ਼ਿਕਾਇਤਾਂ ਹੋਈਆਂ, ਬਟਾਲੇ ਗਏ, ਉਦੋਂ ਗੁਰਤਾ ਗੱਦੀ ਤੇ ਸੀਨ ਨਹੀਂ ਸਨ। ਸਮਾਂ ਆਇਆ ਅਕਬਰ ਤੋਂ ਬਾਅਦ ਜਹਾਂਗੀਰ ਆ ਗਿਆ, ਇੱਧਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਆ ਗਏ। ਗੁਰਮੁਖੋ ਗੁਰੂ ਰਾਮਦਾਸ ਜੀ ਦੇ ਪੁੱਤਰ ਧੰਨ ਗੁਰੂ ਅਰਜਨ ਦੇਵ ਜੀ ਆ ਗਏ। ਸਭ ਤੋਂ ਵੱਡੀ ਸਮੱਸਿਆ ਇਹ ਖੜੀ ਹੋਈ ਜਿਹੜੀ ਤੁਜਕੇ ਜਹਾਂਗੀਰੀ ਵਿੱਚ ਹੈ ਕਿ ਅਰਜਨ ਨਾਮੀ ਹਿੰਦੂ ਭੋਲੇ ਭਾਲੇ ਹਿੰਦੂਆਂ ਨੂੰ ਆਪਣੇ ਪਿੱਛੇ ਲਾਈ ਬੈਠਾ ਹੈ, ਮੁਸਲਮਾਨ ਉਹਨੂੰ ਮੰਨਦੇ ਪਏ ਆ, ਉਹਦਾ ਆਪਣਾ ਗ੍ਰੰਥ ਹੈ, ਆਪਣਾ ਥਾਂ ਬਣਾ ਲਿਆ, ਕਿਉਂਕਿ ਦੋਨਾਂ ਧਿਰਾਂ ਨੂੰ ਮੈਨੂੰ ਬਖਸ਼ ਦਿਆ। ਜੇ ਕਾਜੀ ਤੇ ਬ੍ਰਾਹਮਣ ਨੂੰ ਇਹ ਗੱਲ ਰੜਕੀ ਕਿ ਲੋਕ ਤਾਂ ਹਰ ਕੀ ਪੌੜੀ ਉੱਥੇ ਜਾਂਦੇ ਸਨ, ਇਹਨਾਂ ਤੇ ਦਰਬਾਰ ਸਾਹਿਬ ਪਿੱਛੇ ਹਰ ਕੀ ਪੌੜੀ ਬਣਾ ਦਿੱਤੀ, ਇਹਨੂੰ ਖੰਡਨ ਨਾ ਕਰੋ, ਇਹਦੇ ਬੜੇ ਵੱਡੇ ਅਰਥ ਨੇ ਨਿਆਰੇ ਪਾਉਂਦੇ, ਆਪਾਂ ਜੀ ਹਰ ਕੀ ਪੌੜੀ ਕਿਉਂ? ਹਜ਼ੂਰ ਨੇ ਕਿਹਾ ਆਹ ਵੇਖੋ ਜਿੱਥੇ ਬੰਦਗੀ ਹੁੰਦੀ ਹੈ ਹਰ ਕੀ ਪੌੜੀ ਇਹ ਹੈ। ਉਹਨਾਂ ਕਿਹਾ ਮਰਨ ਤੋਂ ਪਹਿਲਾਂ ਅੜਸਰ ਤੀਰਥ ਦਾ ਇਸ਼ਨਾਨ ਕਰਨਾ, ਗੁਰੂ ਨੇ ਉਹ ਥੜਾ ਹੀ ਬਣਾ ਦਿੱਤਾ ਅੜਸਰ ਤੀਰਥ ਜਿੱਥੇ ਬਹਿ ਕੇ ਕੀਰਤਨ ਕੀਤਾ। ਇਹ ਛੋਟੀ ਗੱਲ ਨਹੀਂ, ਅੜਸਰ ਤੀਰਥ ਬਣ ਗਿਆ, ਹਰ ਕੀ ਪੌੜੀ ਬਣ ਗਈ। ਤੇ ਕਮਾਲ ਦੀ ਗੱਲ, ਦੁਨੀਆਂ ਦਾ ਬਾਦਸ਼ਾਹ ਹੁਕਮ ਦਿੰਦਾ, ਆਵਾਜ਼ ਦਿੰਦਾ, ਇੱਥੇ ਪੰਚਮ ਗੁਰਦੇਵ ਨੇ ਕਿਹਾ ਬਾਬਾ ਬੁੱਢਾ ਸਾਹਿਬ ਤੁਸੀਂ ਆਵਾਜ਼ਾਂ ਲਓ, ਇਸ ਹੁਕਮ ਨੂੰ ਸਿੱਖ ਸੁਣਨਗੇ। ਇਹ ਕਿਉਂ ਰੜਕਦਾ ਪਿਆ ਸੀ ਗੁਰੂ ਪਰਿਵਾਰ? ਗੁਰੂ ਅਰਜਨ ਸਾਹਿਬ ਜੀ ਨੇ ਪ੍ਰਕਾਸ਼ ਕਰਾਇਆ, ਹਰਿਮੰਦਰ ਸਾਹਿਬ ਮਿਲਿਆ, ਸਾਡੀ ਬੋਲੀ 'ਚ ਗੁਰੂ ਗ੍ਰੰਥ ਸਾਹਿਬ ਜੀ ਮਿਲ ਗਏ ਲਿਪੀ 'ਚ। ਸਮਾਂ ਆਇਆ, ਮੈਂ ਜ਼ਿਆਦਾ ਡਿਟੇਲ 'ਚ ਨਹੀਂ, ਕਿਉਂਕਿ ਮੈਂ ਆਉਣਾ ਚਾਹੁੰਦਾ ਇੱਥੋਂ ਤੱਕ, ਬਾਬਰ ਬਾਣੀ ਤੋਂ ਸ਼ੁਰੂ ਕਰਕੇ ਜ਼ਫਰਨਾਮੇ ਤੱਕ ਗੱਲ ਨਿਬੜਨੀ ਆ ਕੇ, ਪੀੜ੍ਹੀਆਂ ਦਰ ਪੀੜ੍ਹੀ ਚੱਲਿਆ। ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕੀਤਾ ਗਿਆ। ਭਾਰਤ ਵਿੱਚ ਗੁਰੂ ਅਰਜਨ ਦੇਵ ਦੀ ਸ਼ਹਾਦਤ ਤੋਂ ਪਹਿਲਾਂ ਸ਼ਹੀਦੀ ਦਾ ਕਨਸੈਪਟ ਹੀ ਨਹੀਂ, ਬਲੀ ਹੈ, ਪਸ਼ੂਆਂ ਦੀ ਬਲੀ, ਬੰਦਿਆਂ ਦੀ ਬਲੀ। ਅਤੇ ਬਨਾਰਸ ਵਿੱਚ ਇੱਕ ਆਰਾ ਸੀ ਸਿਰ ਕਰ ਵੱਤ ਧਰਾਏ, ਮਹਾਰਾਜ ਨੇ ਜ਼ਿਕਰ ਕੀਤਾ, ਉਹ ਜਹਾਂਗੀਰ ਨੇ ਬੰਦ ਕਰਾਇਆ। ਗੁਰੂ ਅਰਜਨ ਦੇਵ ਜੀ ਨੇ ਪਹਿਲੀ ਸ਼ਹਾਦਤ ਤੱਤੀ ਤਵੀ 'ਤੇ ਬਿਠਾਇਆ, 5 ਦਿਨ ਤਸੀਏ ਦਿੱਤੇ ਅਤੇ 3 ਤਰ੍ਹਾਂ ਦੇ ਤਸੀਏ ਦਿੱਤੇ, ਤਪਤ ਨੀਰ, ਤਪਤ ਬਾਲੂ, ਤਪਤ ਲੋ। ਸੱਚ ਸਿਰਜਣ ਹਾਰੇ ਸਤਿਗੁਰੂ ਨੇ 5 ਦਿਨ ਤਸੀਏ ਜੱਲੇ, ਅਤੇ ਸੱਚ ਇਵੇਂ ਉਹਨਾਂ ਨੇ ਤੱਤੀ ਤਵੀ 'ਤੇ ਤਪਤ ਰੇਤ ਵਿੱਚ ਤਪਤ ਨੀਰ 'ਚ ਬਹਿ ਕੇ ਲੋਕਾਂ ਨੂੰ ਦੱਸ ਦਿੱਤਾ, ਉਹ ਜਦੋਂ ਸੁਰਤ ਅਡੋਲ ਹੋਵੇ ਤੇ ਅੱਗ ਵੀ ਕੁਝ ਨਹੀਂ ਵਿਗਾੜ ਸਕਦੀ। 5 ਦਿਨਾਂ ਤਸੀਆਂ ਤੋਂ ਬਾਅਦ ਅਖੀਰ ਵਾਲੀ ਰਾਤ ਬੜੀ ਦਰਦਨਾਕ ਸੀ, ਜਿਹੜੀ ਜਿਸ ਦਿਨ ਮਹਾਰਾਜ ਸਵੇਰੇ ਸ਼ਹੀਦ ਹੁੰਦੇ ਆ ਤੁਸੀਂ ਭਾਈ ਸੁਣ ਜਾਓਗੇ, ਡੇਰਾ ਸਾਹਿਬ ਉਦੋਂ ਰਾਵੀ ਬਿਲਕੁਲ ਨੇੜੇ ਵਗਦੀ ਸੀ। ਹਜ਼ੂਰ ਸੱਚੇ ਪਾਤਸ਼ਾਹ ਦੀ ਉਹ ਰਾਤ ਭਾਈ ਸਾਹਿਬ ਨੇ ਇਹ ਸ਼ਬਦ ਵਰਤਿਆ, ਗੁਰ ਉਪਦੇਸ਼ ਨਾ ਵਿਸਰੈ ਬਾਬੀਏ ਜੂੰ ਆਖ ਵਿਖਾਣੀ। ਸਾਰੀ ਰਾਤ ਗੁਰੂ ਅਰਜਨ ਦੇਵ ਬੋਲਦੇ ਰਹੇ, ਸਿੱਖਾਂ ਨੂੰ ਉਪਦੇਸ਼ ਦੇ ਕੇ, 5 ਸਿੱਖ ਨਾਲ ਸਨ, ਸਾਰੀ ਰਾਤ ਪਪੀਏ ਦੀ ਤਰ੍ਹਾਂ ਰੱਬ ਨੂੰ ਪੁਕਾਰਿਆ। ਗੁਰੂ ਅਰਜਨ ਦੇਵ ਸ਼ਹੀਦ ਹੋ ਗਏ। ਗੁਰੂ ਹਰਗੋਬਿੰਦ ਸਾਹਿਬ, ਇੱਥੇ ਫਿਰ ਇੱਕ ਨਵੀਂ ਗੱਲ ਸ਼ੁਰੂ ਹੋਈ, ਪਰ ਇਹ ਚੱਲਣੀ ਸੀ, ਇਹਨੂੰ ਰੋਕ ਨਹੀਂ ਸੀ ਕੋਈ ਸਕਦਾ। ਸ਼ਹਾਦਤ ਤੋਂ ਬਾਅਦ ਬਾਬਾ ਬੁੱਢਾ ਸਾਹਿਬ ਜੀ ਨੂੰ ਕਿਹਾ ਸੇਲੀ ਟੋਪੀ ਅੰਦਰ ਰੱਖ ਦਿਓ, ਟੋਪੀ ਦੇ ਉੱਤੇ ਸੇਲੀ ਆ ਜਿਹੜੀ ਮਾਲਾ ਪਾਈ ਹੁੰਦੀ ਹੈ ਨਾ ਜੀ, ਗੱਲ 'ਚ ਵੀ ਉਹਨੂੰ ਸੇਲੀ ਕਹਿੰਦੇ ਆ, ਇਹਨੂੰ ਅੰਦਰ ਰੱਖ ਦਿਓ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੂੰ ਗੁਰਿਆਈ ਤਿਲਕ ਦਿੱਤਾ, 2 ਕਿਰਪਾਨਾਂ ਪਵਾਈਆਂ ਗਈਆਂ ਹਜ਼ੂਰ ਨੂੰ, ਇੱਕ ਮੀਰੀ ਦੀ ਪਵਾਈ, ਇੱਕ ਪੀਰੀ ਦੀ। ਅਤੇ ਮੈਂ ਇੱਕ ਦਿਨ ਬੇਨਤੀ ਕੀਤੀ, ਮੈਂ ਕਿਰਪਾਨਾਂ ਲਫ਼ਜ਼ ਵਰਤਿਆ, ਢਾਡੀਆਂ ਨੇ ਵਰਤਿਆ ਸੀ, 2 ਤਲਵਾਰਾਂ ਬੱਧੀਆਂ, ਕਿਰਪਾਨ ਤਾਂ ਗਾਤਰੇ 'ਚ ਪੈਣੀ, ਬੰਨ੍ਹਦੇ ਥੋੜ੍ਹਾ ਵਾ,
ਬੱਦੀਆਂ ਦੇ ਅਰਥ ਬੜੇ ਡੂੰਘੇ ਆ। ਜਿਹਦੇ ਕੋਲ ਪੀਰੀ ਸੀ ਉਹ ਮੀਰੀ ਦੇ ਨੇੜੇ ਨਹੀਂ ਸੀ ਜਾਂਦਾ, ਜਿਹਦੇ ਕੋਲ ਮੀਰੀ ਸੀ ਉਹਨੂੰ ਪੀਰੀ ਦਾ ਕੋਈ ਨਹੀਂ ਸੀ ਪਤਾ। ਗੁਰੂ ਨੇ ਸੰਤ ਸਿਪਾਹੀ ਭਗਤੀ ਤੇ ਸ਼ਕਤੀ ਮੀਰੀ ਪੀਰੀ ਦੋਨਾਂ ਬੰਨ ਦਿੱਤੀਆਂ, ਇਕੱਠੀਆਂ ਕਰ ਦਿੱਤੀਆਂ। ਮਹਾਰਾਜ ਤਖ਼ਤ ਤੇ ਬੈਠੇ ਜੀ, ਦਿੱਲੀ ਦੇ ਤਖ਼ਤ ਤੋਂ ਉੱਚਾ ਤਖ਼ਤ ਬਣਿਆ। ਗੁਰੂ ਜੀ ਨੇ ਹੁਕਮਨਾਮੇ ਕੀਤੇ, ਯਾਦ ਰੱਖੋ ਜਿਸ ਦਿਨ ਤਖ਼ਤ ਤੇ ਬੈਠੇ ਉਹ ਤਖ਼ਤ ਕੇਵਲ ਇੱਟਾਂ ਨੇ ਮੇਰੇ ਵੀਰ, ਬੈਠੇ ਆ ਸਾਰੇ ਸ਼੍ਰੋਮਣੀ ਕਮੇਟੀ ਵਾਲੇ ਸਾਰੇ, ਤੁਸੀਂ ਹੱਥ ਜੋੜ ਕੇ ਬੇਨਤੀ, ਇਸ ਤਖ਼ਤ ਦਾ ਕਦੀ ਮਜ਼ਾਕ ਨਾ ਉਡਾਇਓ। ਇਹ ਕੇਵਲ ਇੱਟਾਂ ਨਹੀਂ ਜੇ, ਸਬਰ ਬੜਾ ਰੱਖਦਾ, ਜਿੱਦਣ ਆਪਣੀ ਕਲਾ ਵਰਤਾਏ ਤੇ ਰੋਲ ਕੇ ਰੱਖ ਦਿੰਦਾ ਹੈ। ਇਹ ਇੱਟਾਂ ਨਹੀਂ, ਇਹ ਗੁਰੂ ਕਿਉਂ ਨਹੀਂ ਕਿਸੇ ਮਿਸਤਰੀ ਨੂੰ ਲਾਇਆ? ਇੱਕ ਬਾਬਾ ਬੁੱਢਾ ਜੀ, ਦੂਜੇ ਭਾਈ ਗੁਰਦਾਸ ਸਾਹਿਬ ਜੀ ਤੇ ਤੀਜੇ ਗੁਰੂ ਹਰਗੋਬਿੰਦ ਸਾਹਿਬ ਆਪ ਇੱਟਾਂ ਲਾ ਰਹੇ ਨੇ। ਉਹ ਗੁਰਮੁਖੋ ਜਿਹੜੀਆਂ ਇੱਟਾਂ ਗੁਰੂ ਹਰਗੋਬਿੰਦ ਸਾਹਿਬ ਦੇ ਹੱਥ ਦੀਆਂ ਲੱਗੀਆਂ ਨੇ, ਉਹ ਰਹਿੰਦੀ ਦੁਨੀਆਂ ਤੱਕ ਨੀਵ ਕੋਈ ਪੱਟ ਨਹੀਂ ਸਕਦਾ। ਗੁਰੂ ਹਰਗੋਬਿੰਦ ਸਾਹਿਬ ਤਖ਼ਤ ਤੇ ਬੈਠੇ, ਉਹਨਾਂ ਪਹਿਲੀ ਜਿਹੜੀ ਤਕਰੀਰ ਕੀਤੀ, ਕਹਿਣ ਲੱਗੇ ਮੇਰੇ ਘਰ ਅੱਜ ਤੋਂ ਬਾਅਦ ਸੋਹਣੇ ਘੋੜੇ, ਸੁੰਦਰ ਸੋਹਣੇ ਨੌਜਵਾਨ, ਸ਼ਸਤਰ ਚਾਹੀਦੇ ਨੇ ਮੈਨੂੰ। ਨਾਲ ਕਿਹਾ ਇਹ ਗਿਣਤੀ ਮਤ ਕਰਿਓ ਵੀ ਤੁਸੀਂ ਥੋੜੇ ਹੋ ਹਕੂਮਤ ਕਈ ਸਾਲਾਂ ਦੀ। ਪਾਣੀ ਦੇ ਚਸ਼ਮੇ ਜਦੋਂ ਨਿਕਲਦੇ ਨੇ, ਪਹਾੜ ਨੂੰ ਵੀ ਪਾੜ ਕੇ ਆਪਣੇ ਰਾਹ ਬਣਾ ਲੈਂਦੇ ਆ। ਇੱਕ ਨਿੱਕੀ ਜੀ ਚੰਗਿਆੜੀ ਜੰਗਲਾਂ ਦੇ ਜੰਗਲ ਫੂਕ ਦਿੰਦੀ ਏ। ਤੁਸੀਂ ਤਾਂ ਮਰਦ ਹੋਏ ਜਿਨ੍ਹਾਂ ਦੇ ਕਲੇਜੇ ਨੂੰ ਕੁਝ ਦਿਨ ਪਹਿਲਾਂ ਜੇ ਤੱਤੀ ਤਵੀ ਤੇ ਭੁੰਨਿਆ ਹੈ, ਤੁਸੀਂ ਚੱਲੋ। ਕਹਿੰਦੇ ਨੇ 500 ਸਿੱਖੀ 300 ਕਹਿੰਦੇ ਆ ਨਾ, ਸੈਂਕੜੇ ਦੀ ਗਿਣਤੀ ਸਿੱਖ ਦੀਵਾਨ ਚ ਉੱਠ ਕੇ ਖੜੇ ਹੋ ਗਏ। ਕਹਿਣ ਲੱਗੇ ਸਤਿਗੁਰੂ ਦੋ ਵੇਲੇ ਦੀ ਰੋਟੀ ਦੇ ਦੀ, 6 ਮਹੀਨਿਆਂ ਬਾਅਦ ਬਸਤਰ ਦੇ ਦੀ, ਅੱਜ ਤੋਂ ਬਾਅਦ ਘਰ ਨਹੀਂ ਜਾਣਾ, ਕੁਛ ਨਹੀਂ ਮੰਗਿਆ। ਹੁਣੇ ਭਾਈ ਸਾਹਿਬ ਕਹਿ ਰਹੇ ਗੁਰੂ ਹਰਗੋਬਿੰਦ ਸਾਹਿਬ ਨੇ ਚਾਰ ਜੰਗ, ਪੰਜ ਕਹੋ, ਭਲਾਈ ਸਾਹਿਬ ਵੀ ਫਗਵਾੜੇ ਦੇ ਨੇੜੇ, ਉੱਥੇ ਸੰਗਤ ਨੂੰ ਪਤਾ ਹੋਣਾ ਮਹਾਰਾਜ ਭਲਾਈ ਸਾਹਿਬ ਵੀ ਲੜੇ ਆ ਫਗਵਾੜੇ ਨੇੜੇ, ਪਰ ਮੇਨ ਚਾਰ ਨੇ ਗੁਰੂ ਹਰਗੋਬਿੰਦ ਸਾਹਿਬ। ਇੱਕ ਮੇਰੀ ਹੋਰ ਗੱਲ ਧਿਆਨ ਨਾਲ ਸੁਣਿਓ, ਸਿਰਫ ਉਹਨਾਂ ਨੇ ਕਿਰਪਾਨ ਮੀਰੀ ਦੀ ਚਲਾਈ, ਕਦੀ ਪੀਰੀ ਵਾਲੀ ਤਲਵਾਰ ਨਹੀਂ ਸੀ ਕੱਢੀ। ਹੁਣ ਅਗਲੀ ਗੱਲ ਮੈਂ ਤੁਹਾਨੂੰ ਹੋਰ ਬੇਨਤੀ ਕਰਨੀ, ਉਸ ਸਤਿਗੁਰੂ ਦਾ ਜਿਹੜਾ ਜਿਸਮ ਸੀ ਸਰੂ, ਗੁਰਭਾਰੀ ਸਨ ਨਾ, 3 ਘੰਟੇ 2.5 ਘੰਟੇ ਤੋਂ ਬਾਅਦ ਕੋਈ ਘੋੜਾ ਮਾਰੇ ਨੂੰ ਅਸਵਾਰੀ ਨਹੀਂ ਕਰ ਸਕਦਾ। ਮਹਾਰਾਜ ਦਾ ਤਾਂ ਚੋਲਾ ਹੀ ਇੰਨਾ ਲੰਮੇਰਾ ਹੈ। ਪਰ ਇੱਕ ਮੈਂ ਤੁਹਾਨੂੰ ਬੇਨਤੀ ਕਰਾਂ, ਕਰਤਾਰਪੁਰ ਦੀ ਜੰਗ ਹੋ ਰਹੀ ਹੈ, ਗੁਰੂ ਜੰਗ ਵਿੱਚ ਵੀ ਗੁਰਪ੍ਰਸਾਦ ਵਰਤਾਉਂਦੇ ਨੇ। ਪੈਂਦੇ ਨੂੰ ਕਿਹਾ 3 ਵਾਰ ਕਰ, ਉਹਨੇ ਕੀਤੇ। ਅਖੀਰ ਤੇ ਉਹ ਘੋੜੇ ਥੱਲੇ ਵੜਨ ਲੱਗਾ, ਕਿਉਂਕਿ ਉਹ ਵੀ ਇੰਨਾ ਜਵਾਨ ਸੀ, ਘੋੜੇ ਥੱਲੇ ਵੜਨ ਲੱਗਾ, ਸਤਿਗੁਰਾਂ ਨੇ ਸਿਰ 'ਚ ਢਾਲ ਮਾਰੀ, ਥੱਲੇ ਡਿੱਗ ਪਿਆ। ਹੁਣ ਇਹ ਗੱਲ ਨੂੰ ਧਿਆਨ ਨਾਲ ਲਿਆ ਜੇ, ਸਿਰ ਉਹਦਾ ਖੁੱਲ ਗਿਆ, ਖੂਨ ਨਾਲ ਉਹਦਾ ਸਾਰੀ ਖੋਪੜੀ ਖੋਲ ਦਿੱਤੀ, ਖੂਨ ਨਾਲ ਭਿੱਜਾ ਪਿਆ। ਗੁਰੂ ਹਰਗੋਬਿੰਦ ਸਾਹਿਬ ਥੱਲੇ ਉੱਤਰ ਕੇ ਨਾ, ਮੂੰਹ ਦੇ ਉੱਤੇ ਧੁੱਪ ਪੈ ਰਹੀ ਸੀ, ਢਾਲ ਨਾਲ ਛਾਂ ਕਰ ਦਿੱਤੇ। ਇਹ ਸਾਡੇ ਵਾਂਗੂ ਥੋੜ੍ਹਾ ਵੀ ਜੇ ਕਹਿੰਦੇ ਮਹਾਰਾਜ ਦੀ ਤੁਹਾਡੀ ਕਿਰਪਾ ਜੀ, ਤੁਹਾਡਾ ਸਭ ਕੁਝ, ਅਗਲਾ ਮਰਨ ਕਿਨਾਰੇ ਪਿਆ, ਉਹ ਬਟਰਿੰਗ ਨਹੀਂ ਕਰੇਗਾ, ਉਹਨੂੰ ਸਾਹਮਣੇ ਮੌਤ ਦਿਸ ਰਹੀ ਏ। ਜਦੋਂ ਹਜ਼ੂਰ ਨੇ ਉੱਤੇ ਢਾਲ ਦੀ ਛਾਂ ਕੀਤੀ, ਉਹ ਰੋ ਪਿਆ, ਹਜ਼ੂਰ ਦੇ ਨੇਤਰ ਨਮ ਹੋ ਗਏ, ਉਹ ਹੱਥ ਜੋੜਨ ਲੱਗਾ, ਬੁੱਲ ਕੰਬਦੇ ਨੇ। ਸਤਿਗੁਰੂ ਕਹਿੰਦੇ ਨੇ ਪੈਂਦੇ ਆ, ਖੁਦਾ ਨੂੰ ਯਾਦ ਕਰ, ਕਲਮਾ ਪੜ੍ਹ, ਤੈਨੂੰ ਰੱਬ ਦੇ ਘਰ 'ਚ ਥਾਂ ਮਿਲੇਗੀ। ਇਹ ਨਹੀਂ ਕਿਹਾ ਸੁਖਮਣੀ ਪੜ੍ਹ, ਇਹ ਗੱਲ ਸਿੱਖੋ, ਧਿਆਨ ਨਾਲ ਸੁਣਿਓ। ਕਹਿਣ ਲੱਗੇ ਕਲਮਾ ਪੜ੍ਹ। ਹੁਣ ਉਹ ਡਿੱਗਦੇ ਹੋਏ ਨੂੰ ਅਖੀਰਲੇ ਸਮੇਂ ਕੀ ਬਖਸ਼ਿਸ਼ ਦਿੱਤੀ? ਉਹਦੇ ਅਖੀਰਲੇ ਸ਼ਬਦ ਸਨ, ਕਿਹੜਾ ਕਲਮਾ ਪੜ੍ਹਾਂ ਮੇਰੇ ਦਾਤਿਆ, ਤੇਰੀ ਢਾਲ ਹੀ ਮੇਰਾ ਕਲਮਾ ਬਣ ਗਈ। ਉਸ ਢਾਲ 'ਚ ਕਿਹੜੀ ਪ੍ਰਸਾਦ ਵਰਤੀ? ਕਿਉਂਕਿ ਮੈਂ ਕਿਹਾ ਉਹ ਫੋਕੀ ਗੱਲ ਨਹੀਂ ਕਰ ਸਕਦਾ, ਮਰ ਰਿਹਾ, ਸਿਰ ਉਹਦਾ ਖੁੱਲਿਆ ਹੋਇਆ। ਉਹਨੇ ਕਿਹਾ ਨਹੀਂ, ਤੁਹਾਡੀ ਨਜ਼ਰ ਤੇ ਤੁਹਾਡੀ ਢਾਲ ਹੀ ਮੇਰਾ ਕਲਮਾ ਬਣ ਗਈ ਹੈ। ਮੈਂ ਆਪ ਨੂੰ ਬੇਨਤੀ ਕਰਾਂ, ਗੁਰੂ ਹਰਗੋਬਿੰਦ ਸਾਹਿਬ ਨੇ ਪਰਿਵਾਰ ਦੀ ਲੜਾਈ 'ਚ ਨਹੀਂ ਪਏ। ਯਾਦ ਰੱਖਿਓ, ਮੈਨੂੰ ਸਿੱਖੋ, ਤੁਹਾਨੂੰ ਹੱਥ ਜੋੜ ਕੇ ਬੇਨਤੀ, ਆਹ ਸਾਲ ਬੜੇ ਖਤਰਨਾਕ ਨੇ ਅਗਲੇ, ਜੇ ਤੁਸੀਂ ਇੱਕ ਨਾ ਹੋਏ, ਇੱਕ ਇੱਕ ਨੂੰ ਮਾਰਨਗੇ। ਇਹ ਗੱਲ ਲੀਡਰ ਸਾਹਿਬ ਬੈਠੇ ਆ, ਹਾਂ ਮੈਨੂੰ ਛੱਡ ਕੇ ਬੰਦਾ ਥੋੜ੍ਹਾ ਜਿਹਾ ਸੋਚੇ ਇਸ ਗੱਲ ਨੂੰ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਕਿਤੇ ਵਧੀਕੀ ਨਹੀਂ ਕੀਤੀ, ਆਪ ਨੇ 4 ਜੰਗਾਂ ਜਿੱਤੀਆਂ, ਪਰ ਘਰੇਲੂ ਲੜਾਈ 'ਚ ਨਹੀਂ ਪਏ। ਸੱਕੇ ਪੋਤਰੇ ਨੇ ਵਿਰੋਧ ਕੀਤਾ, ਧੀਰਮਲ ਨੇ, ਮਾਰੇ ਕਰਤਾਰਪੁਰ ਛੱਡ ਕੇ ਕੀਰਤਪੁਰ ਆ ਗਏ, ਉਹਨੂੰ ਫੜਕਾ ਨਹੀਂ ਸੁਣ ਸਕਦੇ, ਮੈਨੂੰ ਬਖਸ਼ ਦਿਆ ਜੀ, ਗੁਰੂ ਸੰਤਾਨਕ ਹੈ।
नहीं परिवार की लड़ाई च नहीं पैना। इस गल फिर सुनियो 1636 तो लैके 1699 तक दरबार साहब मीणिया का कब्जा रहा है। चलो कब्जा लफ्ज कहिंदे मैनूं दुख लगता है, उन्हां प्रबंध रहा है। गुरु नहीं सिंह चाहते जिस बादशाह नाल टक्कर लेनी घरेलू लड़ाई नुकसान करेगी। महाराज जा नहीं सकते गुरु हरगोबिंद साहब। भाई मनी सिंह जदों जांदे आ फिर सब कोई बंद है। गुरु हर राय साहब गुरता गद्दी ते आए, इधर 2200 घोड़सवार नाल रहिंदा पर कहिंदे जंग कोई नहीं लड़नी, पोते नूं गद्दी दे दित्ती, पुत्तर कोल है। गुरु हर राय साहब उन्होंने कोई जंग नहीं लड़ी, इस तरह शस्त्रधारी सन। उन्होंने वड्डे पुत्र ने सिर्फ मौखिक शब्द वरत्या, बदलिया मुसलमान की थां बईमान किया। हजूर ने कहा ना, अज साडा हाल की लगा मात्रा कट्टी जाने। हाँ जी सब नूं पता है, याद रखो तुसी अज की पंजाबी बोलो पर गुरु ग्रंथ साहब नूं अज की पंजाबी च ना ढालो। गुरु ग्रंथ साहब नूं उस तरह रहन दिओ जिस बोली विच गुरु ग्रंथ साहब लिखा गया है। कल नूं साडे बच्चियां दी 60 साल बाद फिर बोली बदल जानी है, फिर बदलोगे? इस विच 15 भाषावां गुरदेव ने वरतियां ने। असे मैं इत्थे बोलने जो तुसी माझे दे लोक जां आपां इधर दे कहिंदे आ फलाणा बंदा है गल आंदा सी, आंदा मतलब कहिंदा है, ते तुसी उधर पाकिस्तान फलाणा है गल कहंद आंदा सी। हुण ओह बिंदी नहीं लांदे, ओह आधा ही कहिंदे आ, उहनां धक्का थोड़ा कर सकने। उहने सिर्फ जबान नाल बदलिया। गुरु ने कहा नहीं, 5 साल दे पुत्तर नूं गद्दी नशीन बना दिता। गुरु हरकिशन साहब ने 5 साल की उम्र, 1656 च आगमन होया, 1661 च गद्दी ते विराजमान होए, ते नाल क्या वाह लगदी दिल्ली नहीं जाना, मलेश नूं दर्शन नहीं देने। गुरु हरकिशन साहब गए, जो साडी पुरानी तवारी कहिंदी आ दियोनिक, मैनूं पता विद्वान सुन रहे होणगे, उन्हां कहिणा नूं पता नहीं, मैनूं पता उन्हां लिखिया जी औरंगजेब नूं मिले, पर नहीं, गुरु हरकिशन साहब सच्चे पातशाह जी ने दिल्ली एक फैसला किया। मैं पिछले दिन कहा भाई साहब पीरी च ते मीरी च गुरु घर च कोई दखल ना दे, इहनूं इह मैं फिर बेनती करांगा, कोई हकूमत होवे मुगलां दी होवे अंग्रेजां दी होवे अज दी कोई होवे, किसे मैं इक नां लैके नहीं, गुरुद्वारे विच दखल ना दिया जे, क्योंकि गुरु की कला किसे दा पीरी विच दखल बर्दाश्त नहीं करदी। एक उदाहरण है, महाराज गुरु हरकृष्ण साहब 1664 नूं दिल्ली च ने, भरा भी दिल्ली च है, राम राय पूरी तैयारी कर रहे। उस वक्त मैं एक बार कहा सी भी बादशाह नूं राजे जिहड़े सन बहुत हुंदे सन, बादशाह इक सी, राजे नूं दसना पैंदा सी मेरे तो बाद गद्दी नशीन कौन होवेगा, मेरा आ पुत्तर होवेगा, ते जे उस पुत्तर नूं ना गद्दी मिले राजे की मौत तो बाद, ते बादशाह दखल दे के गद्दी दवांदा सी कि तू मेरे मतहत है इनू गद्दी दियो। राम राय ने खिमा करे, उस तो पहला पिरथिए ने भी धीरमल ने भी, राम राय जोर ला रहा हुकूमत दखल देवे कि इस गद्दी का वारस मैं हाँ, मैं गुरु हर राय साहब का वड्डा बेटा, जे नहीं उन्हें दिती एदा वड्डा भरा। गुरु हरकृष्ण साहब ने भरा दे कोल हुंदिया अपने दादे दे भरा वल इशारा करके गया, बाबा बसे ग्राम बकाले, साड़ी पीरी च हुकूमत नहीं दखल दे सकती, समझ गया ना, भरा नूं नहीं, भरा जोर हुकूमत तो लै रहा। धन गुरु तेग बहादुर सच्चे पातशाह गुरता गद्दी ते विराजमान होए, जिन्हां दे परिवार नूं असीं अज नतमस्तक हुंदे पए। गुरु तेग बहादुर साहब 45 साल की उम्र सी जिदन घर पुत्र का जन्म होया, 54 साल की उम्र सी गुरु तेग बहादुर साहब की जदों शहीद हुंदे आ। मात गुजरी जी की कलम अर्ज की 42-43 साल उम्र सी जदों घर पुत्र का जन्म होया। मैं 42 साल शब्द वरते सन, गुरु तेग बहादुर बहुत घट बोलते सन। गुरमुखो साढ़े एक प्रचारक सन ज्ञानी मान सिंह जी चौहर, सुनिया होना टेपा ची कई, वह कहिंदे सन जदों गुरु तेग बहादुर साहब तुहाडी बाणी पढ़ना वा तो कदी कदी मन नूं पुछना, कदी खिड़खड़ा के हसे भी सो, कदी चिंचलता ही नेड़े नहीं गई, बैराग विच ने, बंदगी विच ने,
ਭੋਰੇ ਚ ਬੈਠੇ ਆ, ਇਬਾਦਤ ਕੀਤੀ ਹੈ, ਪਰ ਮੈਂ ਫਿਰ ਬੇਨਤੀ ਕਰਾਂ, ਇਹ ਭੋਰਾ ਲੋਕਾਂ ਦੀ ਮਾਇਆ ਇਕੱਠੀ ਕਰਨ ਵਾਲਾ ਨਹੀਂ, ਇਹ ਭੋਰੇ ਦੀ ਬੰਦਗੀ ਇਸੇ ਨੇ ਲਾਲ ਕਿਲੇ ਨੂੰ ਕੰਬਾ ਕੇ ਰੱਖਣਾ ਸੀ। ਇਬਾਦਤ ਤੋਂ ਬਿਨਾਂ ਸ਼ਹਾਦਤ ਨਹੀਂ ਮਿਲਦੀ। ਮਰਨਾ ਆਮ ਕੋਈ ਮਾਰਦਾ, ਗੱਲ ਵੱਖਰੀ। ਗੁਰੂ ਤੇਗ ਬਹਾਦਰ ਸਾਹਿਬ ਨੇ ਅਨੰਦਪੁਰ ਸਾਹਿਬ ਵਸਾਇਆ, ਪਟਨੇ ਤੋਂ ਪੂਰਬ ਤੋਂ ਵਾਪਸ ਆਏ, ਇੱਥੇ ਕਸ਼ਮੀਰ ਦੇ ਪੰਡਿਤ ਆਏ, ਉਹਨਾਂ ਨੇ ਫਰਿਆਦ ਕੀਤੀ। ਗੁਰੂ ਤੇਗ ਬਹਾਦਰ ਸਾਹਿਬ ਗਏ, ਹੁਣੇ ਸਿੰਘ ਸਾਹਿਬ ਕਹਿ ਕੇ ਗਏ ਕਿ ਉਹਨਾਂ ਇਹ ਥੋੜ੍ਹਾ ਕਿਹਾ ਸੀ ਸਿੱਖ ਖਤਮ ਕਰ ਦਿਓ, ਉਹਨਾਂ ਕਸ਼ਮੀਰ ਚੁਣਿਆ। ਤੇ ਗੁਰੂ ਤੇਗ ਬਹਾਦਰ ਸਾਹਿਬ ਆਪਣਾ ਸੀਨਾ ਡਾਹ ਕੇ ਖਲੋ ਗਏ, ਕਹਿਣ ਲੱਗੇ ਜਦ ਤੁਸੀਂ ਕਹਿ ਦਿਓ ਕਿ ਸਾਡਾ ਆਗੂ ਸਾਡਾ ਰਾਹਬਰ ਅਨੰਦਪੁਰ ਸਾਹਿਬ ਵਾਲਾ ਸਾਡਾ ਗੁਰੂ ਹੈ, ਸਵਾਦ ਆ ਗਿਆ ਆਗੂ ਬੰਦਾ। ਆਗੂ ਨੇ ਸਿਰ ਦੇ ਦਿੱਤਾ ਪਰ ਸਿਰ ਨਹੀਂ ਦਿੱਤਾ, ਉਹਨਾਂ ਕਹਿ ਦਿੱਤਾ। ਪਰ ਇਹ ਵੀ ਮੈਂ ਬੇਨਤੀ ਕਰਾਂਗਾ, ਇਹਦੇ ਇਹਨੂੰ ਮਜ਼ਾਕ ਜੀ ਨਹੀਂ ਜਾਣਾ, ਕਿਰਪਾ ਰਾਮ ਆਇਆ ਜੀ ਪੰਡਤਾਂ ਮਰਵਾ ਦਿੱਤਾ ਜੀ, ਕਿਰਪਾ ਰਾਮ ਦੱਤ ਤੇ ਇੱਕ ਨਾਲ ਹੋਰ ਦੱਤ, ਦੋ ਬ੍ਰਾਹਮਣ ਅੰਮ੍ਰਿਤ ਛਕ ਕੇ ਸਿੰਘ ਸਜੇ, ਦੋਨੋਂ ਚਮਕੌਰ ਸ਼ਹੀਦ ਹੋਏ ਆ। ਭਾਈ ਕਿਰਪਾ ਸਿੰਘ ਜੀ ਦੱਤ ਸ਼ਹੀਦ ਹੋਏ ਆ ਚਮਕੌਰ ਸਾਹਿਬ। ਹਜ਼ੂਰ ਦਿੱਲੀ ਗਏ ਆ, ਮੈਂ ਬੇਨਤੀ ਕਰਾਂ, 9 ਸਾਲ ਦੀ ਉਮਰ ਗੁਰੂ ਗੋਬਿੰਦ ਰਾਏ ਜੀ ਦੀ, ਮੈਂ ਕੱਲ੍ਹ ਵੀ ਕਿਹਾ ਮਾਂ ਗੁਜਰੀ ਤੇਰੇ ਚਰਨਾਂ ਨੂੰ ਬਸ ਅਸੀਂ ਮੱਥਾ ਟੇਕ ਸਕਦੇ ਹਾਂ, ਕਦੀ ਪਤੀ ਦਾ ਸੀਸ ਆਇਆ ਤੇ 9 ਸਾਲ ਦਾ ਤੇਰਾ ਪੁੱਤਰ ਕੋਲ ਸੀ, ਅੱਜ ਪੁੱਤਰ ਪਤਾ ਨਹੀਂ ਕਿੱਥੇ ਵੀ, ਅੱਜ 7 ਸਾਲ ਤੇ 9 ਸਾਲ ਦੇ ਪੋਤੇ ਕੋਲ ਨੇ। ਸਤਿਗੁਰੂ ਗੁਰੂ ਤੇਗ ਬਹਾਦਰ, ਕੱਲ ਇਹਦਾ ਮੈਂ ਜ਼ਿਕਰ ਕੀਤਾ, ਉਹਨਾਂ ਸ਼ਹਾਦਤ ਦਾ ਜਾਮ ਪੀਤਾ, ਕਿਉਂ ਲਿਆ ਇਹ ਪ੍ਰਕਰਨ। ਸਾਹਿਬਜ਼ਾਦੇ ਸ਼ਹੀਦ ਹੁੰਦੇ ਆ, ਮੈਂ ਅੱਜ ਅਰਜ਼ ਕਰਨੀ, ਤੇ ਸਾਡੇ ਗੁਰੂਦੇਵ ਦੇ ਦਰਬਾਰੀ ਕਵੀ ਸੈਨਾਪਤ ਜੀ ਕਹਿੰਦੇ ਆ, ਕਹਿਣ ਲੱਗੇ ਕਿ ਧੰਨ ਧੰਨ ਗੁਰਦੇਵ ਸੁੱਤ, ਤਨ ਕੋ ਲੋਭ ਨਾ ਕੀਨ, ਕਿ ਗੁਰੂ ਤੇਗ ਬਹਾਦਰ ਸਾਹਿਬ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਜਿਹੜੇ ਨੇ ਧੰਤਾ ਯੋਗ ਨੇ, ਕਿ ਜਿਨ੍ਹਾਂ ਨੇ ਧੰਨ ਤਨ ਦੀ ਕੋਈ ਪਰਵਾਹ ਨਹੀਂ ਕੀਤੀ। ਕਹਿੰਦੇ ਨੇ ਉਸ ਮਾਟੀ ਇਸ ਤਰ੍ਹਾਂ ਸ਼ਹਾਦਤ ਪ੍ਰਾਪਤ ਕੀਤੀ ਜਿਵੇਂ ਉਹਨਾਂ ਦੇ ਦਾਦੇ ਨੇ ਪ੍ਰਾਪਤ ਕੀਤੀ ਹੈ। ਇਸ ਨੁਕਤੇ ਨੂੰ ਮੇਰੀ ਬੇਨਤੀ ਹੈ, ਧਿਆਨ ਨਾਲ ਸੁਣਿਓ। ਦਾਦੇ ਸੋ ਜਸਲੀਨ, ਦਾਦੇ ਸੋ ਜਸਲੀਨ ਦਾ ਮਤਲਬ ਕੀ ਹੈ? ਗੱਲ ਸੈਨਾਪਤੀ ਇੱਕ ਗੱਲ ਇੱਕ ਤੁਕ ਚ ਕਹਿ ਗਏ ਕਿ ਦਾਦੇ ਦੀ ਤਰ੍ਹਾਂ, ਇਹਦਾ ਮਤਲਬ ਕਿ ਉਮਰਾਂ ਛੋਟੀਆਂ ਨੇ, ਕੱਦ ਛੋਟੇ ਨੇ, ਸੁਰਤ ਉਹਨਾਂ ਦੀ ਆਪਣੇ ਦਾਦੇ ਵਰਗੀ ਬਲਵਾਨ ਕਹਿ। ਜੇ ਦਾਦਾ ਚੌਂਕ ਚ ਨਹੀਂ ਡੋਲਿਆ ਤੇ ਚੇਤੇ ਰੱਖੋ ਕਚਹਿਰੀ ਚ ਗੁਰੂ ਤੇਗ ਬਹਾਦਰ ਦੇ ਪੋਤੇ ਵੀ ਨਹੀਂ ਡੋਲੇ। ਉਹਨਾਂ ਮੈਂ ਜਦੋਂ ਪੜ੍ਹਿਆ ਵਾਰ ਵਾਰ, ਦਾਦੇ ਸੋ ਧਰਮ ਰਾਹ ਕਲ ਮੋਹ ਗਏ, ਦਾਦੇ ਸਿਉਂ ਜਸਲੀਨ, ਦਾਦੇ ਦੀ ਤਰ੍ਹਾਂ, ਮੈਨੂੰ ਵਾਰ ਵਾਰ ਰੁਕਣਾ ਪਿਆ। ਇਹਦਾ ਮਤਲਬ ਦਾਦੇ ਨੇ ਧਰਮ ਖੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਇੱਕ ਬਚਨ ਕਿਹਾ, ਤਿਲਕ ਜੰਯੂ ਰਾਖਾ ਪ੍ਰਭਤਾ ਕਾ ਕੀਨੋ, ਵੱਡੋ ਕੱਲੂ ਮੈਂ ਸਾਕਾ ਸਾਧਨ ਖੇਤ, ਇਤੀ ਜਿਨ ਕਰੀ ਸੀਸ ਦੀਆ ਪਰ ਸੀ ਨਾ ਉਚਰੀ। ਜੇ ਦਾਦੇ ਨੇ ਸੀ ਨਹੀਂ ਉਚਰੀ ਤੇ ਯਾਦ ਰੱਖਿਓ, ਬਾਬਾ ਫਤਿਹ ਸਿੰਘ ਦੀਆਂ ਲੱਤਾਂ ਖਿਲਦੀਆਂ ਪਰ ਜ਼ਬਾਨ ਤੋਂ ਸੀ ਨਹੀਂ ਨਿਕਲੀ। ਵੱਡੀ ਵੱਡੀ ਗੱਲ ਕਰ ਗਏ, ਕਿਉਂਕਿ ਉਹ ਗੁਰੂ ਜੀ ਦੇ ਦਰਬਾਰੀ ਕਵੀ ਨੇ। ਤੇ ਇਸ ਸਾਕੇ ਤੋਂ ਕੋਈ ਸਾਲ ਬਾਅਦ, 8-10 ਸਾਲ ਬਾਅਦ ਉਹ ਹਿਸਟਰੀ ਲਿਖ ਰਹੇ ਨੇ ਕਿ ਦਾਦੇ ਦੀ ਤਰ੍ਹਾਂ। ਇਹਦਾ ਮਤਲਬ ਉੱਥੇ ਚਸ਼ਮਦੀਦ ਗਵਾਹ ਲੋਕ ਵੇਖਣ ਵਾਲੇ ਨੇ ਜਿਨ੍ਹਾਂ ਦੱਸਿਆ ਵੀ ਇਸ ਤਰ੍ਹਾਂ ਸ਼ਹੀਦ ਹੋਏ ਜਿਵੇਂ ਇਹਨਾਂ ਦਾ ਦਾਦਾ ਸ਼ਹੀਦ ਹੋਇਆ ਸੀ। ਹੁਣ ਉਸ ਅਡੋਲਤਾ ਨੂੰ ਬਾਣੀ 'ਚ ਦੇਖੀਏ। ਥੋੜ੍ਹਾ ਜਿਹਾ ਮੈਂ ਆਪ ਨੂੰ ਬੇਨਤੀ ਕਰਾਂਗਾ ਇਤਿਹਾਸ ਵੱਲ, ਕਿਉਂਕਿ ਇਸ ਇਤਿਹਾਸ ਨੂੰ ਸੁਣਾਉਂਦਿਆਂ ਜਿੰਨੀ ਵਾਰੀ ਮਰਜ਼ੀ ਸੁਣਾ ਦਿਓ, ਐਤਕੀ ਮੈਂ ਭਾਈ ਸਾਹਿਬ ਦੀ ਸਲਾਹ ਨਾਲ ਹੀ ਜੀ ਥੋੜ੍ਹਾ ਜਿਹਾ ਗੁਰਬਾਣੀ ਦਾ ਪੱਖ ਰੱਖਿਆ, ਅਤੇ ਮੇਰੀ ਇੱਛਾ ਹੈ ਕਿ ਗੁਰਬਾਣੀ ਦੀ ਗੱਲ ਆਪਾਂ ਹੋਰ ਵੱਧ ਤੋਂ ਵੱਧ ਕਰੀਏ। ਪਰ ਇਹ ਇਤਿਹਾਸ ਕਦੀ ਫਿੱਕਾ ਨਹੀਂ ਹੋਣਾ, ਇਹਨੂੰ ਸਾਰਾ ਦਿਨ ਇੱਥੇ ਸੁਣਾਈ ਜੋ ਸੰਗਤ ਨੂੰ, ਸੁਣਾਉਣ ਵਾਲੇ ਦੇ ਵੀ ਨੇਤਰ ਭਿੱਜੀ ਜਾਂਦੇ ਨੇ ਗ੍ਰੰਥੀ ਸਾਹਿਬਾਂ ਦੇ, ਅਤੇ ਸੁਣਨ ਵਾਲਿਆਂ ਦੇ ਵੀ ਭੇਜਦੇ ਆ। 6 ਪੋਹ ਦੀ ਰਾਤ, ਸਤਿਗੁਰੂ ਆਓ ਥੋੜ੍ਹਾ ਜਿਹਾ ਇੱਥੋਂ ਤੱਕ ਪਹੁੰਚੀਏ, ਗੁਰੂ ਕੇ ਲਾਲਾਂ ਦੇ ਨਾਲ ਸੁਰਤ ਕਰਕੇ ਚੁੜੀਏ ਥੋੜ੍ਹਾ ਜਿਹਾ। 6 ਪੋਹ ਦੀ ਰਾਤ ਨੂੰ ਹਜ਼ੂਰ ਨੇ ਫੈਸਲਾ ਜਦੋਂ ਸਿੱਖਾਂ ਨੇ ਕਰ ਲਿਆ ਅਨੰਦਪੁਰ ਸਾਹਿਬ ਤਿਆਗਣਾ, ਸਤਿਗੁਰੂ ਆਪਣੇ ਸਾਰੇ ਪਰਿਵਾਰ ਦੇ ਨਾਲ ਅਨੰਦਪੁਰ ਸਾਹਿਬ ਦੀਆਂ ਇੱਕ ਵਾਰੀ ਗਲੀਆਂ ਵਿੱਚ ਆਪ ਘੁੰਮੇ, ਕਿਉਂਕਿ 29 ਸਾਲ 30 ਸਾਲ ਉਹ ਸ਼ਹਿਰ 'ਚ ਰਹੇ ਆ। ਇੱਕ ਵਾਰੀ ਹਜ਼ੂਰ ਆਪ ਸਾਰੇ ਗਏ,
फिर अपने चारे साहबजादियां नूं माता जी नूं अपने महल जिहड़े सन जिथे गुरु तेग बहादुर साहब दे सीस दा संस्कार होया उत्थे हजूर ने मत्था टेकिया। की अरदास कीती होवेगी, क्योंकि कदी बापू भी आनंदपुर साहब तों निकले ते वापस नहीं आए, सीस आया। हुण गुरु तेग बहादुर साहब दा सारा परिवार निकल लगा, वापस किसे ने एक ने भी आनंदपुर नहीं आउणा। सच्चे जी, किसे वापस कोई गया? माता गुजरी जी गए, महल गए, गुरु गोबिंद सिंह नहीं वापस गए। हजूर ने उस जगह ते मत्था टेकिया। सेवादार नूं भाई गुरबख्श उदासी कहा जाता है जी, उन्हां नूं कहा साढ़े तो बाद इस स्थान ते दीवा बत्ती तुसी करनी है। मेरी हाथ जोड़ के बेनती है, दीवे बत्ती दे अर्थ जोतां नाल ना कर लेना। मैं ये गल क्लीयर कर दिया, मैं ये कोई देवी दियां जोतां नहीं कह रहा। दीवे का संबंध ज्यौंदियां नाल हुंदा है, जिथे शहीद हुंदा उत्थे जोत बलदी हुंदी है। इस तरह है ना जी, भावें साढ़े बंदे अजकल कहता नहीं जी कर्मकांड। मैं तुहानूं एक बेनती करांगा, कुछ चिन्ह हुंदे आ। राम चंदर रावण दे एक लख पूत सवा लख नाती ते रावण कर दिया ना बाती। उन्होंने सोना नहीं लिया, दिया बाती चुक लिया। दिया ना बाती का मतलब ये घर च यदि अंश का दीवा बालन वाला भी कोई नहीं छड़िया। साढ़े पिंड कहते सन जो बच्चे सारे चले जाण किते, बदकिस्मत लोग कहते होंगे सन इस घर का दीवा ही अज बुझ गया है, इनू इस तरह लो ये पूजा है किते। वह बलदा होया दीवा हरिमंदर साहब जाओ, वह भाई मनसा सिंह आप बालन गया, वह पुत्र बालन गया, अगों बालन गया। उन्हें क्या तर के गोलियां खाते रहे दो तीन पीढ़ियां, पर गुरु रामदास की जोत नहीं बजन दी। मेरी हथ जोड़ के बेनती है, खब्बे सज्जन अर्थ करो। उन्हें क्या इतने दीवा बत्ती तुम करो, सेवा करनी तो शहीदा का थान क्या। मैं फिर बेनती करांगा, मैं कल भी क्या आम शहीदा में नहीं, कोई चोरी करदा मर गया तो संस्कार किया साढ़े वड्डे शहीद ने। गुरमुखो याद रखियो, जिथे शहीद का खून डुलिया होवे, संस्कार होया होवे, तुसीं कुछ भी ना करो, उस थां ते नेत्र बंद करके बह जाओ, तुहानूं उत्थी मेहर वरतन लग पैंदी है। सिमरन भी एकाग्रता नाल हुंदा ते शहादत भी एकाग्रता नाल हुंदी है। क्यों कृपा वरदी? जे मन एकाग्र नहीं ते सिमरन नहीं होवेगा, मन भटकेगा। ते गुरमुखो जे अंदर एकाग्र नहीं ते सिर दे उत्ते तलवार नहीं चलाई जा सकती, चलवाई जा सकती। एकाग्रता वाला ही शहीद हुंदा है, क्योंकि उहदा मन खिंडा च नहीं। हजूर ने कहा, भाई गुरबख्श जी ने कहा, साढ़े चलो पुराने ग्रंथ कहने तेन रोज मोर मिलेगी। गुरु जी कह गए, उन्हें कहा महाराज मैं तुहाडे दर्शन करना, रोज रोज दीदार करना। सतगुरां ने चलदिया कहा, तेरे नाल वादा किया जिन्नी देर तक तेरा यह वजूद है शरीर है तेनू रोज दर्शन होणगे। किवें जी? कहन लगे तुसीं सेवा करके अपना दाड़ा देखियो, तुहाडे केसां च मैं दिसांगा। यह इतिहास है जी भाई साहब, ये लिखा हुआ। मैं मेरे दीदार तुहानू इहदे च होणगे। ते मैं इशारा ही कर देंगा, गुरमुखो उस फोटो नू ना भन्नो जिहदे विचों गुरु गोबिंद सिंह ने दिसना है। हजूर सच्चे पातशाह चल पे। छे पो दी रात नू सारा परिवार चलिया। महाराज विचकार साहबजादे ने मात गुजरी जी ने अगे बिठाए एक लाल नू, एक नू पिछे दादी दी लक नूं घुट के पकड़िया बाबा जोरावर सिंह जी ने, बाबा फतेह सिंह अगे बैठे आ। परिवार चलिया आनंदपुरी नूं, आखरी वार विद्या इत्थों होए, सतगुरु कीरतपुर जांदे आ, बाबा सूरजमल दी संतान मिलदी है। इत्थों फिर हजूर वड्डियां दी थां तों लंघदे होए सरसा नदी दे किनारे आ जांदे आ, जिथे अमृत वेले फिर कीर्तन हुंदा है। अमृत वेले हजूर आप कीर्तन करदे आ, परिवार सामने बैठा है। इत्थों फिर परिवार विछोड़ा हुंदा है। परिवार सतगुरां दा तीन हिस्सों च वंडिया गया, मैं कहांगा कई हिस्से बन गए, सिख वंडे गए। मात गुजरी जी छोटे साहबजादे एक पासे ने, वड्डे साहबजादे सतगुरु जी ते पंज प्यारे ते होर सिंह एक पासे ने। माता जी दोनों महल वह भाई मनी सिंह जी नाल ने। तिने सत पो नूं थोड़ी जी एकाग्रता बख्शो, जिहड़े बोल रहे प्लीज चाहे बाहर बोल दिओ, खिमा करियो। उत्थे सत पो नूं
ਕੱਲ ਅਸੀਂ ਕਿਹਾ ਸੀ ਮੈਂ ਪਰਸੋਂ ਸਾਰਾ ਦਿਨ ਗੁਰੂ ਗੋਬਿੰਦ ਸਿੰਘ ਜੰਗ ਕਰਦੇ ਰਹੇ ਸਤਪੋਹ ਨੂੰ ਚਮਕੌਰ ਸਾਹਿਬ ਪਹੁੰਚੇ। ਮੈਂ ਅੱਜ ਕੱਲ੍ਹ ਮੈਨੂੰ ਕਿਸੇ ਕਿਹਾ ਵੀ ਉਹ ਚਲਾਉਂਦੇ ਪਏ ਵੀ ਭਾਈ ਸਾਹਿਬ ਨੇ ਕਿਹਾ 22 ਦਸੰਬਰ ਨੂੰ ਜੀ 27 ਦਸੰਬਰ ਨੂੰ, ਮੈਂ ਕਿਸੇ ਨੂੰ ਨਹੀਂ ਕਿਹਾ। ਮੈਂ ਤਾਂ ਦੋ ਹੀ ਗੱਲਾਂ ਚੇਤੇ ਰੱਖਣਾ, ਮੈਨੂੰ ਦਸੰਬਰ ਦਾ ਕੋਈ ਚੇਤੇ ਨਹੀਂ ਜੇ, ਮੈਂ ਤਾਂ ਦੋ ਹੀ ਰੱਖਣਾ 8 ਪੋਹ ਅਤੇ 13 ਪੋਹ, ਬਸ ਦੇਸੀ ਮਹੀਨਾ ਚੇਤੇ ਰੱਖੋ, ਮੇਰੇ ਹੱਥ ਜੋੜ ਕੇ ਬੇਨਤੀ। ਉਂਝ ਤੁਸੀਂ ਕਹੀ ਜਾਂਦੇ ਹੋ ਪਿਛੋਕੜ ਚੇਤੇ ਰੱਖੋ, ਅਤੇ ਵਿਆਹ ਦੀਆਂ ਚਿੱਠੀਆਂ ਉੱਤੇ ਦੇਸੀ ਮਹੀਨਾ ਲਿਖਦੀ ਕੋਈ ਨਹੀਂ। ਆਪਣੇ ਬਜ਼ੁਰਗਾਂ ਨੂੰ ਪੁੱਛ ਕੇ ਦੇਖਿਓ, ਦੇਸੀ ਮਹੀਨੇ ਦੀ ਤਰੀਕ ਲਿਖਦੇ ਹੁੰਦੇ ਸਨ। ਮੈਂ ਸਿਰਫ ਬੇਨਤੀ ਕਰਾਂਗਾ 8 ਪੋਹ ਅਤੇ 13 ਪੋਹ ਇਹ ਜ਼ਿੰਦਗੀ 'ਤੇ ਚੇਤੇ ਰੱਖੋ। ਇੰਨੀ ਸੇਵਾ ਕਰਨੀ ਆਪਾਂ ਨਾ ਵੀ ਆਹ ਜਿੰਨੇ ਆ ਜੀ, ਆਹ ਦਿੱਤਾ ਤੁਹਾਨੂੰ ਟਰੋਫੀ ਦਿੱਤੀ, ਆਹ ਦਿੱਤਾ, ਮੈਂ ਕਹਿੰਦਾ ਗੁਰਸਿੱਖੋ ਇਹ ਪੂਰੀਆਂ ਤਰੀਕਾਂ ਜਿਹੜੀਆਂ 6 ਪੋਹ ਤੋਂ ਲੈ ਕੇ ਅਤੇ 14 ਪੋਹ ਤੱਕ ਸੰਸਕਾਰ ਤੱਕ ਜਿੱਥੇ ਤੁਸੀਂ ਬੈਠੇ ਹੋ, ਇਹ ਲਿਖ ਕੇ ਕੈਲੰਡਰ ਲੋਕਾਂ ਦੇ ਘਰ 'ਚ ਟੰਗੋ, ਘੱਟੋ ਘੱਟ ਪਤਾ ਹੋਵੇ ਸਾਡੀ ਹਿਸਟਰੀ ਹੈ। 7 ਪੋਹ ਨੂੰ ਹਜ਼ੂਰ ਸੱਚੇ ਪਾਤਸ਼ਾਹ ਚਮਕੌਰ ਸਾਹਿਬ ਪਹੁੰਚਦੇ ਆ, 7 ਪੋਹ ਨੂੰ ਮਾਤਾ ਜੀ ਪੁੰਮੇ ਮਾਸ਼ਕੀ ਦੀ ਝੌਂਪੜੀ 'ਚ ਪਹੁੰਚਦੇ ਆ। ਉਹ ਫਿਰ ਬੁਲਾਉਂਦਾ ਹੈ, ਬ੍ਰਾਹਮਣੀ ਦਾ ਨਾਮ ਲਕਸ਼ਮੀ ਹੈ, ਉਹਨੂੰ ਬੁਲਾਉਂਦਾ ਹੈ, ਗਰੀਬ ਹੈ, ਉਹ ਪ੍ਰਸ਼ਾਦਾ ਤਿਆਰ ਕਰਦੀ ਹੈ, ਸਾਹਿਬਜ਼ਾਦਿਆਂ ਨੂੰ ਪ੍ਰਸ਼ਾਦਾ ਛਕਾਉਂਦੀ ਹੈ, ਅਤੇ ਮਾਤਾ ਜੀ ਉਹਨੂੰ ਸੋਨੇ ਦੀਆਂ ਚੂੜੀਆਂ ਦਿੰਦੇ ਆ, ਕੰਗਣ ਦਿੰਦੇ ਆ। 7 ਪੋਹ ਨੂੰ ਉਸ ਥਾਂ 'ਤੇ ਰਹੇ, 8 ਪੋਹ ਨੂੰ ਗੰਗੂ ਮਿਲਦਾ ਹੈ, ਉਹ ਹਜ਼ੂਰ ਦੇ ਲਾਲਾਂ ਨੂੰ ਆਪਣੇ ਪਿੰਡ ਲੈ ਆਉਂਦਾ ਹੈ। ਉਹਦੀ ਬਦਨੀਤੀ ਸੀ, ਉਹ ਰਾਤ ਨੂੰ ਚੋਰੀ ਕਰਦਾ ਹੈ। 9 ਪੋਹ ਨੂੰ, ਜਿੰਨੀ ਕੁ ਮੈਨੂੰ ਸਮਝ ਪਈ, 9 ਪੋਹ ਨੂੰ ਰੌਲਾ ਪਾਉਂਦਾ ਉਹ ਕਿ ਨਾਲੇ ਤੁਹਾਨੂੰ ਰੋਟੀ ਖਵਾਈ ਅਤੇ ਨਾਲੇ ਤੁਸੀਂ ਮੇਰੇ 'ਤੇ ਝੂਠੇ ਦੋਸ਼ ਲਾ ਰਹੇ ਹੋ। ਮਾਤਾ ਜੀ ਕਹਿੰਦੇ ਨੇ ਤੂੰ ਰੌਲਾ ਨਾ ਪਾ, ਲਾਲ ਅੰਦਰ ਬੈਠੇ ਆ, ਉਹਨਾਂ ਨੂੰ ਦਿਸ ਰਿਹਾ ਹੁਣ ਹੋਣੀ ਅੱਗੇ ਵਰਤਾਰਾ ਵਰਤਾਉਣ ਲੱਗੀ ਹੈ। ਜਦੋਂ ਰੌਲਾ ਪਾਉਂਦਾ ਹੋਵੇਗਾ ਦੋਵੇਂ ਲਾਲ ਦੇਖਦੇ ਹੋਣਗੇ ਕੀ ਕਰ ਰਿਹਾ। ਮਾਤਾ ਜੀ ਕਹਿੰਦੇ ਤੂੰ ਰੌਲਾ ਨਾ ਪਾ, ਚਲੋ ਕੁਝ ਨਹੀਂ ਤੂੰ ਲਿਆ। ਉਹ ਫਿਰ ਪਿੰਡ ਦੇ ਚੌਧਰੀ ਨੂੰ ਲਿਆਉਂਦਾ ਹੈ, ਉਹ ਫਿਰ ਜਾ ਕੇ ਮੁਰਿੰਡਿਓ ਜਾਨੀ ਖਾਂ ਅਤੇ ਮਾਨੀ ਖਾਂ ਨੂੰ ਲਿਆਉਂਦੇ ਨੇ। ਮੈਂ ਇੱਕ ਇਤਿਹਾਸ ਅੱਜ ਪੜ੍ਹਿਆ, ਉਹਦੇ 'ਚ ਕਿਹਾ 200 ਰੁਪਈਆ ਉਦਣ ਹੀ ਲੈਂਦਾ ਉਹ, ਜਾਨੀ ਖਾਂ ਅਤੇ ਮਾਨੀ ਖਾਂ ਤੋਂ ਲੈ ਕੇ ਜਾਂਦਾ ਗੰਗੂ। ਉਹ ਵੀ ਧੰਨ ਮਾਤਾ ਜੀ ਦਾ ਵੀ। ਇੱਥੋਂ ਫਿਰ ਮੁਰਿੰਡੇ ਜਿੱਥੇ ਤੁਸੀਂ ਪਹੁੰਚਣਾ ਸ਼ਹਾਦਤ ਸਫਰੇ ਸ਼ਹਾਦਤ ਵਿੱਚ, ਇੱਥੇ ਸਾਹਿਬਜ਼ਾਦਿਆਂ ਨੂੰ ਰੱਖਿਆ ਜਾਂਦਾ 9 ਪੋਹ ਨੂੰ। ਇੱਧਰ ਭਾਈ ਸੰਗਤ ਸਿੰਘ ਸ਼ਹੀਦ ਹੋ ਚੁੱਕੇ ਆ, ਉਹਨਾਂ ਦਾ ਸੀਸ ਲੈ ਕੇ ਭੁਲੇਖੇ 'ਚ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸਿਰ ਆ ਗਿਆ। ਜਦੋਂ ਵਜ਼ੀਰ ਖਾਂ ਕੋਲ ਜਾਂਦੇ, ਕਈ ਬੰਦੇ ਔਰੰਗਜ਼ੇਬ ਦਾ ਜ਼ਿਕਰ ਕਰਦੇ, ਔਰੰਗਜ਼ੇਬ ਤੋਂ ਦਿੱਲੀ ਨਹੀਂ, ਵਜ਼ੀਰ ਖਾਂ ਕੋਲ ਜਾਂਦੇ ਉਹ ਕਹਿੰਦਾ ਨਹੀਂ ਇਹ ਗੁਰੂ ਗੋਬਿੰਦ ਸਿੰਘ ਨਹੀਂ। ਉਹ ਕਲਪਿਆ ਆਉਂਦਾ, ਇੱਥੇ ਜਦੋਂ ਆਉਂਦਾ ਤੁਹਾਨੂੰ ਪਤਾ ਲੱਗਦਾ ਗੁਰੂ ਕੇ ਲਾਲ ਅਤੇ ਮਾਂ ਜੀ ਨੇ। ਫਿਰ ਆਹ ਜਿੱਥੇ ਠੰਡੇ ਬੁਰਜ ਤੁਸੀਂ ਜਾਂਦੇ ਹੋ, ਇੱਥੇ 10 ਪੋਹ ਸ਼ਾਮ ਨੂੰ ਗੁਰੂ ਕੇ ਲਾਲਾਂ ਨੂੰ ਕੈਦ ਕੀਤਾ ਜਾਂਦਾ ਹੈ, ਕਿਉਂਕਿ 10, 11 ਅਤੇ 12 ਤਿੰਨ ਦਿਨ ਰਹਿਣ ਨਾ ਜੀ, ਜੋ ਇੱਥੋਂ ਦੀ ਇਸਤਰੀ ਹੈ। 10 ਪੋਹ ਸ਼ਾਮ ਨੂੰ ਮਾਤਾ ਜੀ ਆਉਂਦੇ ਆ, ਕੋਈ ਕੱਪੜਾ ਨਹੀਂ, ਥੋੜ੍ਹਾ ਜਿਹਾ ਇੱਕ ਬੁਚਕੀ ਜੀ ਹੈ ਗਠੜੀ, ਜਿਸ 'ਚ ਲਾਲਾਂ ਦੇ ਕੱਪੜੇ ਨੇ, ਨੀਲੀਆਂ ਨੀਲੇ ਚੋਲੇ ਸਨ ਜੀ, ਸਾਡੇ ਇਤਿਹਾਸ ਨੇ ਨੀਲੀਆਂ ਝੱਗੀਆਂ ਕਿਹਾ। ਛੋਟੇ ਦੋਨੋਂ ਬੈਠੇ ਆ, ਕੋਈ ਰੋਟੀ ਵਾਲਾ ਨਹੀਂ, ਕੁਝ ਖਵਾਉਣ ਪਿਆਉਣ ਵਾਲਾ ਨਹੀਂ, ਸੀਤ ਇੰਨੀ ਪੈਂਦੀ ਸੀ ਪੁੱਛੋ ਕੁਝ ਨਾ। ਹੁਣ ਆਪਾਂ ਬੈਠੇ, ਮੈਂ ਰਾਤ ਵੀ ਕਿਹਾ ਕਿੰਨੀ ਸੀਤ ਹੈ। ਇਸ ਸੀਤ ਵਿੱਚ ਜਦੋਂ ਠੰਡੇ ਬੁਰਜ ਵਿੱਚ ਕੋਈ ਗੁਰੂ ਨੂੰ ਪੁਕਾਰਦਾ ਹੈ ਨਾ, ਸੱਚੀ ਮੁੱਚੀ ਸਾਹਿਬਜ਼ਾਦਿਆਂ ਅਤੇ ਮਾਤਾ ਦੀ ਅਸੀਸ ਮਿਲਦੀ ਹੈ। ਇੰਨੀ ਸੀਤ ਜ਼ਿਆਦਾ ਹੱਡੀਆਂ ਨੂੰ ਚੀਰੇ, ਸਾਹਿਬਜ਼ਾਦੇ ਜਿਹੜੇ ਨੇ ਮਾਂ ਜੀ ਕੋਲ ਨੇ ਪੁੱਛਦੇ ਨੇ, ਅਤੇ ਮੈਂ ਆਪ ਨੂੰ ਫਿਰ ਬੇਨਤੀ ਕਰਾਂ, ਅੱਜ ਸਿਰਫ ਇੱਕੋ ਹੀ ਗੱਲ ਕਰਕੇ ਜਾਣੀ, ਉਹ ਦਾਦੇ ਦੀ ਤਰ੍ਹਾਂ ਅਡੋਲ ਨੇ, ਉਹਨਾਂ ਦੀ ਸੁਰਤ ਬੜੀ ਅਡੋਲ ਹੈ। ਦਾਦੀ ਦੱਸਦੀ ਪੁੱਤਰ ਜਿੱਥੇ ਆ ਗਏ ਆ ਆਹ ਕੁਛ ਕਹਿ, ਕਿਉਂਕਿ ਜਿਨ੍ਹਾਂ ਨੇ ਜੰਮਦਿਆਂ ਨੇ ਤੇਗਾਂ ਦੀ ਸ਼ਾਮ ਆਣੀ, ਉਹਨਾਂ ਨੂੰ ਪਤਾ ਨਹੀਂ ਮੌਤ ਨਾਲ ਖੇਡਾਂ ਖੇਡਣੀਆਂ ਨੇ। 11 ਪੋਹ 12 ਪੋਹ ਅਤੇ 13 ਪੋਹ ਕਚਹਿਰੀ ਲੱਗਦੀ ਹੈ। ਗੁਰਮੁਖੋ ਆਪ ਸਭ ਨੂੰ ਪਤਾ ਹੈ, ਛੋਟੇ ਦਰਵਾਜ਼ੇ 'ਚੋਂ ਮੈਂ ਕਹਿੰਦਾ ਮਾਤਾ ਜੀ ਸਵੇਰੇ ਉਠਾਇਆ ਕੀ, ਇਸ਼ਨਾਨ ਕੀਤਾ, ਉੱਥੇ ਇਸ਼ਨਾਨ ਦਾ ਤਾਂ ਜ਼ਿਕਰ ਹੀ ਨਹੀਂ ਕੀਤੇ। ਜੇ ਕੋਈ ਪਾਣੀ ਥੋੜ੍ਹਾ ਬਹੁਤਾ ਹੋਵੇਗਾ ਉਹ ਵੀ ਸੀਤ ਹੈ, ਕਿਸੇ ਗਰਮ ਪਾਣੀ ਨਹੀਂ ਦਿੱਤਾ, ਜੰਮੇ ਕੋਈ ਪਾਣੀ ਨਾਲ ਮੂੰਹ ਧੋਂਦੇ ਆ, ਜਿਵੇਂ ਦਸਤਾਰਾਂ ਸਜਾਉਂਦੇ ਆ, ਕਲਗੀਆਂ ਸਜਾਉਂਦੇ ਆ, ਥੱਲਿਓਂ ਪੌੜੀਆਂ ਤੋਂ ਆਵਾਜ਼ ਆਉਂਦੀ ਹੈ ਮਾਈ
ਸ਼ਬਦ ਵਰਤੇ ਆ, ਉਹਨਾਂ ਨੇ ਕੋਈ ਸਤਿਕਾਰ ਨਹੀਂ ਵਰਤਣਾ। ਸੂਬੇ ਦੀ ਕਚਹਿਰੀ ਲੱਗੀ ਹੈ ਵਜ਼ੀਰ ਖਾਂ ਦੀ, ਤੇਰੇ ਪੋਤਿਆਂ ਨੂੰ ਬੁਲਾਇਆ ਹੈ। ਮਾਂ ਜੀ ਤੋਰਦਿਆਂ ਕਹਿੰਦੇ ਇਹਨਾਂ ਦਾ ਕਸੂਰ ਕੀ, ਕਹਿੰਦੇ ਸਾਨੂੰ ਨਹੀਂ ਪਤਾ ਕਸੂਰ ਕੀ, ਪਰ ਬੁਲਾਇਆ ਗਿਆ ਹੈ। ਦੋਨੋਂ ਸਾਹਿਬਜ਼ਾਦੇ ਮਾਤਾ ਜੀ ਤਿਆਰ ਕਰਕੇ ਤੋਰਦੇ ਆ, ਤੁਰੇ ਜਾਂਦੇ ਆ, ਮਾਤਾ ਜੀ ਉੱਤੋਂ ਦੇਖਦੇ ਆ, ਪਰ ਤੁਰਦਿਆਂ ਕਿਹਾ ਮੇਰੇ ਬੱਚਿਓ ਇਹ ਗੱਲ ਯਾਦ ਰੱਖਿਓ, ਤੁਹਾਡੀਆਂ ਰਗਾਂ ਵਿੱਚ ਉਸ ਦਾਦੇ ਦਾ ਖੂਨ ਹੈ ਜਿਹਦਾ ਸਿਰ ਉੱਤਰ ਗਿਆ ਪਰ ਸਿਰ ਕਿਸੇ ਅੱਗੇ ਝੁਕਿਆ ਨਹੀਂ। ਜਦੋਂ ਸੇਧ ਦਿੱਤੀ ਗਏ, ਅੰਦਰ ਦਰਵਾਜ਼ਾ ਵੱਡਾ ਬੰਦ ਸੀ, ਛੋਟੀ ਬਾਰੀ ਖੋਲੀ। ਇੱਕ ਇਤਿਹਾਸਕਾਰ ਕਹਿੰਦਾ ਜੁੱਤੀ ਦਿਖਾਈ ਬਾਬਿਆਂ ਨੇ, ਤੇ ਮੈਂ ਇੱਕ ਆਪ ਨੂੰ ਬੇਨਤੀ ਕਰਾਂ, ਸੁਰਤ ਦਾ ਸੰਬੰਧ ਉਮਰ ਨਾਲ ਨਹੀਂ। ਜਦੋਂ ਰੱਬ ਮਿਹਰ ਕਰਨ ਲੱਗੇ ਤੇ 7 ਸਾਲ ਤੇ 9 ਸਾਲ ਦੀ ਉਮਰ ਵੀ ਬਜ਼ੁਰਗ ਹੋ ਜਾਂਦੀ ਹੈ, ਤੇ ਜੇ ਬੰਦੇ ਦੀ ਸੁਰਤ ਵਕਾਰਾਂ ਨੇ ਖਾਧੀ ਪਈ, ਉਹ ਬਜ਼ੁਰਗ ਹੋ ਕੇ ਵੀ ਬੱਚਿਆਂ ਵਾਲੀਆਂ ਗੱਲਾਂ ਕਰਦਾ। ਅੰਦਰ ਗਏ, ਬਾਰੀ ਵਿੱਚੋਂ ਆਪਣੇ ਪੈਰ ਦਿਖਾਏ, ਕਮਾਲ ਦੀ ਗੱਲ, ਸਲਾਮ ਨਹੀਂ ਕਹੀ, ਉਹਨਾਂ ਕਿਹਾ ਸਲਾਮ ਕਰੋ, ਝੁਕੋ, ਉੱਚੀ ਆਵਾਜ਼ ਵਿੱਚ। ਦੋ ਦੇਖ ਰਹੇ ਨੇ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਆਉਣੇ ਨੇ, ਤੇ ਕਈਆਂ ਨੇ ਪਹਿਲੀ ਵਾਰ ਦੇਖਣਾ, ਵਜ਼ੀਰ ਖਾਂ ਨੇ ਪਹਿਲੀ ਵਾਰ ਦੇਖਣਾ। ਦੇਖਿਆ ਬਾਰੀ ਚੋਂ, ਇਸ ਤਰ੍ਹਾਂ ਸਾਰਿਆਂ ਦਾ ਮੂੰਹ ਇੱਧਰ, ਬਾਰੀ ਚੋਂ ਅੱਗੇ ਦੋਨੋਂ ਬਰਾਬਰ ਚੱਲਦੇ ਆਏ ਸੂਬਾ ਸਰਹੰਦ ਵੱਲ, ਮੂੰਹ ਕਰਕੇ ਉੱਚੀ ਆਵਾਜ਼ ਵਿੱਚ ਕਿਹਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਕਚਹਿਰੀ ਚੁੱਪ ਹੋ ਗਈ, ਸ਼ਾਂਤ। ਇਸ ਸ਼ਾਂਤੀ ਨੂੰ ਭੰਗ ਕਰਦਿਆਂ ਕਿਹਾ ਕਿ ਬੱਚਿਓ, ਸ਼ਬਦ ਹੀ ਵਰਤਿਆ, ਤੁਹਾਡੇ ਪਿਤਾ ਨੂੰ ਮਾਰ ਦਿੱਤਾ, ਤੁਹਾਡੇ ਭਰਾ ਮਾਰ ਦਿੱਤੇ ਆ, ਵਜ਼ੀਰ ਖਾਂ ਨੂੰ ਝੁਕੋ। ਏਡੀ ਚੜ੍ਹਦੀ ਕਲਾ ਦੇ ਬੋਲ, ਇੰਨੀ ਅਡੋਲਤਾ। ਮੈਂ ਫਿਰ ਬੇਨਤੀ ਕਰਾਂ, ਸਾਡੇ ਸੀਨੇ ਪਾਟ ਦੇ ਨੇ ਉਸ ਉਮਰ ਨੂੰ ਦੇਖ ਕੇ, ਉੱਥੇ ਤੁਸੀਂ ਦੇਖੋ ਨਾ ਥਾਂ ਦਾ ਪ੍ਰਭਾਵ ਕਬੂਲਿਆ, ਨਾ ਤਾਕਤ ਦਾ ਪ੍ਰਭਾਵ ਕਬੂਲਿਆ, ਤੇ ਨਾ ਬੰਦਿਆਂ ਦਾ ਕਬੂਲਿਆ। ਅਕਸਰ ਬੰਦੇ ਤਿੰਨਾਂ ਚੀਜ਼ਾਂ ਦਾ ਪ੍ਰਭਾਵ ਕਬੂਲਦੇ ਆ, ਕਿਸੇ ਦੀ ਬਹੁ ਗਿਣਤੀ ਵਾਲੀ ਥਾਂ ਹੋਵੇ ਅਕਸਰ ਬੰਦੇ ਪ੍ਰਭਾਵ ਕਬੂਲ ਜਾਂਦੇ ਆ, ਜੇ ਕਿਤੇ ਉੱਚੇ ਪਦਵੀ ਵਾਲਾ ਹੋਵੇ ਵੱਡੇ ਵੱਡੇ ਬੰਦੇ ਪ੍ਰਭਾਵ ਕਬੂਲਦੇ ਆ, ਤਾਕਤ ਦਾ ਕੁਛ ਨਹੀਂ ਕਬੂਲਿਆ। ਕਹਿਣ ਲੱਗੇ ਸਾਡੇ ਪਿਤਾ ਨੂੰ ਮਾਰਨ ਵਾਲਾ ਜੰਮਿਆ ਹੀ ਕੋਈ ਨਹੀਂ, ਸਾਡੇ ਭਰਾ ਸ਼ਹੀਦ ਹੋਏ ਨੇ। ਇੱਕ ਵਿੱਚੋਂ ਬੋਲ ਕੇ ਕਹਿੰਦਾ ਤੁਹਾਡੇ ਨਾਂ ਕੀ ਨੇ, ਸਾਨੂੰ ਨਾਂ ਤਾਂ ਦੱਸੋ। ਤੇ ਦੂਨਾ ਸਿੰਘ ਆਪਣੀ ਰਚਨਾ 'ਚ ਲਿਖਦਾ ਕਥਾ ਗੁਰੂ ਸੁਤਨ ਕੀ, ਉਹ ਫਿਰ ਕਹਿੰਦਾ ਕਿ ਗੋਬਿੰਦ ਸਿੰਘ ਕੇ ਪੂਤ ਹਮ, ਮਾਤਾ ਗੁਜਰੀ ਸਾਥ। ਇਹ ਸ਼ਬਦ ਵਰਤਦਾ ਹੈ ਕਿ ਅਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਹਾਂ, ਗੋਬਿੰਦ ਸਿੰਘ ਕੇ ਪੂਤ ਹਮ, ਮਾਤਾ ਗੁਜਰੀ ਪਾਹੇ, ਜੋਰਾਵਰ ਸਿੰਘ ਫਤਿਹ ਸਿੰਘ ਨਾਮ ਹਮਾਰੇ ਆਹੇ। ਮੇਰਾ ਨਾਮ ਜੋਰਾਵਰ ਸਿੰਘ, ਮੇਰੇ ਵੀਰ ਦਾ ਨਾਮ ਫਤਿਹ ਸਿੰਘ, ਹੋਰ ਪੁੱਛੋ। ਉਹਨਾਂ ਲਾਲਚ ਦਿੱਤੇ। ਮੈਂ ਆਪ ਨੂੰ ਬੇਨਤੀ ਕਰਾਂਗਾ, ਮੈਂ ਹਰ ਵਾਰ ਕਹਿੰਦਾ, ਐਤਕੀ ਮੈਂ ਭਾਈ ਸਾਹਿਬ ਜਦੋਂ ਪੜ੍ਹਿਆ, ਫਿਰ ਸਾਹਿਬਜ਼ਾਦਿਆਂ ਨੂੰ ਤਸੀਹੇ ਜਿਹੜੇ ਦਿੱਤੇ ਗਏ ਆ, ਮਲੇਰ ਕੋਟਲੀਏ ਨੇ ਕਦੋਂ ਕਿਹਾ ਤੁਹਾਡੀ ਜੜ ਜਾਏਗੀ? ਇੱਕ ਤਾਂ ਕਚਹਿਰੀ 'ਚ ਕਿਹਾ, ਕਿਉਂਕਿ ਨਾਰ ਖਾਂ ਉਹਦਾ ਭਰਾ ਸੀ, ਖਵਾਜਾ ਖਿਜ਼ਰ ਖਾਂ ਉਹਦਾ ਭਰਾ ਸੀ। ਅਤੇ ਉਸ ਦਿਨ ਮੈਂ ਚਮਕੌਰ ਸਾਹਿਬ ਕਿਹਾ, ਪਹਿਲਾ ਤੀਰ ਗੁਰੂ ਗੋਬਿੰਦ ਸਿੰਘ ਨੇ ਨਾਰ ਖਾਂ ਨੂੰ ਮਾਰਿਆ ਸੀ, ਸ਼ੇਰ ਮੁਹੰਮਦ ਖਾਂ ਅਫਗਾਨ ਦੇ ਖਾਂ ਦੇ ਭਰਾ ਨੂੰ ਮਾਰਨੀ। ਜ਼ਫਰਨਾਮੇ 'ਚ ਕਿਹਾ ਚੂ ਦੀਦਮ ਕੇ ਨਾਹਰ ਬਿਆਮਦ ਬਜੰਗ, ਕਹਿੰਦੇ ਮੈਂ ਨਾਰ ਖਾਂ ਨੂੰ ਦੇਖਿਆ, ਚਸ਼ੀਦੇ ਯੱਕੇ ਤੀਰ ਮਨ ਬੇਦਰੰਗ, ਮੈਂ ਇੱਕ ਤੀਰ ਉਹਨੂੰ ਇਸ ਤਰ੍ਹਾਂ ਮਾਰਿਆ ਜਿਵੇਂ ਉੱਡਣਾ ਸੱਪ ਮਾਰ ਕੇ ਖੁੱਡ 'ਚ ਵੜ ਜਾਂਦਾ ਹੈ। ਮੈਂ ਆਪ ਨੂੰ ਬੇਨਤੀ ਕਰਾਂ, ਉੱਥੇ ਗੁਰੂ ਸੁਤਨ ਕੀ ਕਥਾ 'ਚ ਲਿਖਿਆ ਹੈ ਕਿ ਇਹਨਾਂ ਨੇ, ਵਜ਼ੀਰ ਖਾਂ ਨੇ ਕਿਹਾ, ਸੁੱਚਾਨੰਦ ਨੇ ਕਿਹਾ ਕਿ ਤੇਰੇ ਭਰਾ ਮਾਰੇ, ਤੂੰ ਲੈ ਜਾ ਇਹਨਾਂ ਨੂੰ। ਉਹਨੇ ਖਾਂ ਦਾ ਨਾਰਾ ਮਾਰਿਆ, ਪਰ ਉਹ ਵਿਰੋਧੀ ਰਹਿ ਮਰਦੇ ਦਮ ਤੱਕ ਹੀ ਭੁੱਲਿਓ ਨਾ ਕਦੀ। ਪਰ ਮੈਂ ਫਿਰ ਵੀ ਕਹਾਂਗਾ, ਸਿੱਖਾਂ ਦਾ ਹਿਰਦਾ ਬੜਾ ਵਿਸ਼ਾਲ ਜੇ ਲੋਕੋ, ਉਹਨੇ ਪਰਤ ਕੇ ਮੁਕਾਬਲੇ ਕੀਤੇ। ਬਾਬਾ ਬੰਦਾ ਸਿੰਘ ਬਹਾਦਰ ਕਿਉਂ ਗਿਆ, ਬਾਬਾ ਜੀ ਕਿਉਂ ਗਏ ਮਲੇਰ ਕੋਟਲੇ, ਜਿੱਥੇ ਰੌਲਾ ਪਾਇਆ, ਜਿਹਨੇ ਕਬਰਾਂ ਫੋਲ ਦਿੱਤੀਆਂ, ਉੱਥੇ ਬੀਬੀ ਅਨੂਪ ਕੌਰ ਦੀ, ਉਹਨੂੰ ਖਾਕ ਦੇ ਸਪੁਰਦ ਕੀਤਾ, ਤਾਂ ਗਏ, ਸੰਸਕਾਰ ਕੀਤਾ ਸੀ। ਦੂਜੀ ਗੱਲ, ਅਖੀਰ ਤੱਕ ਲੜਦੇ ਰਹੇ, ਪਰ ਸਿੱਖਾਂ ਦਾ ਹਿਰਦਾ ਇੰਨਾ ਵਿਸ਼ਾਲ, ਅਸੀਂ ਸਭ ਕੁਝ ਭੁੱਲ ਜਾਂਦੇ ਹਾਂ ਕਿਉਂਕਿ ਸਾਡੇ ਗੁਰੂ ਦੇ ਪੁੱਤਰਾਂ ਨੇ ਖਾਂ ਦਾ ਨਾਰਾ ਮਾਰਿਆ ਸੀ। ਇਹ ਨਹੀਂ ਕਿ ਉਹ ਤੋਂ ਬਾਅਦ ਲੜੇ ਨਹੀਂ, ਉਹ ਲੜੇ ਆ ਬਾਬਾ ਬੰਦਾ ਸਿੰਘ ਬਹਾਦਰ ਦੇ ਵੇਲੇ ਤੱਕ। ਸਾਹਿਬਜ਼ਾਦਿਆਂ ਨੂੰ ਉੱਥੇ ਜਦੋਂ ਮਲੇਰ ਕੋਟਲੀਆ ਕਹਿ ਕੇ ਹਟਿਆ,
ਚਿੰਨ ਤਰ੍ਹਾਂ ਦੇ ਤਸੀਆਂ ਦਾ ਮੇਰੇ ਕੋਲ ਲਿਖਤੀ ਪ੍ਰਮਾਣ ਨੇ ਜੀ। ਅਤੇ ਮੈਂ ਕਹਿੰਦਾ ਹੁੰਦਾ ਕਿ ਇਹਨੂੰ ਸਵੀਕਾਰ ਕਰ ਲਓ ਗੁਰਮੁਖੋ, ਜਿਨ੍ਹਾਂ ਬੰਦਿਆਂ ਨੇ ਕੱਪੜੇ ਨਹੀਂ ਦਿੱਤੇ, ਰੋਟੀ ਨਹੀਂ ਦਿੱਤੀ, ਪਾਣੀ ਨਹੀਂ ਦਿੱਤਾ, ਉਹ ਗੁਰੂ ਗੋਬਿੰਦ ਸਿੰਘ ਪੁੱਤਰਾਂ ਨਾਲ ਤਸੀਏ ਨਹੀਂ ਦਿੱਤੇ ਹੋਣੇ। ਕਥਾ ਗੁਰੂ ਸੁਤਨਕੀ ਵਿੱਚ ਲਿਖਿਆ ਹੈ ਕਿ ਮਲੇਰ ਕੋਟਲੀਆ ਉਹਦੇ ਸਾਹਮਣੇ ਖਮਚੀ ਸਾਥ ਲੱਗੇ ਸੋ ਮਾਰਨ, ਖਮਚੀ ਸਾਥ ਲੱਗੇ ਸੋ ਦੁੱਖ ਦੇਵਨੰਗ। ਉਹ ਪਤਲੀ ਸੋਟੀ ਲੈ ਲਈ ਨਾ, ਖਮਚੀਆਂ ਸੋਟੀਆਂ ਪਤਲੀਆਂ ਮਾਰਨ ਲੱਗੇ, ਪਤਲਾ ਵਾਂਸ ਜਿਹੜਾ ਝੁਕਣ ਵਾਲਾ ਜਾਂ ਤੂਤ ਦੀਆਂ ਸ਼ਮਕਾਂ ਮਾਰਨ ਦੋਨਾਂ ਨੂੰ। ਹੁਣ ਤੁਸੀਂ ਧਿਆਨ ਦਿਆ, ਜੇ ਸਰਦੀ ਠੰਡ ਸੀਤ ਚੀਰਦੀ ਹੋਵੇ, ਧੁੰਦ ਪਈ ਹੋਵੇ, ਤੇ ਗੁਰਮੁਖੋ ਉਹਨਾਂ ਬੱਚਿਆਂ ਦੇ ਸਾਡੇ ਬਾਬਿਆਂ ਨੂੰ ਜਦੋਂ ਖਮਚੀਆਂ ਮਾਰਦੇ ਹੋਣਗੇ, ਚਮੜੀ ਤੇ ਕਿੰਨੇ ਕੁ ਨਿਸ਼ਾਨ ਪਏ ਹੋਣਗੇ। ਖਮਚੀ ਸਾਥ ਸੋ ਲੱਗੇ ਦੁੱਖ ਦੇਵਨੰਗ, ਇਹ ਬਾਲਕ ਸੋ ਫੂਲ ਧੁੱਪ ਨੇ ਖੇਵਨੰਗ। ਕਹਿੰਦੇ ਨੇ ਇਹ ਤਾਂ ਫੁੱਲ ਨੇ ਓਏ, ਇਹਨਾਂ ਤਾਂ ਧੁੱਪ ਨਹੀਂ ਕਦੀ ਜਰੀ। ਤਬ ਮਲੇਰੀਏ ਕਹੋ ਤੁਮੜੀ ਜੜ ਜਾਹੇ, ਮਲੇਰੀਆ ਫਿਰ ਬੋਲਿਆ ਤੁਹਾਡੀ ਜੜ ਪੱਟੀ ਜਾਣੀ ਗਏ, ਤੁਸੀਂ ਇਹਨਾਂ ਬੱਚਿਆਂ ਤੇ ਜ਼ੁਲਮ ਕਰਦੇ ਪਏ। ਗੁਰਮੁਖੋ ਖਿਮਚੀਆਂ ਮਾਰੀਆਂ, ਡਾਕਟਰ ਗੰਡਾ ਸਿੰਘ ਕਰਮ ਸਿੰਘ ਹਿਸਟੋਰੀਅਨ ਤੋਂ ਬਾਅਦ ਉਹਦੀ ਖੋਜ ਨੂੰ ਸਾਡੇ ਸਿੱਖ ਜਗਤ ਨੇ ਸਵੀਕਾਰਿਆ। ਉਹਨਾਂ ਨੇ ਆਪਣੇ ਇੱਕ ਲੇਖ 'ਚ ਲਿਖਿਆ ਕਿ ਦੋਨਾਂ ਸਾਹਿਬਜ਼ਾਦਿਆਂ ਦੇ ਜਿਹੜੇ ਹੱਥ ਸਨ ਜੀ, ਪਤਲੀਆਂ ਉਂਗਲਾਂ ਸਨ ਨਾ ਜੀ ਚਿੱਟੀਆਂ, ਇਹਨਾਂ ਨੇ ਨਿੱਕੇ ਨਿੱਕੇ ਪਲੀਤੇ ਰੱਖ ਕੇ ਇੱਥੇ ਅੱਗ ਲਾਈ ਸੀ ਕਿ ਚਮੜੀ ਸੜੇਗੀ ਅਤੇ ਮੰਨ ਜਾਣਗੇ। ਨਹੀਂ ਮੰਨੇ, ਗਲੇਲੇ ਮਾਰੇ ਪਿੱਪਲ ਥੱਲੇ, ਗਲੇਲੇ ਮਾਰੇ ਸਾਹਿਬਜ਼ਾਦਿਆਂ ਨੂੰ, ਨਹੀਂ ਮੰਨੇ। ਮੈਂ ਕਹਿੰਦਾ ਜਦੋਂ ਸਾਹਿਬਜ਼ਾਦੇ ਮਾਤਾ ਜੀ ਕੋਲ ਠੰਡੇ ਬੁਰੀ 'ਤੇ ਗਏ ਹੋਣਗੇ, ਕਹਿਣਾ ਸੌਖਾ ਹੈ, ਮਾਤਾ ਨੇ ਜਦੋਂ ਕੱਪੜੇ ਬਦਲੇ ਹੋਣਗੇ ਤਾਂ ਚਮੜੀ 'ਤੇ ਨਿਸ਼ਾਨ ਕਿੰਨੇ ਕੁ ਹੋਣਗੇ। ਖਿਮਚੀਆਂ ਮਾਰੀਆਂ ਨੇ, ਬਸਤਰ ਬਦਲੇ ਹੋਣਗੇ, ਉਂਗਲਾਂ ਦੇਖੀਆਂ ਹੋਣਗੀਆਂ। ਮੈਂ ਕੱਲ੍ਹ ਵੀ ਕਿਹਾ ਮਾਂ, ਅੱਜ ਇੱਥੇ ਬੈਠੇ ਹਾਂ ਅਸੀਂ, ਦੇਸ਼ ਵਿਦੇਸ਼ ਤੋਂ ਤੁਸੀਂ ਦੇਖ ਰਹੇ ਹੋ, ਯਾਦ ਰੱਖਿਓ ਜਿੰਨੀ ਦੇਰ ਤੱਕ ਇਹ ਕਹਿਮ ਹੈ ਉੱਨੀ ਦੇਰ ਤੱਕ ਗੁਰੂ ਗੋਬਿੰਦ ਸਿੰਘ ਦੀ ਕੌਮ ਨੇ ਮਰਨਾ ਨਹੀਂ। ਜਿੱਥੇ ਅਸੀਂ ਬੈਠੇ ਹਾਂ ਇਕੱਲੀ ਚਿਖਾ ਨਹੀਂ, ਬਹੁਤ ਕੁਛ ਇੱਥੇ। ਜਦੋਂ ਸਰੀਰ ਦੇਖੇ, ਮਾਂ ਨੇ ਫਿਰ ਕਿਹਾ ਨਹੀਂ ਮੇਰੇ ਲਾਲ, ਤੁਹਾਡੇ ਇੱਕ ਬਜ਼ੁਰਗ ਨੂੰ ਤੱਤੀ ਤਵੀ 'ਤੇ ਸਾੜਿਆ ਸੀ, ਰੇਤਾ ਪਾਇਆ ਸੀ, ਤੁਹਾਡੇ ਦਾਦਾ ਜੀ ਨੂੰ ਪਿੰਜਰੇ 'ਚ ਦਿੱਤਾ ਸੀ, ਪੂਰੀ ਦਾਸਤਾਨ ਫਿਰ ਸਭ ਕੁਝ ਦੱਸਿਆ। ਮਾਂ ਤੇਰੇ ਨਾਲ ਆਇਆਂ, ਮਰ ਜਾਵਾਂਗੇ ਪਰ ਡੋਲਾਂਗੇ ਨਹੀਂ। ਉਸ ਰਾਤ ਫਿਰ ਮੋਤੀ ਰਾਮ ਮਹਿਰਾ ਜਾਂਦਾ ਹੈ। ਗੁਰਮੁਖੋ ਇਹ ਆਪਣੇ ਘਰ ਵਾਲੀ ਦੇ ਗਹਿਣੇ ਵੇਚਦਾ, ਵੈਸੇ ਜੇਲ੍ਹ 'ਚ ਸੀ ਜੀ ਮੋਤੀ ਰਾਮ ਜੀ, ਇਹ ਗਹਿਣੇ ਵੇਚ ਕੇ ਦੁੱਧ ਦਾ ਪ੍ਰਬੰਧ ਕਰਦਾ ਹੈ, ਇਸ ਦੁੱਧ ਛਕਾਉਂਦਾ ਰਿਹਾ। ਮੋਤੀ ਰਾਮ ਮਹਿਰੇ ਜੀ ਨੇ ਪੁੰਨ ਕਮਾਇਆ। ਉਸ ਤੋਂ ਬਾਅਦ ਫਿਰ ਕਚਹਿਰੀ ਲੱਗੀ, ਅਖੀਰ ਵਾਲਾ ਜਦੋਂ ਫਤਵਾ ਦਿੱਤਾ ਜਾਂਦਾ, ਪਹਿਲਾਂ ਤਾਂ ਤਸੀਹੇ ਦਿੱਤੇ, ਫਿਰ ਜਦੋਂ ਦੇਖਿਆ ਨਹੀਂ ਝੁੱਕਦੇ, ਮਲੇਰ ਕੋਟਲੀਆ ਵੀ ਖਾਹ ਦਾ ਨਾਰਾ ਮਾਰ ਗਿਆ। ਉਸ ਤੋਂ ਬਾਅਦ ਵਜ਼ੀਰ ਖਾਂ ਕੁਝ ਢਲਿਆ ਲਕਹਿੰਦੇ ਆ, ਪਰ ਸੁੱਚਾਨੰਦ ਪੁਰੀ ਬੈਠਾ ਸੀ, ਉਹਨੇ ਕਿਹਾ ਦੇਖੋ ਸੱਪ ਨੂੰ ਮਾਰ ਦਿਓ ਅਤੇ ਸਪੋਲੀਏ ਬਚਾਉਣੇ ਚਾਹੁੰਦੇ ਹੋ? ਉਹਨੇ ਕਿਹਾ, ਉਹਨਾਂ ਕਿਹਾ ਬੱਚੇ ਨੇ, ਸਾਹਿਬਜ਼ਾਦੇ ਦੇਖਦੇ ਆ ਉਹਦੇ ਵੱਲ। ਉਸ ਵਕਤ ਉਹਨੇ ਸਵਾਲ ਕੀਤਾ, ਬੱਚਿਓ ਤੁਹਾਨੂੰ ਛੱਡ ਦਿੱਤਾ ਕੀ ਕਰੋਗੇ? ਬਾਬਾ ਫਤਿਹ ਸਿੰਘ ਕਹਿੰਦੇ ਸਾਨੂੰ ਛੱਡਣਾ ਨਹੀਂ ਤੁਸੀਂ, ਅਸੀਂ ਵੀ ਫੈਸਲਾ ਕਰਕੇ ਆਏ ਹਾਂ, ਤੁਸੀਂ ਛੱਡਣਾ ਨਹੀਂ, ਜੇ ਛੱਡ ਦਿਓ ਫਿਰ ਕੀ ਕਰੋਗੇ? ਕਹਿਣ ਲੱਗੇ ਫਿਰ ਜੰਗਲ ਜਾਵਾਂਗੇ, ਪਿਤਾ ਗੁਰਦੇਵ ਨੂੰ ਮਿਲਾਂਗੇ, ਸਿੰਘ ਇਕੱਠੇ ਕਰਾਂਗੇ। ਫਿਰ ਕਹਿੰਦੇ ਸ਼ਸਤਰ ਫੌਜਾਂ ਸਿੰਘ ਇਕੱਠੇ ਕਰਕੇ ਵਜ਼ੀਰ ਖਾਂ ਨੂੰ ਨੇਸ ਤੋਂ ਨਬੂਦ ਕਰ ਦਿਆਂਗੇ। ਹੁਣ ਯਾਦ ਰੱਖਿਓ ਇਹ ਕਿੱਡੀ ਵੱਡੀ ਸੁਰਤ ਹੈ, ਗੱਲ ਕਹਿ ਦੇਣੀ ਸੌਖੀ। ਇਹ ਖਲੋ ਕੇ ਕਹਿਣਾ ਕਿ ਇਹਦੀਆਂ ਜੜਾਂ ਪੱਟ ਕੇ ਰੱਖ ਦਿਆਂਗੇ ਜ਼ਾਲਮ ਦੀਆਂ। ਉਹਨਾਂ ਵਿੱਚੋਂ ਦਾਦਾ ਗੁਰੂ ਤੇਗ ਬਹਾਦਰ ਤੇ ਬਾਪੂ ਗੁਰੂ ਗੋਬਿੰਦ ਸਿੰਘ ਬੋਲ ਰਿਹਾ ਹੈ। ਮੈਂ ਅੱਜ ਤਾਂ ਹੀ ਚੜ੍ਹਦੀ ਕਲਾ ਥੋੜ੍ਹਾ ਰੱਖਿਆ ਵੀ ਸਾਡੇ 'ਚ ਬੈਰਾਗ ਹੈ, ਸਾਨੂੰ ਪ੍ਰਸੰਨਤਾ ਇਸ ਚੀਜ਼ ਦੀ ਹੈ। ਉਹ ਪਰਬਤ ਅਡੋਲ ਨੇ, ਉਹ ਝੱਖੜ ਵਾ ਉਹਨਾਂ ਡੋਲੀ ਦੀ, ਜੋਤ ਦੀ ਬਖਸ਼ 'ਚ ਉਹਨਾਂ ਦੇ। ਉਹਨੇ ਕਿਹਾ ਛੱਡੋਗੇ? ਕਹਿੰਦੇ ਤੁਹਾਡੇ ਨਾਲ ਲੜਾਂਗੇ। ਇਹ ਗਿਆ ਜੀ ਬਾਗੀ ਨੇ ਜੀ, ਉੱਥੇ ਲਿਖਦੇ ਨੇ ਨੀਕੇ ਬਾਰਕ ਤੂੰ ਮਤ ਜਾਣੋ,
नागों के पूत बशानो तुमरे हाथ आज जे आए कबे करो अबे जोई चित भाए। उस वक्त फतवा दिता नीया च खड़ा किया जाए। हुण इस गल नूं स्वीकारो, पुराने सारे ग्रंथ जिहड़े नीयां दा जिक्र है, नीयां च खड़े किए गए, साहिबजादे बेहोश होए डिगे आ। उत्थे विद्वान कहिंदे आ वी उस दिन वापस तोरे गए। ये चलो कई बार हुण झक जांदे आ कहिण तों वी कहिणगे इतिहास इतिहास नहीं बदलदे, बेहोश हुंदे आ। दूजे दिन फतवा है इन्हां नूं कलम कर दिओ सिर। कौन करेगा? शाशल बेग ते वाशल बेग समाणे वाले आए आ जिन्हां दा मुकदमा इत्थे। उन्हें कहा साडा मुकदमा माफ करो, मारांगे असीं। उन्हें कहा ठीक। अज 12 पोह नूं आखरी रात दादी ते पोतियां दी इस मृत मंडल दी है, पर कर्म खंड विच सदा लई उन्हां टिक जाणा है। मृत मंडल च ने दस दिया मां कल नूं आ कुछ वापरना है। उस रात फिर माता जी, मैं कल भी कहा गुरमुखो ये केवल बार मुखी इतिहास नहीं, ये रूखानियत दियां वह बख्शां ने थावां ते वह अडोलता किरपा वरती। सवेरे दिन चढ़िया, माता जी ने मूँह धोते, सीस ते दमाले सजाए जी, सोहणियां कलगियां सजाइयां ते नीले चोले पाए माता जी ने, नीलियां झग्गियां उत्थे लिखिया मतलब चोले नीले पाए, सोहणे दस्तारे सजा के तोरदे आ। जदों तोरन लगदे आ साडे अल्लाह यार खां जोगी दे शेर ने, एक तां ओ महाराज तोरदे आ, माता जी कहिंदे आ जानी से पहले आओ गले से लगा तो लूं, जाने से पहले आओ गले से लगा तो लूं, केसों को कंगी करूं जरा मुंह दुल्हा तो लूं, प्यारे से सरों पे नन्नी सी कलगी सजा तो लूं, बेटा मरने से पहले तुमको दुल्हा बना तो लूं। माता जी ने तैयार किया, दोनों नूं गले न लाया, वारी वारी घुट के। गुरमुखो 80 साल दी बजुर्ग मां, मैं कल भी क्या उन्हें बहुत कोई देखिया, पोतियां नूं उतरदिया देखदिया छिपाही लैण आ गए, बुरज तो सब कोई दिस रहा, क्योंकि आपां नीयां वाली जिबा ते इत्थे कीते गए ना, सब कोई दिस रहा है। कदी महसूस करो जदों भीड़ विच शरीर लोगे होणगे, माता जी देख रहे आ। उत्थे पहुंचे शाशल बेग ते वाशल बेग, वो तैयार ने। इधर फिर उन्हें दोबारा क्या आवाज आवाज कादी आउंदी पई, उन्हें फिर दोबारा क्या तुसी अजे भी मन जाओ? ते साहिबजादियां ने क्या सच को मिटाओगे तो मिटोगे जहान से, डरता नहीं है अकाल किसी शहनशाह की शान से। उपदेश अपना सुन लो जरा दिल के कान से, कह रहे हैं तुमको खुदा की जुबान से। दोनों साहिबजादियां नूं गुरमुखो सच ए वे नीयां च खड़े कीता, नीयां टठियां। गुरमुखो दोनों नूं गोडियां दे थले रखिया गया है। 9 साल दे बाबा जोरावर सिंह जी, 7 साल दे बाबा फतेह सिंह जी, पहला बाबा जोरावर सिंह जी गोडियां च नप के दोनों ने, इत्थों जिवें बाहवां पकड़ी दियां ने गोडियां नाल नप के, इत्थे पूरे जोर नाल, उत्थे खंडा शब्द वरतिया, इहदा मतलब दो धारा शस्त्र मारिया उन्होंने मारिया। बाबा जोरावर सिंह शहीद बड़ी छेती हो गए, इन्ना डूंगा मारिया वो पहला शहीद हो गए। बाबा फतेह सिंह छोटे सन। मैं कई बार सोचना 7 साल दे दोते पोते नूं सामने रख के कदी महसूस करिए खां, अंदरां कलेजा पाट जांदा है, एडे सोहणे सन। बाबा फतेह सिंह जी नूं थले गोडियां च रखिया, एडा पत्थर दिल उन्होंने इत्थे फिर खंजर चलाया, खंजर चला के छड़ दिता, गोडे फिर हटा दिते। लोक वेखन 12.5 मिनट बाबा जी का शरीर तड़फदा रहा, क्योंकि शरीर का धर्म है सवास निकलने ना। उत्थे लिखे जोरावर सिंह जी के प्राण खंडे के साथ बेग छट गए, फतेह सिंह जी आद घड़ी चरण मारते बहे। 12.5 मिनट की अद्धी घड़ी होंगी, 12 मिनट 12.5 मिनट चरण मार दे हिलदे रहे, अखीर ते खून नुचड़ गया,
ਬਾਬਾ ਫਤਿਹ ਸਿੰਘ ਜੀ ਸ਼ਹੀਦ ਹੋ ਗਏ। ਦੋਨੋਂ ਸ਼ਹੀਦ ਹੋਏ। ਮਾਤ ਗੁਜਰੀ ਜੀ ਬਾਰੇ ਚਲੋ ਬਹੁਤ ਕੁਝ ਇਤਿਹਾਸ ਨੇ ਲਿਖਿਆ, ਪਰ ਸੱਚ ਇਹ ਵੇ ਬਜ਼ੁਰਗ ਮਾਂ ਨੂੰ ਸ਼ਹੀਦ ਕੀਤਾ ਗਿਆ ਹੈ। ਕਈਆਂ ਕਿਹਾ ਇਤਿਹਾਸਾਂ ਵਿੱਚ ਜੇ ਸੁਣਿਆ ਤੇ ਦਮ ਤੋੜ ਗਏ, ਹੀਰੇ ਦੀ ਗੱਲ ਕੀਤੀ ਨਹੀਂ। ਯਾਦ ਰੱਖਿਓ ਗੁਰਮੁਖੋ ਮੇਰੀ ਗੱਲ, ਕਦੀ ਕੋਈ ਦਾਦੀ ਇਹ ਕਹਿੰਦੀ ਸੁਣੀਏ ਪੁੱਤਰਾ ਮਰ ਜਾਈ ਪਰ ਡੋਲੀ ਨਾ, ਉਹ ਕਿਵੇਂ ਡੋਲ ਜਾਊਗੀ ਜਿਹਨੇ ਪੋਤਿਆਂ ਦੀ ਤਿਆਰੀ ਕਰਾਈ ਹੋਈ ਹੈ, ਜਿਹਨੂੰ ਪਤਾ ਹੈ ਵੀ ਮੇਰੇ ਪੋਤੇ ਮਾਰਨੇ ਨੇ ਨਾ ਸ਼ਹੀਦ ਕਰਨੇ ਨੇ। ਗੁਰਮੁਖੋ ਇੱਥੇ ਲਾਲ ਸ਼ਹੀਦ ਕਰ ਦਿੱਤੇ ਗਏ, ਚਾਰਾਂ ਦੀਆਂ ਤਿੰਨਾਂ ਦੀਆਂ ਲਾਸ਼ਾਂ, ਮਾਤਾ ਜੀ ਦੋਨੋਂ ਸਾਹਿਬਜ਼ਾਦੇ ਤੁਹਾਡੇ ਉੱਥੇ ਥਾਂ ਹੈ, ਸਾਡੇ ਕੁਝ ਵਿਦਵਾਨ ਕਹਿੰਦੇ ਸ਼ੇਰ ਰਖਵਾਲੀ ਬੈਠਾ ਰਿਹਾ। ਫਿਰ ਦੀਵਾਨ ਟੋਡਰ ਮੱਲ, ਮੋਤੀ ਰਾਮ ਜੀ ਅੱਤੇ ਵਾਲੀ ਦੀ ਥਾਂ ਹੈ, ਤੁਹਾਨੂੰ ਪਤਾ ਤੁਸੀਂ ਤਾਂ ਉਹਦੇ ਵਸਨੀਕ ਹੋ। ਗੁਰਮੁਖੋ ਜਿਸ ਗੁਰੂ ਦੇ ਜਦੋਂ ਲਾਲ ਤੁਰਦੇ ਸਨ, ਚੌਪਾ ਸਿੰਘ ਖਡਾਵਾ ਸੀ ਜੀ, ਮਾਤਾ ਜੀਤੋ ਜੀ ਤੋਂ ਬਾਅਦ ਇਹ ਘੋੜਾ ਬਣਦਾ ਹੁੰਦਾ ਸੀ, ਭਾਈ ਚੌਪਾ ਸਿੰਘ ਜੀ ਰਹਿਤਨਾਮੇ ਨੇ, ਇਹਨੇ ਬਾਬਾ ਫਤਿਹ ਸਿੰਘ ਨੂੰ ਘੋੜਾ ਬਣ ਕੇ ਥੱਲੇ ਤੁਰਨਾ ਕਰਨਾ ਗੋਡਿਆਂ ਭਾਰ। ਗੁਰਮੁਖੋ ਜਿਨ੍ਹਾਂ ਨੇ ਕਦੀ ਪੈਰ ਨਹੀਂ ਸੀ ਨੰਗੇ ਰੱਖੇ, ਅੱਜ ਸਾਰੀ ਰਾਤ ਸੀਤ ਵਿੱਚ ਉਹਨਾਂ ਦੇ ਸਰੀਰ ਬਾਹਰ ਪੈ ਰਹੇ। ਜਿੱਥੇ ਤੁਸੀਂ ਅੱਜ ਬੈਠੇ ਹੋ, ਆਉਣ ਵਾਲੇ ਦਿਨਾਂ 'ਚ ਤੁਸੀਂ ਸਭ ਕੁਝ ਇੱਥੇ ਨਗਰ ਕੀਰਤਨ ਆਉਣੇ ਨੇ, ਇੱਥੇ ਫਿਰ ਸਰੀਰ ਆਉਂਦੇ ਆ। ਅਤੇ ਮੈਂ ਕਿਹਾ ਸੱਚੇ ਪਾਤਸ਼ਾਹ, ਮੈਂ ਸੀਸਗੰਜ ਵੀ ਕਿਹਾ, ਗੁਰੂ ਤੇਗ ਬਹਾਦਰ ਸਾਹਿਬ ਦੇ ਧੜ ਦਾ ਸੰਸਕਾਰ ਹੋਇਆ, ਨਾ ਪੁੱਤਰ ਕੋਲ, ਨਾ ਪੋਤੇ ਕੋਲ, ਨਾ ਮਹਿਲ ਕੋਲ। ਇੱਧਰ ਵੱਡਿਆਂ ਪੋਤਰਿਆਂ ਦਾ, ਗੁਰੂ ਗੋਬਿੰਦ ਸਿੰਘ ਦੇ ਵੱਡੇ ਬੇਟਿਆਂ ਦਾ ਸੰਸਕਾਰ ਹੋਇਆ, ਪਿਤਾ ਕੋਲ ਨਹੀਂ। ਗੁਰਮੁਖੋ ਕਹਿਣਾ ਸੌਖਾ ਹੈ, ਇੱਥੇ ਬਜ਼ੁਰਗ ਕੋਈ ਚੜ੍ਹਾਈ ਕਰ ਜਾਏ ਅਤੇ ਲੋਕ ਕਹਿੰਦੇ ਨੇ ਬੱਚਿਆਂ ਨੂੰ ਸੱਦ ਲਓ। ਆਖਰੀ ਦਰਸ਼ਨ ਨੇ ਜਿਸ ਦਿਨ ਛੋਟਿਆਂ ਦਾ ਸੰਸਕਾਰ ਕੀਤਾ, ਪਰਿਵਾਰ ਦਾ ਜੀ ਕੋਈ ਰਿਹਾ ਹੀ ਨਹੀਂ। ਹਜ਼ੂਰ ਇੱਥੇ ਨਹੀਂ, ਦੋਨਾਂ ਸਾਹਿਬਜ਼ਾਦਿਆਂ ਨੂੰ ਲਿਆਂਦਾ ਗਿਆ। ਇਸ ਜਗ੍ਹਾ 'ਤੇ ਜਿੱਥੇ ਤੁਸੀਂ ਬੈਠੇ ਹੋ, ਮਹਾਰਾਜ ਦਾ ਪ੍ਰਕਾਸ਼ ਹੈ। ਇੱਥੇ ਫਿਰ ਚਿਖਾ ਚੁਣੀ ਅਤੇ ਲੱਕੜਾਂ ਜਿਹੜੀਆਂ ਚੁਣੀਆਂ ਭਾਈ ਮੋਤੀ ਰਾਮ ਨੇ, ਉਹਨੇ ਫਿਰ ਇੱਥੇ ਚਿਣੀਆਂ ਲੱਕੜਾਂ, ਵਿਚਕਾਰ ਮਾਤ ਜੀ ਨੂੰ ਪਾਇਆ ਗਿਆ, ਇੱਕ ਪਾਸੇ ਬਾਬਾ ਫਤਿਹ ਸਿੰਘ ਜੀ ਨੂੰ, ਇੱਕ ਪਾਸੇ ਬਾਬਾ ਜ਼ੋਰਾਵਰ ਸਿੰਘ ਜੀ ਨੂੰ। ਦੀਵਾਨ ਟੋਡਰ ਮੱਲ ਨੇ ਇੱਥੇ ਫਿਰ ਚਿਖਾ ਨੂੰ ਅੱਗ ਲਾਈ ਹੈ। ਅਤੇ ਅੱਲਾ ਯਾਰ ਖਾਂ ਜੋਗੀ ਨੇ ਫਿਰ ਉਹ ਸ਼ਬਦ ਉਹਦੇ ਅਖੀਰ ਵਾਲਾ ਸ਼ੇਰ, ਭਾਵੇਂ ਉਹਦੀ ਕਲਪਨਾ ਚੁੱਕਿਆ, ਖੰਮ ਜਾਨ ਦੇ ਕੇ ਔਰੋਂ ਕੀ ਜਾਨੇ ਬਚਾ ਚ ਜੋਗੀ ਜੀ, ਇਸਕੇ ਬਾਅਦ ਕੋਈ ਥੋੜੀ ਦੇਰ ਥੀ ਬਸਤੀ ਸਰਹੰਦ ਸ਼ਹਿਰ ਕੀ ਇੰਟੋਂ ਕਾ ਢੇਰ ਥੀ। ਬਸ ਥੋੜਾ ਸਮਾਂ ਲੰਘਿਆ, ਗੁਰਮੁਖੋ ਇੱਧਰ ਸੰਸਕਾਰ ਹੋ ਗਏ, ਉੱਧਰ ਚੋਜੀ ਪ੍ਰੀਤਮ ਆਲਮਗੀਰ ਤੋਂ ਗੇਰਾ ਤੋਂ ਨਿਕਲਦੇ ਹੋਏ ਰਾਏ ਇਕੱਲੇ ਕੋਲ ਪਹੁੰਚਦੇ ਆ। ਮੈਂ 5-7 ਮਿੰਟ ਲੈ ਲਾਂ। ਉੱਥੇ ਪਹੁੰਚਦੇ ਆ, ਨੂਰਾ ਮਾਹੀ ਹੈ ਸ਼ਹਿਰ 'ਚ ਹੁੰਦਾ ਹੈ, ਉਹਨੂੰ ਇਸ ਕਰਕੇ ਕਹਿੰਦੇ ਜਾਂ ਖਬਰ ਲੈ ਕੇ ਆ, ਅਸੀਂ ਸੁਣ ਰਹੇ ਹਾਂ। ਮਹਾਰਾਜ ਕਹਿੰਦੇ ਸੁਣਿਆ ਹੈ। ਮੈਂ ਇੱਥੇ ਇੱਕ ਬੇਨਤੀ ਕਰਾਂ, ਪੈਗੰਬਰ ਨੇ ਅੱਖਾਂ 'ਚੋਂ ਨੀਰ ਨਹੀਂ ਪਰ ਗੁਰੂ ਪੱਥਰ ਨਹੀਂ, ਇਸ ਗੱਲ ਨੂੰ ਧਿਆਨ 'ਚ ਰੱਖ ਕੇ ਤੁਰਿਓ। ਆਖਰ ਜਦੋਂ ਕਿਹਾ ਮਾਤਾ ਜੀ ਅਤੇ ਛੋਟੇ ਪੁੱਤਰਾਂ ਦਾ ਖਬਰ ਕੋਈ ਲਿਆਓ, ਨੂਰਾ ਆਉਂਦਾ ਫਿਰ ਤੋਂ ਖਬਰਾਂ ਲੈ ਕੇ ਜਾਂਦਾ। ਉੱਥੇ ਹਜ਼ੂਰ ਸੱਚੇ ਪਾਤਸ਼ਾਹ, ਸਾਡਾ ਇਤਿਹਾਸ ਕਹਿੰਦਾ ਘੜੀ ਪਿੱਛੋਂ ਕਹਿੰਦੇ ਦੇਖੋ ਆਏ ਨੇ ਕਿ ਨਹੀਂ, ਨੂਰਾ ਆਇਆ ਕਿ ਨਹੀਂ। ਇੱਕ ਸਿੱਖ ਨੂੰ ਕਹਿੰਦੇ ਨੇ ਜਾਓ ਰੁੱਖ 'ਤੇ ਚੜ੍ਹ ਕੇ ਦੇਖੋ ਆਇਆ ਕਿ ਨਹੀਂ। ਕਿਹੋ ਜਿਹੀ ਇੰਤਜ਼ਾਰ ਹੋ ਗਈ, ਜਿਹੜਾ ਉਦੋਂ ਫੈਸਲਾ ਹੋਣਾ ਉਹਨੂੰ ਹਿੰਦੁਸਤਾਨ ਦੀ ਤਕਦੀਰ ਬਦਲ ਦੇਣੀ। ਸਿੱਖ ਦੇਖਦਾ ਕਹਿੰਦਾ ਮਹਾਰਾਜ ਉਹ ਸਾਹਮਣੇ ਝੋਲਾ ਪੈ ਰਿਹਾ, ਨੂਰਾ ਆਇਆ। ਸਤਿਗੁਰੂ ਸਾਹ ਬਿਲਕੁਲ ਸ਼ਾਂਤ ਵਰਤ ਗਿਆ, ਸਭ ਕੁਝ ਕੋਈ ਨਹੀਂ ਬੋਲਦਾ, ਸਾਹ ਰੁਕ ਗਏ। ਨੂਰਾ ਆਇਆ, ਹਜ਼ੂਰ ਦੇ ਚਿਹਰੇ ਵੱਲ ਦੇਖ ਕੇ ਉਹਨੇ ਦੋਵਾਂ ਹੱਥਾਂ ਨਾਲ ਆਪਣਾ ਚਿਹਰਾ ਲੁਕਾ ਲਿਆ। ਉਹ ਭੁੱਬਾ ਮਾਰ ਕੇ ਰੋਇਆ, ਉਹਨੇ ਸਭ ਕੁਝ ਸੁਣਿਆ, ਕੀ ਕੁਝ ਤਸੀਹੇ ਦਿੱਤੇ, ਕੀ ਕੁਝ ਬੀਤਾ। ਉਹ ਜਦੋਂ ਰੋ ਪਿਆ ਤੇ ਮਹਾਰਾਜ ਕਹਿੰਦੇ ਮੈਨੂੰ ਸੁਣਾ, ਕਹਿੰਦਾ ਸੂਰਜ ਅਸਤ ਹੋ ਰਿਹਾ ਹੈ, ਮੈਂ ਕੀ ਸੁਣਾਵਾਂ। ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਉਸ ਵਕਤ ਕਹਿੰਦੇ ਜੋ ਵਾਪਰੀ ਉਹ ਫਿਰ ਦਾਸਤਾਂ ਸੁਣਾਉਂਦਾ ਹੈ। ਤੇ ਮੈਂ ਇੱਕ ਵਾਰ ਇਹ ਕੋਟ ਕੀਤਾ ਸੀ ਕਿ ਸਰਹੰਦ ਚੋਂ ਸੁਨੇਹਾ ਮਿਲਿਆ ਕਿ ਲਾਲ ਟੁਰ ਗਏ, ਦੋਵੇਂ ਸ਼ਹੀਦ ਹੋ ਗਏ ਨੇ, ਨੌ ਨਿਹਾਲ ਟੁਰ ਗਏ। ਸਰਹੰਦ ਤੋਂ ਸੁਨੇਹਾ ਮਿਲਿਆ ਕਿ ਲਾਲ ਟੁਰ ਗਏ, ਦੋਵੇਂ ਸ਼ਹੀਦ ਹੋ ਗਏ ਨੇ, ਨੌ ਨਿਹਾਲ ਟੁਰ ਗਏ। ਸੂਬੇ ਨੇ ਕੰਧਾਂ ਵਿੱਚ ਪੀੜ ਦਿੱਤੇ ਨੇ, ਕੋਮਲ ਸਰੀਰ ਇੱਟਾਂ ਵਿੱਚ ਨਪੀੜ ਦਿੱਤੇ ਨੇ,
सुन के गल सारी वह मुस्करा के उठा। उस पातशाह ने नूरे को आ के पुछया, तू रूप रूसा कोई गल ना लुकाई, तू सांप सांप दसी, कोई कैर ना कमाई, कोई खिंजते ना केरी, कोई आते ना कड़ी, मेरे लाला ने उच्ची साह ते ना कड़ी, कोई खिंजते ना केरी, कोई आते ना कड़ी, मेरे लाला ने उच्ची साह आते ना कड़ी, तेसी दे नाल लगी जद सट सी करारी, मेरे फते ने उच्ची चीख ते ना मारी। ए भी कहन दा अंदाज वखरा सी, लोको जो उसने बजाया वो साज वखरा सी। कहिंदा नहीं सतगुरु तेरे पुत्र डोल ने, वह सुना रहा है सिख बैराग च ने, राय कला रो रहा है सतगुरु आ पट के काई दा बूटा। कहिंदे ने अज मैं जालम राज दियां जड़ां पट दित्तियां ने, मैं तां बेनती कीती अज जड़ां पट दित्तियां ने। अगे तुर दिया फिर जफरनामा लिख दिया, मैं सिर्फ दो चार शेर कहने ने। पुत्रां दी शहादत हो चुकी है, औरंगजेब नूं जो खरियां सुनाइयां हजूर ने, ये शेर एक हजूर दा, ओदी असलीयत नूं गेड़दे ने। शहन शाहे औरंगजेब आलमी, हजूर दा शेर है औरंगजेब शहन शाह आलम आलमी आलमगीर जिवें कहिंदे आपां ना, मल मुल्क दा मालक। शहन शाहे औरंगजेब आलमी के दारा ए दौर अस्त दूर अस्त दी, इस फिर नूं सुणियो ध्यान नाल। महाराज कहिंदे ने शहन शाहे औरंगजेब आलमी, ओ मुल्क दे मालक औरंगजेब शहन शाह, दारा ए दौर अस्त, दारा दरते हाकम, दौर दरते समा, इस समय विच हाकम तू है। दारा ए दौर अस्त दूर अस्त दी, लोक तेनू धर्मी कहिंदे ने, ओ समय दे हाकमा तेरे वर्गा वड्डा बेईमान दुनिया च बंदा कोई नहीं, तू हाकम जरूर है। अगली गल, ना इमाम प्रस्ती ना ओजाए दी, ना साहिब शनासी ना मोहम्मद यकीन, तू ईमान प्रस्त नहीं, तेनू शरा दी समझ कोई नहीं, तेनू रब दी समझ कोई नहीं, जिदियां नमाजा पढ़ने तेनू मोहम्मद साहब उत्ते भी यकीन नहीं। अगली गल याद रखियो, पुत्रां दी मौत लक तोड़ जांदी है। इस गल नू दुनियादारी तुरत मैं कहना, पुत्र दी अर्थी चुकनी प्योली बड़ी मुश्किल हुंदी जे, लक तोड़ जांदी है मौत। गुरु गोबिंद सिंह दे दो शेर अपने पुत्रां लई, महाराज कहिंदे आ चाह शुद्ध की होया, जिवें कहिंदा बेपरवाह, चाह शुद्ध के चू बचगा कुछ तै चार, की होया तू मेरे चार पुत्र मार दिते कतल कर दिते तां की हो गया। फिर बेनती सुनियो, उस मौत ने लक नहीं टुटन दिता, उन्हें चढ़दी कला। ते मैं फिर बेनती कहांगा, कोई हकीमत हकूमत गुरु गोबिंद सिंह दी उम्मत नू वार वार ना परके, क्योंकि वह लिख के दे गया रहिंदी दुनिया तक मेरा पुत्र खालसा जींदा रहेगा। चाह शुद्ध के चू बचगा कुछ तै चार, के बाकी बेमां दस्त पेची दे मार, बाकी बेमां दस्त पेची दे मार कुंडलिया, जिन्हों अस इतों ही शब्द कहने पुचंगी। महाराज कहने चार पुत्र मर गए तां की हो गया, कि बेपरवाही का बोल है। अजे मेरा खालसा कुंडली मार के बैठा तू देखता सही। अगला शब्द कहने के आतिश दमारा फरोजा कुनी, के आतिश दमारा फरोजा कुनी, वो चार चगियाड़ियां बुझा के तू सोचना गल मुक गई नहीं, के आतिश दमारा फरोजा कुनी, चे मर्दी के अगर खमोशा कुनी, एक कादी बहादरी होए, चंगियाड़ियां बुझा बैठा अजे ता भांबड़ बलन वाला उदी तैयारी रखी, अजे भांबड़ बलना है। ते मैं पिछले दिन ही क्या हुणे सिंह साहब गए गए चार चौदह जंगा लड़िया, डिफेंस से लड़िया, चढ़ के आए जां किसे दी राखी ले लड़िया। एक जंग गुरु गोबिंद सिंह ने शुरू की, आपने पहला की, एक जंग पंज तीर दिते, निशान दिता, नगारा दिता, पंज सिंह दिते, पंजाब दे सिखां लई हुक्मनामे दिते, जेड़े दमगजे मारदे सन गुरु गोबिंद सिंह दे पुत मार दिते, मां मार दिती, ना मिटा दिता। जिथे सिंगू बार्डर तुसी बैठे सो इहदे विच एक पिंड है खंडा ते सखेरी, इधर सोनीपत वाले पासे, उथों बंदा सिंह बहादुर चलिया। याद रखियो, मैं फिर बेनती करा, उथों गुरु ने कहा खुर मैं शुरू करांगा। ये बड़ा डूंगा शब्द है, चौदह लड़िया पहल नहीं की,
ਕਹਿਣ ਲੱਗੇ ਹੁਣ ਮੈਂ ਪਹਿਲ ਕਰਾਂਗਾ। ਤੇ ਚੇਤੇ ਰੱਖੀ ਜਦੋਂ ਮੈਂ ਸ਼ੁਰੂ ਕੀਤੀ ਇਹਨੂੰ ਸਦੀਆਂ ਤੱਕ ਕਿਸੇ ਨੇ ਮਿਟਾ ਨਹੀਂ ਸਕਣਾ। ਉਹ ਫਿਰ ਖੰਡਾ ਸਹੇਰੀ ਪਹੁੰਚੇ, ਦਿੱਲੀ ਆ ਕੇ ਪੈਸਿਆਂ ਦੀ ਲੋੜ ਪਈ, ਉਹਨੇ ਫਿਰ ਉੱਥੇ ਲਬਾਣੇ ਸਿੱਖ ਮਿਲੇ। ਫਿਰ ਬੇਨਤੀ ਹੈ, ਲਬਾਣੇ ਸਿੱਖ ਵਪਾਰੀ ਸਨ, ਟਾਂਡੇ ਸਨ ਇਹਨਾਂ ਦੇ। ਉਹਨੇ ਕਿਹਾ ਮੈਂ ਸਰਹੰਦ ਦੀ ਇੱਟ ਨਾਲ ਇੱਟ ਖੜਕਾਣੀ ਕਹਿ, ਮੈਂ ਵਜ਼ੀਰ ਖਾਨ ਨੂੰ ਖਤਮ ਕਰਨਾ ਕਹਿ। ਉਹਨਾਂ ਕੋਲ ਜਿੰਨੇ ਪੈਸੇ ਸਨ ਗੱਡਿਆਂ ਦੇ ਗੱਡੇ ਲਬਾਣਿਆਂ ਦੇ ਉੱਤੇ। ਪਦਮ ਸਾਹਿਬ ਕਹਿੰਦੇ ਆ ਫਿਰ ਇੱਥੇ ਸੋਨੀਪਤ ਜਿੱਥੇ, ਇੱਥੇ ਬੋਲਿਆ ਬਾਬਾ ਬੰਦਾ ਸਿੰਘ ਬਹਾਦਰ। ਬਾਬਾ ਜੀ ਬੋਲ ਕੇ ਕਹਿੰਦੇ ਨੇ ਉਹ ਪੰਜਾਬ ਵਾਲਿਓ, ਸਰਹੰਦ ਦੀਆਂ ਨੀਆਂ ਚਮਕੌਰ ਦੀ ਗੜੀ ਤੇ ਸਰਹੰਦ ਦੀਆਂ ਨੀਆਂ ਚ ਆਵਾਜ਼ ਆਉਂਦੀ ਗਏ, ਸਾਡਾ ਕੋਈ ਹੋਵੇਗਾ ਤੇ ਟੱਕਰ ਲਏਗਾ, ਤੁਸੀਂ ਮੇਰਾ ਸਾਥ ਦਿਓ, ਮੈਂ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਦਿਆਂਗਾ। ਉਹਨੇ ਫਿਰ ਆਉਂਦਿਆਂ ਸਾਰ ਕੁੰਜਪੁਰਾ ਉਡਾਇਆ। ਪਹਿਲਾਂ ਥਨੇ ਕੁੰਜਪੁਰਾ ਵਜ਼ੀਰ ਖਾਂ ਦਾ ਪਿੰਡ ਸੀ ਜੀ ਕਰਿਆਨ ਲੇੜੇ। ਉਹਨੇ ਸਮਾਣਾ ਗਰਕ ਕਰ ਦਿੱਤਾ, ਮੈਂ ਸ਼ਬਦ ਵਰਤਾਂਗਾ, ਉਹਨੇ ਪੀਰ ਬੁੱਧੂ ਸ਼ਾਹ ਨੂੰ ਮਾਰਨ ਵਾਲਿਆਂ ਨੂੰ ਸਜ਼ਾ ਦਿੱਤੀ। ਅਖੀਰ ਤੇ ਚੱਪੜ ਚਿੜੀ ਦੇ ਮੈਦਾਨ ਵਿੱਚ ਗੁਰੂ ਦਾ ਬੰਦਾ ਫਿਰ ਗੱਜਿਆ, ਵਜ਼ੀਰ ਖਾਂ ਨੂੰ ਫਤਿਹ ਸਿੰਘ ਨੇ ਚੀਰ ਕੇ ਰੱਖ ਦਿੱਤਾ। ਜਿਨ੍ਹਾਂ ਨੀਆਂ 'ਚ ਲਾਲ ਸਨ, ਇਸਾਂ ਨੀਆਂ 'ਤੇ ਆ ਕੇ ਰਾਠ ਬੰਦਾ ਸਿੰਘ ਬਹਾਦਰ ਦੀਆਂ ਅੱਖਾਂ ਪਾਣੀ ਨਾਲ ਪਾਰ ਆਈਆਂ। ਉੱਥੇ ਫਿਰ ਨਿਸ਼ਾਨ ਗੱਡਿਆ, ਫਤਿਹਗੜ੍ਹ ਸਾਹਿਬ ਬਣਿਆ। ਇੱਥੇ ਮੈਂ ਆਪ ਨੂੰ ਇੱਕ ਬੇਨਤੀ ਕਰਾਂ, ਲਾਲ ਚਲੇ ਗਏ, ਸਿਰਫ ਦੋ ਉਦਾਹਰਨਾਂ ਮੈਂ ਦੇਣੀਆਂ ਨੇ, ਮੈਂ ਚਲੇ ਗਏ ਵਰਤਿਆ, ਉਹ ਫਿਜ਼ੀਕਲ ਮੈਂ ਵਰਤਿਆ, ਹਿਸਟਰੀ ਵਰਤ ਰਿਹਾ, ਸਿੱਖਾਂ 'ਚੋਂ ਨਹੀਂ ਗਏ। ਅੱਜ ਮੈਂ ਰਤਨ ਸਿੰਘ ਭੰਗੂ ਦਾ ਪੜ੍ਹ ਰਿਹਾ ਸਾਂ। ਜਦੋਂ ਸਿੱਖ ਦਾ ਬੱਚਾ, ਜਦੋਂ ਸਿੱਖ ਸ਼ਹੀਦ ਹੁੰਦਾ, ਸੀਤਲ ਸਾਹਿਬ ਨੇ ਗੱਲ ਕਹੀ, ਉਹ ਕਹਿੰਦੇ ਜਦੋਂ ਬਾਬਾ ਜੁਝਾਰ ਸਿੰਘ ਬਿਨਾਂ ਆਵਾਜ਼ ਮਾਰਿਆ ਆ ਗਏ ਨਾ, ਆਵਾਜ਼ ਨਹੀਂ ਮਾਰੀ, ਮਾਰੇ ਨੇ ਆਪਣੇ ਆਪ ਹੀ ਆ ਗਏ, ਹਜ਼ੂਰ ਨੇ ਸੀਨੇ ਲਾ ਲਾ ਕਿਹਾ ਵਾਹ ਮੇਰੇ ਪੁੱਤ, ਅੱਜ ਪੰਥ 'ਚ ਇੱਕ ਨਵੀਂ ਤੂੰ ਤਾਕਤ ਭਰ ਚੱਲਿਆ, ਜਦੋਂ ਲੋੜ ਪਏਗੀ ਤੇਰੇ ਵਰਗੇ ਨੌਜਵਾਨਾਂ ਨੂੰ ਆਵਾਜ਼ ਨਹੀਂ ਮਾਰਨੀ ਪੈਣੀ, ਬਿਨਾਂ ਆਵਾਜ਼ ਤੋਂ ਉਹ ਪੰਥ ਲਈ ਜੂਝਣ ਆ ਜਾਣਗੇ। ਜਦੋਂ ਦੋ ਮੈਂ ਦ੍ਰਿਸ਼ ਤੁਹਾਡੇ ਸਾਹਮਣੇ ਰੱਖਣੇ ਨੇ, ਏਡਾ ਸੋਹਣਾ ਬੱਚਾ ਨੌਜਵਾਨ ਫਾਰਸੀ ਦਾ ਵਿਦਵਾਨ ਸ਼ਾਬਾਜ਼ ਸਿੰਘ, ਸ਼ਬੇਗ ਸਿੰਘ ਬਾਪ, ਚਰਖੜੀ 'ਤੇ ਚਾੜਨ ਲੱਗੇ ਨਾ। ਮੈਂ ਤਾਂ ਤੁਹਾਨੂੰ ਬੇਨਤੀ ਕੀਤੀ, ਸਾਹਿਬਜ਼ਾਦੇ ਸਰਹੰਦ ਸ਼ਹੀਦ ਹੋ ਰਹੇ ਆ, ਚਮਕੌਰ ਸ਼ਹੀਦ ਹੋ ਰਹੇ ਆ, ਲਾਹੌਰ ਵਿੱਚ ਚਰਖੜੀ ਗੱਡੀ ਹੋਈ ਹੈ, ਇੱਕੋ ਇੱਕ ਪੁੱਤਰ ਸੋਹਣਾ ਵਿਦਵਾਨ ਅਕਲਮੰਦ ਜਦੋਂ ਚਰਖੜੀ 'ਤੇ ਚਾੜਨ ਲੱਗੇ ਤੇ ਕਾਜ਼ੀ ਕਹਿੰਦਾ ਅਕਲ ਨੂੰ ਹੱਥ ਮਾਰ, ਸੋਹਣਾ ਪੁੱਤਰ, ਵਿਦਵਾਨ ਪੁੱਤਰ, ਏਡਾ ਵੱਡਾ ਤੂੰ ਠੇਕੇਦਾਰ, ਇੰਨਾ ਕੋਈ ਤੇਰੇ ਕੋਲ ਛੱਡ ਸਿੱਖੀ ਨੂੰ, ਨਹੀਂ ਤੇ ਜੇ ਮਨ ਨਾ ਮੰਨਿਆ ਚਰਖੜੀ ਚੜੇਗਾ। ਉੱਥੇ ਸ਼ਬੇਗ ਸਿੰਘ ਨੇ ਸ਼ਬਦ ਵਰਤੇ, ਕਹਿਣ ਲੱਗੇ ਸਿੱਖਣ ਕਾਜ ਗੁਰੂ ਹਮਾਰੇ, ਪਰ ਸੀਸ ਦੀ ਉਨੀ ਸਨ ਪਰਵਾਰੇ। ਮੇਰੀ ਫਿਰ ਬੇਨਤੀ ਸੁਣਿਓ, ਲਾਹੌਰ 'ਚ ਚਰਖੜੀ 'ਤੇ ਚੜ ਰਿਹਾ ਤੇ ਚਰਖੜੀ 'ਤੇ ਚੜਦਿਆਂ ਬਾਬਾ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਨੂੰ ਚੇਤੇ ਕਰ ਰਿਹਾ। ਉਹ ਮਰੇ ਨਹੀਂ, ਯਾਦ ਰੱਖਿਓ, ਉਹ ਖਤਮ ਨਹੀਂ ਹੋਏ। ਸਿੱਖਣ ਕਾਜ ਗੁਰੂ ਹਮਾਰੇ, ਸੀਸ ਦੀ ਉਨੀ ਸਨ ਪਰਵਾਰੇ, ਚਾਰੇ ਪੁੱਤਰ ਜਾਨ ਕੁਹਾਏ, ਸੋ ਚੰਡੀ ਕੀ ਭੇਡ ਚੜਾਏ, ਹਮਰੀ ਕਾਰਨ ਗੁਰ ਕੁੱਲ ਗਵਾਈ, ਖੰਮ ਕੁੱਲ ਰਾਖੇ ਕਵਨ ਵਡਾਈ। ਕਿੱਡੀ ਵੱਡੀ ਗੱਲ ਹੈ। ਮੈਂ ਫਿਰ ਕਰਾਂਗਾ ਬੇਨਤੀ, ਅੱਜ ਵੀ ਸਾਹਿਬਜ਼ਾਦੇ ਸੱਚੇ ਵੇ ਸਿੱਖ ਕਹਿੰਦੇ ਹੁੰਦੇ ਸਨ, ਜੇ ਮਰਨਾ ਤੇ ਸਰਹੰਦ ਮਰੋ, ਕਿਉਂਕਿ ਸਰਹੰਦ ਮਰਨ ਦਾ ਸਵਾਦ ਹੀ ਵੱਖਰਾ ਹੈ। ਕਿੰਨੇ ਹਮਲੇ ਕੀਤੇ ਸਰਹੰਦ ਤੇ ਤੁਹਾਨੂੰ ਵਾਸੀਆਂ ਨੂੰ ਪਤਾ, ਖੀਰ ਤੇ ਜੱਸਾ ਸਿੰਘਾਲੋ ਵਾਲੀਆਂ ਨੇ ਇੱਥੇ ਖੋਤਿਆਂ ਨਾਲ ਹਲ ਵਾਇਆ ਸਰਹੰਦ ਤੇ, ਆਪ ਨੂੰ ਹਿਸਟਰੀ ਦਾ ਪਤਾ ਹੋਣਾ। ਇੱਧਰ ਯਾਦ ਰੱਖੋ, ਕਹਿੰਦੇ ਸਿੱਖਣ ਕਾਜ ਗੁਰੂ ਹਮਾਰੇ, ਸ਼ੀਸ ਦੀ ਉਨੀ ਸਨ ਪਰਵਾਰੇ, ਚਾਰੇ ਪੁੱਤਰ ਜਾਨ ਕੁਹਾਏ, ਸੋ ਚੰਡੀ ਕੀ ਭੇੜ ਚੜਾਏ, ਹਮਨੇ ਕਾਰਨ ਗੁਰ ਕੁੱਲ ਗਵਾਈ, ਖੰਮ ਕੁੱਲ ਰਾਖੈ ਕਮਨ ਵਡਾਈ। ਤੁਸ਼ ਪੁੱਤਰ ਸ਼ਹੀਦ ਹੋ ਗਿਆ, ਸਾਹਮਣੇ ਟਾਰਗੇਟ ਕੀ ਸੀ? ਯਾਦ ਰੱਖੋ, ਕੌਣ ਸੀ ਜਿਹੜਾ ਸ਼ਬੇਗ ਸਿੰਘ ਨੂੰ ਕਹਿੰਦਾ ਜਾਨ ਦੇ ਪੁੱਤਰ ਨੂੰ? ਸਾਹਮਣੇ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਚਾਰੇ ਖਲੋਤੇ ਹੋਏ ਸਨ, ਅੱਜ ਵੀ ਉਹ ਖਲੋਂਦੇ ਆ। ਭਾਈ ਤਾਰੂ ਸਿੰਘ 25 ਸਾਲ ਦਾ ਨੌਜਵਾਨ, ਸਿਰਫ ਮੈਂ ਇੱਕ ਉਦਾਹਰਨ ਹੋਰ ਦੇ ਕੇ, ਨੌਜਵਾਨ ਬਾਣੀ ਪੜ੍ਹਨ ਵਾਲਾ, ਕੀਰਤਨ ਕਰਨ ਵਾਲਾ, ਕਿਰਤ ਕਰਨ ਵਾਲਾ, ਕਹਿੰਦੇ ਜਦੋਂ ਭਾਈ ਸਾਹਿਬ ਦੀ ਖੋਪੜੀ ਲਾਈ ਨਾ, ਤੇ ਉਦੋਂ ਬਾਅਦ ਜ਼ਕਰੀਏ ਦੇ ਸਿਰ 'ਚ ਜੁੱਤੀਆਂ ਪਈਆਂ, ਰਤਨ ਸਿੰਘ ਭੰਗੂ ਕਹਿੰਦਾ ਜਿੱਦਣ ਉਹਦੀ ਉਡਾਰੀ ਹੈ, ਵੈਸੇ ਤੇ ਹੈ ਵੀ ਠੀਕ, ਕਹਿੰਦੇ ਨੇ ਜਿੱਦਣ ਭਾਈ ਤਾਰੂ ਸਿੰਘ ਸ਼ਹੀਦ ਹੋਇਆ ਖੋਪੜੀ ਤੋਂ ਬਿਨਾਂ, ਬਾਈਕ ਦਿਨ ਦਾ ਅੱਜ ਕੱਲ੍ਹ ਦਿਉਨਕ ਵੇਖਦੇ ਆਣ ਤਾਂ ਥੋੜ੍ਹੇ ਦਿਨ ਕਹਿੰਦੇ ਆ, ਬਿਨਾਂ ਖੋਪੜੀ ਤੋਂ ਜਪਜੀ ਪੜੀ ਗਿਆ ਅਕਾਲ ਅਕਾਲ, ਜਿੱਦਣ ਸ਼ਹੀਦ ਹੋਇਆ
ਕਹਿੰਦੇ ਉਹ ਵੇਖੋ ਏ ਭਾਈ ਤਾਰੂ ਸਿੰਘ ਦੀ ਕੁਰਸੀ ਭਾਈ ਮਨੀ ਸਿੰਘ ਦੇ ਕੋਲ ਡਾਹ ਦਿੱਤੀ ਏ, ਜਿੱਥੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੇ, ਭਾਈ ਤਾਰੂ ਸਿੰਘ ਉਸ ਦਿਉੜੀ ਵੀ ਜਾ ਬੈਠਾ। ਹੁਣ ਇਹ ਕੀ ਸੋਚ ਸੀ? ਸ਼ਹੀਦ ਲਾਹੌਰ ਹੋ ਰਹੇ ਨੇ ਭਾਈ ਤਾਰੂ ਸਿੰਘ, ਤੇ ਲਿਖਾਰੀ ਲਿਖ ਰਹੇ ਉੱਥੇ ਚਲੇ ਗਏ, ਉਸ ਕਿਲੇ ਚ ਬੈਠੇ ਨੇ ਜਿੱਥੇ ਬਾਬਾ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਬੈਠੇ ਆ। ਗੁਰੂ ਗੋਬਿੰਦ ਸਿੰਘ ਜੀ ਦੇ, ਗੁਰੂ ਗੋਬਿੰਦ ਸਿੰਘ ਕੇ ਸ਼ਬਦ ਵਰਦੇ ਨੇ, ਸਹਿਪੂਤ ਜੋ ਚਾਰ ਤਾਰੂ ਸਿੰਘ ਤਿਨਕਾ ਡਿਊੜੀਦਾਰ, ਕਹਿੰਦੇ ਉੱਥੇ ਭਾਈ ਤਾਰੂ ਸਿੰਘ ਨੇ। ਮੈਂ ਆਪ ਨੂੰ ਬੇਨਤੀ ਤਾਂ ਇਹ ਕੀਤੀ ਹੈ ਗੁਰਮੁਖੋ, ਇਹ ਸ਼ਹਾਦਤਾਂ ਨੇ ਭਾਰਤ ਨੂੰ ਪਲਟ ਕੇ ਰੱਖ ਦਿੱਤਾ, ਅੱਜ ਤੱਕ ਇਹ ਸ਼ਹਾਦਤਾਂ ਸਾਨੂੰ ਸੇਧ ਦਿੰਦੀਆਂ ਨੇ। ਅੱਜ ਤੁਸੀਂ ਉਸ ਥਾਂ 'ਤੇ ਬੈਠੇ ਹੋ, ਇਹਨੂੰ ਮਹਿਸੂਸ ਹੀ ਕੀਤਾ ਜਾ ਸਕਦਾ ਹੈ। ਚਿਖਾ ਬਲੀ ਜਿੱਥੇ ਕੋਮਲ ਜਿਹਾ ਸਰੀਰ, ਕੌਣ ਖਲੋਤਾ? ਮੋਤੀ ਰਾਮ ਬਿਰਹਾ 'ਚ ਰੋਇਆ ਹੋਵੇਗਾ, ਟੋਡਰ ਮੱਲ ਅੰਦਰੋਂ ਭਰਿਆ ਹੋਵੇਗਾ, ਪਰ ਜਿਹਨੇ ਦੁੱਧ ਪਿਆਇਆ, ਸੇਵਾ ਕੋਈ ਪੈਸਿਆਂ ਨਾਲ ਥੋੜ੍ਹਾ ਹੁੰਦੀ ਹੈ, ਸੇਵਾ ਤਾਂ ਕੁਰਬਾਨੀ ਹੁੰਦੀ ਹੈ ਪਿਆਰਿਓ। ਉਹ ਕਿਹੜਾ ਅਰਬਾਂ ਪਤੀ ਸੀ ਜੀ, ਉਹ ਤਾਂ ਦੁੱਧ ਦੇ ਬਾਟਾ ਲੈ ਕੇ ਆਇਆ, ਗਲਾਸ ਲਿਆਇਆ ਜਾਂ ਬਾਟੇ ਲਿਆਇਆ, ਉਹਦਾ ਸਾਰਾ ਪਰਿਵਾਰ ਕੋਹਲੂ 'ਚ ਪੀੜ ਕੇ ਮਾਰ ਦਿੱਤਾ। ਮੋਤੀ ਸਿੰਘ ਮੋਤੀ ਭਾਈ ਮੋਤੀ ਰਾਮ ਪ੍ਰਵਾਨ ਹੋ ਗਿਆ। ਉਹਨਾਂ ਨੂੰ ਅਸੀਂ ਯਾਦ ਕਰ ਰਹੇ ਹਾਂ, ਹਰ ਸਾਲ ਅਸੀਂ ਇਹੀ ਗੱਲ ਕਰਨੇ ਹਾਂ। ਮੈਂ ਆਪ ਸੰਗਤ ਦਾ ਤਹਿ ਦਿਲੋਂ ਧੰਨਵਾਦੀ ਹਾਂ। ਭਾਈ ਪਰਮਜੀਤ ਸਿੰਘ ਖਾਲਸਾ, ਭਾਈ ਪਰਮਜੀਤ ਸਿੰਘ ਲੱਖੇਵਾਲ ਸਾਡੇ ਮੈਂਬਰ ਸਾਹਿਬ, ਅਜਮੇਰ ਸਿੰਘ ਜੀ ਖੇੜਾ, ਗੁਰਮੁਖੋ ਵੈਸੇ ਵਾਰ ਵਾਰ ਸਪਸ਼ਟੀਕਰਨ ਨਹੀਂ ਦੇਣੇ ਚਾਹੀਦੇ, ਇਸ ਪ੍ਰੋਗਰਾਮ ਦਾ ਕੋਈ ਮਕਸਦ ਸਿਆਸੀ ਨਹੀਂ। ਤੁਸੀਂ ਦੇਖਿਆ ਸਰੋਪੇ ਵੀ ਬੰਦ ਨੇ, ਸਿਰਫ ਭਾਈ ਸਾਹਿਬ ਅਨਾਊਂਸਮੈਂਟ ਕਰਦੇ ਆ। ਇਹ ਸਿਰਫ ਇੰਨੀ ਸੀ, ਸਤਿਗੁਰੂ ਤੇਰੇ ਲਾਲਾਂ ਦੀ ਸ਼ਹਾਦਤ ਵਾਲੀ ਥਾਂ 'ਤੇ ਬਹਿਣ ਦੀ ਜਾਂਚ ਆ ਜਾਏ, ਸਿਰਫ ਇਸ ਕਰਕੇ ਸੀ। ਆਪ ਸੰਗਤ ਦਾ ਬਹੁਤ ਬਹੁਤ ਧੰਨਵਾਦ, ਟਾਈਮ ਮੈਂ ਬਹੁਤ ਜ਼ਿਆਦਾ ਲੈ ਲਿਆ, ਹਾਂਜੀ, ਅਤੇ ਮੈਨੂੰ ਬਖਸ਼ ਦਿਆ ਜੇ ਹੁਣ, ਹਾਂਜੀ, ਸਹਿਜ ਪਾਠ ਦਾ ਭੋਗ ਪਾਵਾਂਗੇ ਜੀ। ਅਗਲੇ ਸਹਿਜ ਪਾਠ ਸ਼ੁਰੂ ਕੀਤੇ ਜਾਣਗੇ। ਮੈਂ ਭਾਈ ਸਾਹਿਬ ਜੀ ਨੂੰ ਬੇਨਤੀ ਕਰੂੰਗਾ, ਨਾ ਭਾਈ ਹਰਜਿੰਦਰ ਸਿੰਘ ਜੀ ਨੂੰ ਬੇਨਤੀ ਕਰਾਂਗਾ, ਜਿੰਨਾ ਜਾਣਾ ਹੈ ਗੁਰਮੁਖੋ ਤੁਹਾਡੀ ਇੱਛਾ ਜਾਓ, ਪਰ ਜਿੰਨਾ ਸ਼ਾਮਿਲ ਹੋਣਾ, ਜੇ ਨਹੀਂ ਵੀ ਪਾਠ ਕੀਤੇ ਨਾ, ਸਾਡੇ ਪੁਰਾਣੇ ਬਜ਼ੁਰਗ ਕਹਿੰਦੇ ਸਨ ਭੋਗ ਦਾ ਸਲੋਕ ਸੁਣ ਲਓ ਅਤੇ ਫਲ ਉਹਦੇ ਨਾਲ ਵੀ ਮਿਲ ਜਾਂਦਾ। ਕਰੋ ਕਿਰਪਾ, ਆਓ ਭਾਈ ਸਾਹਿਬ, ਭਾਈ ਹਰਜਿੰਦਰ ਸਿੰਘ ਜੀ ਬੈਠਣਗੇ, ਮੇਰੇ ਵੀਰ, ਇਹਨਾਂ ਦਾ ਬਹੁਤ ਧੰਨਵਾਦ। ਅਤੇ ਬੇਨਤੀ ਹੈ ਮੇਰੇ ਮਾਲਕਾ, ਜਿੰਨਾ ਸਮਾਂ ਸਾਨੂੰ ਜ਼ਿੰਦਗੀ ਬਖਸ਼ੀ ਆ ਨਾ, ਕੋਈ ਸਾਲ ਨਾਗਾ ਨਾ ਪਏ। ਸਮੂਹ ਪ੍ਰਬੰਧਕਾਂ ਦਾ ਧੰਨਵਾਦ, ਸਰਦਾਰ ਅਜਮੇਰ ਸਿੰਘ ਜੀ, ਸਾਡੇ ਸੋਹਲ ਸਾਹਿਬ ਵੀਰ ਜੀ ਆਏ ਹੋਏ ਆ, ਸਭ ਦਾ ਧੰਨਵਾਦ ਜੀ। ਹੁਣ ਸਹਿਜ ਪਾਠ ਹੋਵੇਗਾ, ਜਿਹਨਾਂ ਉੱਠਣਾ ਪਿਆਰੇ ਉਹ ਪਿਆਰ ਨਾਲ ਉੱਠ ਜਾਇਓ, ਜਿੰਨਾ ਟਿਕਣਾ ਹੈ, ਅਤੇ ਕਿਉਂਕਿ ਮੈਨੂੰ ਪਤਾ ਬਹੁਤ ਲੰਮਾ ਸਮਾਂ ਹੋ ਗਿਆ ਚੌਕੜੀ ਮਾਰਿਆਂ ਨੂੰ, ਅਤੇ ਆਓ ਹੁਣ ਸਹਿਜ ਪਾਠ ਸਰਵਣ ਕਰੀਏ ਜੀ। ਭੋਗ ਭੋਗ ਸਹਿਜ ਪਾਠ ਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।